जी अंकल। वाहिगुरु जी का खालसा, वाहिगुरु जी की फतेह। सारिया संतां दा स्वागत है, अकाल पुरख जी का शुकराना, उन्हें सानू शाम दा ये दीवान बख्शिश किया है रहरास रतन। 113 परिवार जुड़ बैठे हैं, असी बड़े प्यार नाल सरवन कर रहे सी कीर्तन। सरदार हरबंस सिंह जी पंछी उन्हां दी आवाज नूं सरवन कर रहे सी, जो पिछले कुछ साल पहला अकाल चलाना कर गए हैं। उन्हां दे परिवार विचों उन्हां दा सब तो वड्डा जिहड़ा पोतरा है इशनूर सिंह, अज सानू जाप नाल जुड़ेगा परिवार सहित। उन्हां दे माता जी रजनीत कौर जी ते दादी जी माता अमृत कौर जी परिवार समेत हरिंदर सिंह सानू सिमरन नाल जोड़नगे। आओ जी बेटा इशनूर सिंह जी, आपां सारे रल के मूल मंत्र ते गुरु मंत्र दा जाप करिए जी। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। एक ओंकार, एक ओंकार, सतनाम, सतनाम, कर्ता पुरख, निरभउ, निरभउ, निर्वैर, निर्वैर, अकाल मूरत, अकाल मूरत, अजूनी, अजूनी, सैभं, सैभं, गुरुप्रसाद, गुरुप्रसाद, एक ओंकार, एक ओंकार, सतनाम, सतनाम, कर्ता पुरख, कर्ता पुरख, निरभउ, निरभउ, निर्वैर, निर्वैर, अकाल मूरत, अकाल मूरत, अजूनी, अजूनी, सैभं, सैभं, गुरुप्रसाद, गुरुप्रसाद, एक ओंकार, एक ओंकार, सतनाम, सतनाम, कर्ता पुरख, कर्ता पुरख, निरभउ, निरभउ, निर्वैर, निर्वैर, अकाल मूरत, अकाल मूरत, अजूनी, अजूनी, सैभं, सैभं, गुरुप्रसाद, गुरुप्रसाद, एक ओंकार, एक ओंकार, सतनाम, सतनाम, कर्ता पुरख, कर्ता पुरख, निरभउ, निरभउ, निर्वैर, निर्वैर, अकाल मूरत, अकाल मूरत, अजूनी, अजूनी, सैभं, सैभं, गुरुप्रसाद, गुरुप्रसाद, एक ओंकार, एक ओंकार, सतनाम, सतनाम, कर्ता पुरख, कर्ता पुरख, निरभउ, निरभउ, निर्वैर, निर्वैर, अकाल मूरत, अकाल मूरत, अजूनी, अजूनी, सैभं, सैभं, गुरुप्रसाद, गुरुप्रसाद, वाहेगुरु, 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 वाहे गुरु, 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 वाहे गुरु। बेटा इशनूर सिंह, माता अमृत कौर जी, रजनीत कौर जी, सारे परिवार, हरिंदर सिंह, सब दा धन्नवाद। अकाल पुरख ने बड़ी बख्शिश कीती, इस भीड़ दे समय विच भी उन्हें सानू अपना सिमरन, अपनी संगत बख्शिश कीती हुई है। सच जानना, बड़े अपने आप नूं सानू महसूस करना चाहिए कि साढ़े ते बख्शिश होई है, बख्शिश हो रही है। नहीं तो ऐसे समय दे विच किन्ने ही परिवारां दियां किन्नियां ही मुश्किलां, आपां सारे सतगुरु सानू सवेर शाम दी संगत बख्शिश कर रहा, और असी शुकराना करिए उस संगत दा, उस अकाल पुरख दा। ते आओ शाम दा समा, संध्या दा समा, रहरास साहब दा समा, जदों दिन ते रात दा मेल होण जा रहा है, उदों साडा जीव आत्मा दा, जीव इस्त्रियां दा अपने परमात्मा नाल मेल हो जावे।
ਸੋਦਰ ਰਹਿਰਾਸ ਦੇ ਤਿੰਨ ਸ਼ਬਦਾਂ ਦੀ ਅਸੀਂ ਵਿਚਾਰ ਕਰ ਚੁੱਕੇ ਸੀ। ਅੱਜ ਅਸੀਂ ਚੌਥੇ ਸ਼ਬਦ ਦੀ ਵਿਚਾਰ ਕਰਨੀ ਹੈ, ਰਾਗ ਗੁਜਰੀ ਮਹੱਲਾ ਚੌਥਾ। ਰਾਗ ਗੁਜਰੀ ਮਹੱਲਾ ਚੌਥਾ, ਰਾਗ ਗੁਜਰੀ ਮਹੱਲਾ ਚੌਥਾ ਨਹੀਂ ਪੜਾਂਗੇ, ਕਿਵੇਂ ਪੜਾਂਗੇ ਜੀ? ਰਾਗ ਗੁਜਰੀ ਮਹੱਲਾ ਚੌਥਾ, ਗੁਜਰੀ ਰਾਗ ਵਿੱਚ ਚੌਥੇ ਪਾਤਸ਼ਾਹ ਦੀ ਬਾਣੀ। ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਹੀ ਪਿਆਰਾ ਇਹ ਸ਼ਬਦ ਹੈ। ਇਸ ਤੋਂ ਪਹਿਲਾਂ ਕਿ ਅਸੀਂ ਇਹਦੀ ਵਿਚਾਰ ਕਰੀਏ, ਮੇਰਾ ਮਨ ਕਰਦਾ ਹੈ ਇਹਦੇ ਵਿੱਚ ਜਿਹੜੇ ਕੁਛ ਬੜੇ ਗੰਭੀਰ ਤੇ ਬੜੀ ਖਾਸ ਗੱਲਾਂ ਨੇ, ਪਹਿਲਾਂ ਉਹ ਹਾਈਲਾਈਟਸ ਅਸੀਂ ਡਿਸਕਸ ਕਰ ਲਈਏ। ਆਪ ਸਾਰਿਆਂ ਦੀ ਸਕਰੀਨ ਤੇ ਆ ਰਿਹਾ ਹੈ, ਇਸ ਸ਼ਬਦ ਦੇ ਵਿੱਚ ਫੁਰਮਾਨ ਹੈ ਬਿਨੋ ਕਰੋ। ਬਿਨੋ ਕਰੋ ਦਾ ਕੀ ਭਾਵ ਹੋਇਆ ਜੀ? ਇਹ ਬੇਨਤੀ ਕਰਦੇ ਹਾਂ, ਇਹ ਅਕਾਲ ਪੁਰਖ ਜੀ ਅਸੀਂ ਬੇਨਤੀ ਕਰਦੇ ਹਾਂ, ਮੈਂ ਬੇਨਤੀ ਕਰਦਾ ਹਾਂ, ਤੇਰਾ ਦਾਸ ਤੇਰਾ ਸੇਵਕ ਬੇਨਤੀ ਕਰਦਾ ਹੈ। ਕੀ ਬੇਨਤੀ ਕਰਦਾ ਹੈ? ਤੂੰ ਕਰ ਦਇਆ, ਸਾਰੇ ਕਿਰਪਾ ਕਰੋ ਜੀ, ਬੜੇ ਪਿਆਰ ਨਾਲ ਪੜੋ ਜੀ। ਬਿਨੋ ਕਰੋ ਬਿਨੋ ਕਰੋ, ਕਿੰਨੇ ਸਾਲ ਰਾਜ ਸਾਹਿਬ ਦਾ ਪਾਠ ਕਰਦਿਆਂ ਹੋ ਗਏ, ਇੱਕ ਦਿਨ ਜਦੋਂ ਬਿਨੋ ਕਰੋ ਤੇ ਮਨ ਟਿਕਿਆ ਤੇ ਲੱਗਿਆ ਵੀ ਹਾਂ ਅਸੀਂ ਤੇ ਕੋਈ ਬੇਨਤੀ ਕਰ ਰਹੇ ਹਾਂ, ਨਹੀਂ ਤੇ ਪਤਾ ਹੀ ਨਹੀਂ ਹੁੰਦਾ ਅਸੀਂ ਕੀ ਬੋਲ ਰਹੇ ਹਾਂ ਤੇ ਬੇਨਤੀ ਵਿੱਚ ਕੀ ਮੰਗ ਰਹੇ ਹਾਂ। ਅਕਾਲ ਪੁਰਖ ਨੂੰ ਕਰ ਰਹੇ ਬੇਨਤੀ ਕਰ ਰਿਹਾ ਕਿ ਦਇਆ ਕਰ, ਦਇਆ। ਪਹਿਲੀ ਹਾਈਲਾਈਟ ਇਸ ਸ਼ਬਦ ਦੀ ਕਿ ਅਸੀਂ ਬੇਨਤੀ ਕਰ ਰਹੇ ਹਾਂ, ਕੀ ਬੇਨਤੀ ਕਰ ਰਹੇ ਹਾਂ ਕਿ ਸਾਡੇ ਤੇ ਕਰ ਦਇਆ, ਦਇਆ ਕਰਕੇ ਕੀ ਕਰ? ਉਹ ਜਿਹੜਾ ਉਹ ਜਿਹੜੀ ਗੱਲ ਹੈ ਉਹ ਅੱਗੇ ਆਉਂਦੀ ਹੈ, ਉਹ ਹੈ ਪਰਗਾਸ ਕਰ, ਕਰ ਦਇਆ ਨਾਮ ਪਰਗਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਵਿੱਚ ਚਾਰ ਵਾਰੀ ਸ਼ਬਦ ਆਇਆ ਪਰਗਾਸ। ਸਾਰੇ ਬੋਲੋ ਜੀ, ਪਰਗਾਸ। ਪਰਗਾਸ, ਆਪਣੇ ਅੰਦਰ ਪ੍ਰਗਟ ਹੋਣਾ, ਕਿਸੇ ਗੱਲ ਦਾ ਚਾਨਣ ਹੋਣਾ। ਕਿਹੜੀ ਚੀਜ਼ ਪ੍ਰਗਾਸ ਕਰ? ਨਾਮ ਪ੍ਰਗਾਸ। ਵਾਹ ਜੀ ਵਾਹ, ਨਾਮ ਪ੍ਰਗਾਸ। ਚਾਰ ਵਾਰੀ ਸ਼ਬਦ ਪ੍ਰਗਾਸ ਆਇਆ, ਤਿੰਨ ਵਾਰੀ ਨਾਮ ਪ੍ਰਗਾਸ ਤੇ ਇੱਕ ਵਾਰੀ ਆਇਆ ਗੁਣ ਪ੍ਰਗਾਸ। ਇਹ ਬੜੀ ਇੰਪੋਰਟੈਂਟ ਚੀਜ਼, ਬਾਰ ਬਾਰ ਪ੍ਰਗਾਸ ਤੇ ਪਾਤਸ਼ਾਹ ਨੇ ਜੋ ਬਾਣੀ ਇੱਥੇ ਪਾਤਸ਼ਾਹ ਦੀ ਬਾਣੀ ਹੈ ਕਿ ਆਪਾਂ ਇਹ ਦੇਖੀਏ ਪ੍ਰਗਾਸ ਹੁੰਦਾ ਕੀ ਹੈ ਤੇ ਕੀ ਮੇਰੇ ਅੰਦਰ ਇਹ ਪ੍ਰਗਾਸ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ। ਅੱਜ ਅਸੀਂ ਇਸ ਸ਼ਬਦ ਦੀ ਵਿਚਾਰ ਵਿੱਚ ਕਰਾਂਗੇ। ਤੀਸਰੀ ਗੱਲ, ਇਸ ਸ਼ਬਦ ਵਿੱਚ ਫੁਰਮਾਨ ਆਉਂਦਾ ਹੈ ਵੱਡ ਭਾਗ। ਵੱਡ ਭਾਗ ਮਤਲਬ ਵੱਡੇ ਭਾਗ, ਚੰਗੇ ਭਾਗ, ਅੱਜ ਕੱਲ ਦੀ ਭਾਸ਼ਾ ਚ ਕਹੀਏ ਤੇ ਲੱਕੀ, ਬੜਾ ਲੱਕੀ ਹੈ, ਤੇ ਭਾਗਹੀਨ ਅਨਲੱਕੀ, ਜਿਹਦੇ ਭਾਗ ਮਾੜੇ ਨੇ। ਹੁਣ ਕਿਹਦੇ ਚੰਗੇ ਭਾਗ ਨੇ ਤੇ ਕਿਹਦੇ ਮਾੜੇ ਭਾਗ ਨੇ? ਬਹੁਤੀ ਵਾਰੀ ਅਸੀਂ ਸੋਚਦੇ ਹਾਂ ਕਿ ਜਿਹਦੇ ਨੌਕਰੀ ਲੱਗ ਗਈ, ਜਿਹਦੇ ਘਰ ਜਨਮ ਹੋ ਗਿਆ ਬੱਚੇ ਦਾ, ਜਿਹਦਾ ਵਿਆਹ ਵਧੀਆ ਥਾਂ ਤੇ ਹੋ ਗਿਆ, ਜਿਹਦੀ ਕੋਠੀ ਬਣ ਗਈ, ਉਹਦੇ ਭਾਗ ਵੱਡੇ ਨੇ। ਨਹੀਂ ਭਾਈ, ਇੱਥੇ ਪਾਤਸ਼ਾਹ ਇਹਨਾਂ ਦੀ ਗੱਲ ਹੀ ਨਹੀਂ ਕਰਦੇ। ਤੇ ਕਿਹਦੇ ਭਾਗ ਮੰਦੇ ਨੇ? ਅਸੀਂ ਸੋਚਦੇ ਹਾਂ ਦੁਨਿਆਵੀ ਤੌਰ ਤੇ ਜਿਹੜਾ ਸਫਲ ਨਹੀਂ ਹੋ ਸਕਿਆ ਉਹਦੇ ਭਾਗ ਮੰਦੇ ਨੇ। ਨਹੀਂ ਪਾਤਸ਼ਾਹ, ਇਸ ਸ਼ਬਦ ਵਿੱਚ ਅਸੀਂ ਵਿਚਾਰਾਂਗੇ ਕਿਹਦੇ ਭਾਗ ਵੱਡੇ ਨੇ ਤੇ ਕਿਹਦੇ ਭਾਗ ਮੰਦੇ ਨੇ। ਪਰ ਨਾਲ ਹੀ ਇੱਕ ਸ਼ਬਦ ਇਸੇ ਆਉਂਦਾ ਤ੍ਰਿਗ। ਵਾਹ ਜੀ ਵਾਹ, ਤ੍ਰਿਗ ਦਾ ਮਤਲਬ ਕੀ ਹੁੰਦਾ ਜੀ? ਤ੍ਰਿਗ ਜੀਵੇ ਤ੍ਰਿਗ ਜੀਵਾਸ, ਤ੍ਰਿਗ ਦਾ ਮਤਲਬ ਕੀ ਹੈ ਸੰਗਤ ਜੀ? ਚੈਟ ਕਰੋ ਜੀ, ਬਹੁਤ ਵਧੀਆ ਜੀ। ਲਾਨਤ ਸਭ ਤੋਂ ਪਹਿਲਾਂ ਪਰਮਜੀਤ ਕੌਰ ਜੀ ਨੇ ਲਿਖਿਆ ਹੈ। ਤ੍ਰਿਗ ਦਾ ਮਤਲਬ ਲਾਨਤ, ਲਾਨਤ ਪੈਣੀ। ਕਿਹਨੂੰ ਲਾਨਤ ਪੈਂਦੀ ਹੈ ਉਹ ਵੀ ਅਸੀਂ ਇਸ ਸ਼ਬਦ ਵਿੱਚ ਵਿਚਾਰਾਂਗੇ। ਤੇ ਅਖੀਰ ਤੇ ਇੱਕ ਹੋਰ ਚੀਜ਼ ਹੈ, ਰਸ। ਸਾਰੇ ਬੋਲੋ ਜੀ, ਹਰ ਰਸ, ਹਰ ਰਸ। ਐਵੇਂ ਬੋਲੀਏ ਕਿ ਸੱਚੀ ਮੁੱਚੀ ਇਹ ਰਸ ਆ ਜਾਵੇ, ਹਰ ਰਸ। ਆਹ ਹਰ ਰਸ, ਜਿਵੇਂ ਗੰਨੇ ਦਾ ਰਸ, ਜਿਵੇਂ ਮੁਸੰਮੀ ਦਾ ਰਸ, ਅਨਾਰ ਦਾ ਰਸ, ਹੋਰ ਕਿਹੜੇ ਕਿਹੜੇ ਰਸ ਜੀ, ਬੜੇ ਹੀ ਰਸ, ਸੇਬ ਦਾ ਰਸ। ਹਾਂਜੀ, ਇਸ਼ਵਨਪ੍ਰੀਤ ਕੌਰ ਜੀ ਲਿਖਦੇ ਨੇ ਹਰੀ ਦਾ ਰਸ, ਰੱਬ ਦਾ ਰਸ,
ਜਿਵੇਂ ਬਾਕੀ ਰਸ ਪੀ ਕੇ ਅਸੀਂ ਬੜੇ ਖੁਸ਼ ਹੁੰਦੇ ਹਾਂ ਵੀ ਇਹ ਰਸ ਮਿਲਿਆ, ਵਾਹ ਜੀ ਵਾਹ, ਜੂਸ ਕਹਿੰਦੇ ਨੇ ਵੀ ਜੂਸ ਪੀਓ, ਹਾਂਜੀ ਤੁਹਾਡਾ ਸਰੀਰ ਬੜਾ ਤਾਕਤਵਰ ਹੋਏਗਾ, ਜੂਸ ਪੀਓ, ਰਸ ਪੀਓ। ਤੇ ਪਾਤਸ਼ਾਹ ਨੇ ਸਾਨੂੰ ਇਹਦੇ ਚ ਦਿੱਤਾ ਹਰ ਰਸ। ਆਓ ਇਹ ਚਾਰ ਗੱਲਾਂ ਤੇ ਇਸ ਸ਼ਬਦ ਦੇ ਵਿੱਚ ਜਿਹੜੀਆਂ ਮੇਨ ਆਉਂਦੀਆਂ ਨੇ, ਅਸੀਂ ਸਾਰੇ ਬੜੇ ਪਿਆਰ ਨਾਲ ਇਸ ਸ਼ਬਦ ਨੂੰ ਵਿਚਾਰੀਏ। ਮੈਂ ਫਿਰ ਬੇਨਤੀ ਕਰਾਂ, ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠੀਏ, ਤੇ ਚੰਗੀ ਗੱਲ ਹੈ ਸਾਡੇ ਕੋਲ ਗੁਟਕਾ ਹੋਵੇ, ਸਟੀਕ ਹੋਵੇ, ਕਿ ਸਾਹਮਣੇ ਸ਼ਬਦ ਲਿਖਿਆ ਹੋਵੇ, ਫਿਰ ਸਾਡਾ ਮਨ ਜ਼ਿਆਦਾ ਟਿਕਦਾ ਹੈ। ਆਓ ਦੇਖੀਏ ਪਾਤਸ਼ਾਹ ਕੀ ਫੁਰਮਾਨ ਕਰਦੇ ਨੇ। ਹਰਿ ਕੇ ਜਨ, ਸਾਰੇ ਕਿਰਪਾ ਕਰੋ, ਇਹਦੇ ਚ ਤਿੰਨ ਵਾਰੀ ਸੰਬੋਧਨ ਹੈ। ਪਾਤਸ਼ਾਹ ਕਹਿੰਦੇ ਨੇ ਹੇ ਪ੍ਰਭੂ ਦੇ ਭਗਤ, ਹੇ ਸਤਿਗੁਰੂ, ਹੇ ਮਹਾਂਪੁਰਖ, ਮੈਂ ਤੇਰੇ ਅੱਗੇ ਬੇਨਤੀ ਕਰਦਾ ਹਾਂ। ਕਿਵੇਂ ਸ਼ਬਦ ਕੀ ਨੇ? ਪਾਤਸ਼ਾਹ ਕਹਿੰਦੇ ਨੇ ਹਰਿ ਕੇ ਜਨ ਸਤਿਗੁਰ ਸਤਪੁਰਖਾ। ਤਿੰਨ ਸੰਬੋਧਨ, ਹੇ ਹਰੀ ਦੇ ਜਨ, ਹੇ ਸਤਿਗੁਰੂ, ਹੇ ਸਤਪੁਰਖ, ਹੇ ਮਹਾਂਪੁਰਖ, ਬਿਨੋ ਕਰੋ ਗੁਰ ਪਾਸ। ਜਿਸ ਦਿਨ ਦਿਲ ਵਿੱਚੋਂ ਇਹ ਬੇਨਤੀ ਨਿਕਲੇਗੀ ਨਾ, ਉਸ ਦਿਨ ਪਹੁੰਚ ਜਾਏਗੀ, ਹਾਲੇ ਸਿਰਫ ਮੂੰਹ ਚੋਂ ਨਿਕਲਦੀ ਹੈ। ਕਿੰਨੀ ਦੂਰੀ ਹੈ ਮੂੰਹ ਦੀ ਤੇ ਦਿਲ ਦੀ! ਕਈਆਂ ਦੀ ਦਿਮਾਗ ਚੋਂ ਵੀ ਨਿਕਲਦੀ ਹੈ ਪਰ ਦਿਮਾਗ ਵਾਲੀ ਵੀ ਨਹੀਂ ਪਹੁੰਚਦੀ। ਦਿਲ ਵਾਲੀ, ਦਿਲੋਂ ਬੇਨਤੀ ਹੋਵੇ, ਬਿਨੋ ਕਰੋ ਗੁਰ ਪਾਸ। ਕਦੇ ਕਦੇ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ, ਇੱਥੇ ਹੀ ਰੁਕ ਜਾਇਆ ਕਰੀਏ, ਇੱਥੇ ਹੀ ਜੁੜ ਜਾਇਆ ਕਰੀਏ, ਵਾਰ ਵਾਰ ਕਿਹਾ ਕਰੀਏ ਬਿਨੋ ਕਰੋ, ਬਿਨੋ ਕਰੋ, ਬਿਨੋ ਕਰੋ। ਹੁਣ ਕਿਹੜੀ ਬਿਨੋ ਮੰਗ ਰਹੇ ਹਾਂ? ਕੀ ਘਰ ਦੇ ਸੁੱਖ ਮੰਗ ਰਹੇ ਹਾਂ? ਕੀ ਪਦਾਰਥ ਮੰਗ ਰਹੇ ਹਾਂ? ਨਹੀਂ ਨਹੀਂ, ਪਾਤਸ਼ਾਹ ਕਹਿੰਦੇ ਨੇ ਹਮ ਕੀਰੇ ਕਿਰਮ, ਹਮ ਕੀਰੇ ਕਿਰਮ, ਅਸੀਂ ਬਹੁਤ ਛੋਟੇ ਕੀੜੇ ਹਾਂ, ਕਿਰਮ ਆ, ਕੀੜਿਆਂ ਚ ਵੀ ਛੋਟੇ ਕਿਰਮ। ਸਤਿਗੁਰ ਸਰਣਾਈ, ਸਤਿਗੁਰੂ ਜੀ ਤੁਹਾਡੀ ਸ਼ਰਨ ਚ ਆਇਆ, ਤੇ ਕੀ ਕਰੋ ਤੁਸੀਂ? ਕਰ ਦਇਆ ਨਾਮ ਪਰਗਾਸ, ਕਰ ਦਇਆ ਨਾਮ ਪਰਗਾਸ, ਕਰ ਦਇਆ ਨਾਮ ਪਰਗਾਸ, ਦਇਆ ਨਾਮ ਪਰ। ਤਰਲੇ ਲਈਏ ਪਾਤਸ਼ਾਹ ਅੱਗੇ, ਦਇਆ ਕਰੋ, ਦਇਆ ਕਰੋ, ਮੇਰੇ ਅੰਦਰ ਨਾਮ ਦਾ ਚਾਨਣ ਬਖਸ਼ੋ। ਗਿਆਨ ਦਾ ਚਾਨਣ ਨਹੀਂ ਕਿਹਾ ਜੀ, ਕਿ ਮੈਨੂੰ ਅਰਥ ਸਮਝ ਆ ਜਾ, ਨਾ ਨਾ ਨਾ। ਬੜੀ ਪਿਆਰੀ ਗੱਲ ਪੰਜਾਬੀ ਵਾਲੇ ਕਰਦੇ ਨੇ ਕਿ ਇੱਕ ਸ਼ਬਦ ਦੇ ਤਿੰਨ ਤਰ੍ਹਾਂ ਦੇ ਅਰਥ ਹੁੰਦੇ ਨੇ। ਤੁਸੀਂ ਦੱਸ ਰਹੇ ਸੀ ਜੀ ਕਿ ਪੰਜਾਬੀ ਦੇ ਪ੍ਰੋਫੈਸਰ ਨੇ ਜੀ, ਦੱਸਿਓ ਜੀ ਕਿਹੜੇ ਕਿਹੜੇ ਤਿੰਨ ਅਰਥ ਨੇ ਜੀ? ਉੱਚੀ ਸਾਰੀ ਜਰਾ। ਤਿੰਨ ਪ੍ਰਕਾਰ ਦੇ ਅਰਥ ਹੁੰਦੇ ਆ। ਅਸਲ ਵਿੱਚ ਜਿਹੜੀ ਕਾਵਿ ਕਲਾ ਹੈ, ਗੁਰਬਾਣੀ ਕਵਿਤਾ ਰੂਪ ਵਿੱਚ ਲਿਖੀ ਗਈ ਹੈ, ਕਾਵਿ ਕਲਾ ਅਸਲ ਵਿੱਚ ਸ਼ਬਦ ਕਲਾ ਹੈ। ਜਦੋਂ ਆਮ ਜੇ ਸ਼ਬਦਾਂ ਨੂੰ ਕਵਿਤਾ ਵਿੱਚ ਸਜਾਇਆ ਜਾਂਦਾ ਹੈ, ਤੇ ਉਹਦੇ ਵਿੱਚੋਂ ਨਵੇਂ ਨਵੇਂ ਅਰਥ ਤੇ ਨਵੇਂ ਨਵੇਂ ਇਸ਼ਾਰੇ ਜਿਹੜੇ ਹੈ ਉਹ ਕਵੀ ਸਿਰਜਦਾ ਹੈ। ਗੱਲ ਤੇ ਸਧਾਰਨ ਸ਼ਬਦਾਂ ਵਿੱਚ ਕੀਤੀ ਗਈ ਹੁੰਦੀ ਹੈ, ਪਰ ਉਹਦਾ ਅਰਥ ਤੋਂ ਵੀ ਅੱਗੇ ਉਹਦਾ ਭਾਵ ਅਰਥ ਹੁੰਦਾ ਹੈ। ਸੋ ਇਹ ਮੰਨਿਆ ਜਾਂਦਾ ਹੈ ਕਿ ਸ਼ਬਦ ਦੇ ਅੰਦਰ ਤਿੰਨ ਪ੍ਰਕਾਰ ਦੀਆਂ ਸ਼ਕਤੀਆਂ ਹੁੰਦੀਆਂ ਹਨ। ਪਹਿਲੀ ਸ਼ਕਤੀ ਹੈ ਅਭਿਦਾ ਸ਼ਕਤੀ, ਜਿਹੜਾ ਆਮ ਅਰਥ ਹੈ ਸ਼ਬਦ ਦਾ ਜੋ ਅਰਥ ਹੁੰਦਾ ਹੈ। ਜਿਵੇਂ ਇੱਕ ਸ਼ਬਦ ਹੈ ਚੌਕੰਨਾ ਹੋਣਾ, ਚੌਕੰਨਾ ਤੋਂ ਭਾਵ ਉਹਦਾ ਸ਼ਾਬਦਿਕ ਅਰਥ ਹੈ ਚਾਰ ਕੰਨਾਂ ਵਾਲਾ। ਹੁਣ ਚਾਰ ਕੰਨ ਤੇ ਕਿਸੇ ਬੰਦੇ ਦੇ ਨਹੀਂ ਲੱਗੇ ਹੋਣਗੇ ਨਾ। ਸੋ ਇਹਦੀ ਜਿਹੜੀ ਅਗਲੀ ਸਟੇਜ ਹੈ, ਦੂਜੀ ਸ਼ਕਤੀ ਹੈ, ਉਹ ਹੈ ਲਕਸ਼ਣਾ ਸ਼ਕਤੀ। ਚੌਕੰਨੇ ਤੋਂ ਭਾਵ ਹੈ ਕਿ ਅਵੇਅਰ ਹੋਣਾ, ਸੁਚੇਤ ਹੋਣਾ, ਹੁਸ਼ਿਆਰ ਹੋਣਾ। ਸੋ ਇਹ ਦੂਸਰੀ ਸ਼ਕਤੀ ਹੈ ਅਭਿਦਾ ਸ਼ਕਤੀ, ਪਹਿਲੀ ਸ਼ਕਤੀ ਉਹਦਾ ਸ਼ਬਦ ਜਿਹੜਾ ਅਰਥ ਹੈ ਸਿੰਪਲ ਉਹਦਾ ਸ਼ਾਬਦਿਕ ਰੂਪ। ਦੂਸਰਾ ਹੈ ਉਹਦੀ ਲਖਣਾ ਸ਼ਕਤੀ, ਲਕਸ਼ਣਾ ਸ਼ਕਤੀ ਕਿ ਉਹਦਾ ਭਾਵ ਅਰਥ। ਇਸ ਤੋਂ ਅੱਗੇ ਵੀ ਜੇਕਰ ਕੋਈ ਉਸ ਸ਼ਬਦ ਦਾ ਕੋਈ ਹੋਰ ਅਰਥ ਵਿਅੰਗਾਤਮਕ ਜਾਂ ਕੋਈ ਹੋਰ ਰੂਪ ਹੁੰਦਾ ਹੈ ਤਾਂ ਉਹ ਹੁੰਦੀ ਹੈ ਵਿਅੰਜਨਾ ਸ਼ਕਤੀ। ਸੋ ਇਹ ਤਿੰਨ ਸ਼ਕਤੀਆਂ ਸ਼ਬਦਾਂ ਦੇ ਵਿੱਚ ਮੌਜੂਦ ਹੁੰਦੀਆਂ ਹਨ। ਜਿਹੜੇ ਅਨੁਭਵੀ ਪਾਠਕ ਜਾਂ ਜਿਹੜੇ ਸੁਚੇਤ ਪਾਠਕ, ਹੁਸ਼ਿਆਰ ਪਾਠਕ ਹਨ,
ਉਹ ਇਹਨਾਂ ਸ਼ਬਦਾਂ ਦੇ ਵਿੱਚ ਲੁਕੇ ਹੋਏ ਇਹਨਾਂ ਅਰਥਾਂ ਨੂੰ ਲੱਭਦੇ ਹਨ। ਜਿਵੇਂ ਜਿਵੇਂ ਮਨੁੱਖ ਦਾ ਅਨੁਭਵ ਵਿਸ਼ਾਲ ਹੁੰਦਾ ਜਾਏਗਾ, ਗੁਰਬਾਣੀ ਪੜ੍ਹ ਕੇ ਜ਼ਿੰਦਗੀ ਜੀ ਕੇ ਜ਼ਿੰਦਗੀ ਦੇ ਤਜਰਬੇ ਲੈ ਕੇ, ਤਿਉਂ ਤਿਉਂ ਉਹ ਇਹਦੇ ਵਿੱਚ ਲੁਕੇ ਹੋਏ ਗੁੱਝੇ ਅਰਥਾਂ ਨੂੰ ਲੱਭ ਲੈਂਦਾ ਹੈ। ਵਾਹ ਜੀ, ਬਹੁਤ ਧੰਨਵਾਦ ਜੀ। ਸੰਗਤ ਜੀ, ਬਹੁਤ ਲਾਭ ਹੋ ਰਿਹਾ, ਮੈਨੂੰ ਤੇ ਬਹੁਤ ਲਾਭ ਹੋ ਰਿਹਾ ਇਸ ਸੰਗਤ ਦਾ ਜੀ। ਇੰਨੇ ਸਾਲ ਇਹਨਾਂ ਨਾਲ ਰਹਿੰਦਿਆਂ ਹੋ ਗਏ, ਕਦੇ ਇਹਨਾਂ ਨੇ ਇਹ ਗੱਲ ਦੱਸੀ ਨਹੀਂ ਜੀ। ਕੱਲ ਮੈਨੂੰ ਪਰਸੋਂ ਇਹ ਗੱਲ ਦੱਸੀ ਤੇ ਮੈਂ ਕਿਹਾ ਤੁਸੀਂ ਜ਼ਰੂਰ ਸੰਗਤ ਨਾਲ ਸਾਂਝੀ ਕਰੋ। ਸੱਚਮੁੱਚ ਸ਼ਬਦਾਂ ਦਾ ਸਿਰਫ ਬਾਹਰੀ ਪ੍ਰਭਾਵ ਨਹੀਂ, ਇਹ ਅਸੀਂ ਬੇਨਤੀ ਕਰ ਰਹੇ ਹਾਂ, ਕਰ ਦਇਆ ਨਾਮ ਪ੍ਰਗਾਸ। ਗਿਆਨ ਇੱਕ ਸਟੇਸ਼ਨ ਹੈ, ਗਿਆਨ ਲੈਣਾ ਹੈ, ਅਰਥ ਕਰਨੇ ਨੇ, ਪਰ ਜਾਣਾ ਕਹਿੰਦੇ ਨੇ ਮੇਰੇ ਤੇ ਕਿਰਪਾ ਕਰਕੇ ਮੇਰੇ ਅੰਦਰ ਨਾਮ ਦਾ ਪ੍ਰਕਾਸ਼ ਕਰਦੇ। ਆਓ ਅਸੀਂ ਸਾਰੇ ਰੋਜ਼ ਜਦੋਂ ਵੀ ਰਹਿਰਾਜ ਸਾਹਿਬ ਦਾ ਪਾਠ ਕਰੀਏ, ਇਹਨਾਂ ਫੁਰਮਾਨਾਂ ਤੇ ਟਿਕ ਜਾਈਏ। ਅੱਛਾ ਜੀ, ਬਿਨੋ ਕਰੋ ਗੁਰ ਪਾਸ, ਬਿਨੋ ਕਰੋ ਗੁਰ ਪਾਸ, ਕੀ ਬਿਨੋ ਕਰੋ, ਕਰ ਦਇਆ ਨਾਮ ਪ੍ਰਗਾਸ, ਕਰ ਦਇਆ ਨਾਮ ਪ੍ਰਗਾਸ। ਵਾਹਿਗੁਰੂ। ਅੱਗੇ ਪਾਤਸ਼ਾਹ ਕੀ ਫੁਰਮਾਨ ਕਰਦੇ ਹਨ। ਮੇਰੇ ਮੀਤ ਗੁਰਦੇ, ਮੇਰੇ ਮੀਤ ਗੁਰਦੇ, ਹੇ ਮੇਰੇ ਮਿੱਤਰ ਗੁਰੂ ਜੀ। ਕਿਆ ਅਵਸਥਾ ਹੈ, ਗੁਰੂ ਜੀ ਨੂੰ ਮਿੱਤਰ ਬਣਾ ਲਿਆ। ਮੈਂ ਕਹਿੰਦਾ ਹਰ ਵੇਲੇ ਗੁਰੂ ਨਾਲ ਡਰਨਾ ਜਾਂ ਬੜੇ ਸਤਿਕਾਰ ਨਾਲ ਬੋਲਣ ਨਾਲੋਂ ਨਾ, ਜਦੋਂ ਗੁਰੂ ਨਾਲ ਪਿਆਰ ਹੋ ਜਾਏ, ਗੁਰੂ ਨੂੰ ਯਾਰ ਵੀ ਕਹਿ ਦਿੰਦੇ ਆ, ਗੁਰੂ ਨੂੰ ਤੂੰ ਵੀ ਕਹਿ ਦਿੰਦੇ ਆ, ਤੂੰ ਮੇਰਾ ਪਿਤਾ, ਮੇਰੇ ਮੀਤ ਗੁਰਦੇਵ। ਸੱਚੀ ਮੁੱਚੀ ਰਹਿਰਾਜ ਸਾਹਿਬ ਕਰਦੇ ਹਾਂ, ਸਾਨੂੰ ਹੱਕ ਹੈ ਆਪਣੇ ਗੁਰੂ ਨੂੰ ਆਪਣਾ ਫਰੈਂਡ ਕਹੀਏ, ਉਹ ਮੇਰੇ ਮਿੱਤਰ ਦੋਸਤ। ਆ ਜਿਹੜੇ ਬੱਚੇ ਨੇ ਹੁਣੇ ਗੁਰਮੰਤਰ ਜਾਪ ਕਰਾਇਆ ਇਸ਼ਨੂਰ ਦਾ, ਇਸ ਉਮਰ ਦਾ ਬੱਚਾ ਜਿਹੜਾ ਹੈ, ਜਾਂ ਤੁਸੀਂ ਹੋਰ ਵੀ ਬਹੁਤ ਸਾਰੇ ਇਸ ਉਮਰ ਦੇ ਵਿਦਿਆਰਥੀ ਜੁੜੇ ਬੈਠੇ ਹੋ, ਦੋਸਤਾਂ ਕੋਲ ਜਾਣ ਦਾ, ਦੋਸਤਾਂ ਨਾਲ ਮਿਲਣ ਦਾ ਕਿੰਨਾ ਚਾਅ ਹੁੰਦਾ, ਵੀ ਰੋਟੀ ਖਾਣੀ ਵੀ ਭੁੱਲ ਜਾਂਦਾ, ਵੀ ਦੋਸਤ ਨਾਲ ਮਿਲਣਾ, ਦੋਸਤ ਕੋਲ ਜਾਣਾ, ਤੇ ਜੇ ਕਿਤੇ ਗੁਰੂ ਦੋਸਤ ਬਣ ਜਾਏ ਜੀ, ਆਹ ਮੇਰੇ ਮੀਤ ਗੁਰਦੇਵ। ਫਿਰ ਦੁਬਾਰਾ ਕਹਿ ਰਹੇ ਹਾਂ, ਮੋਕੋ ਰਾਮ ਨਾਮ ਪ੍ਰਗਾਸ, ਮੋਕੋ ਰਾਮ ਨਾਮ ਪ੍ਰਗਾਸ, ਮੋਕੋ ਰਾਮ ਨਾਮ ਪ੍ਰਗਾਸ, ਮੋਕੋ ਮੈਨੂੰ ਮੇਰੇ ਅੰਦਰ ਰਾਮ ਨਾਮ ਦਾ ਪ੍ਰਕਾਸ਼ ਕਰਦੇ। ਸੰਗਤ ਜੀ ਨਹੀਂ ਹੋਇਆ, ਮੇਰੇ ਅੰਦਰ ਵੀ ਨਹੀਂ ਹੋਇਆ। ਆਪ ਜੀ ਵਿੱਚੋਂ ਜੁੜੀਆਂ ਹੋਈਆਂ ਜਿਹੜੀਆਂ ਰੂਹਾਂ ਨੇ, ਅਰਦਾਸ ਕਰੋ, ਕਿਰਪਾ ਕਰੋ, ਕਿਸੇ ਤਰੀਕੇ ਨਾਲ ਸਾਡੇ ਅੰਦਰ ਰਾਮ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ ਪ੍ਰਕਾਸ਼ ਹੋ ਜਾਵੇ। ਔਰ ਜਿਹੜੀ ਅਗਲੀ ਗੱਲ ਪਾਤਸ਼ਾਹ ਕਹਿੰਦੇ ਨੇ, ਸੱਚੀ ਸਾਡੀ ਅਵਸਥਾ ਇਹ ਬਣ ਜਾਏ, ਗੁਰਮਤ ਨਾਮ ਮੇਰਾ ਪ੍ਰਾਣ ਸਖਾਈ, ਗੁਰੂ ਦਾ ਨਾਮ ਮੇਰੇ ਪ੍ਰਾਣਾ ਦਾ, ਮੇਰੀ ਜਿੰਦ ਦਾ ਸਾਥੀ ਬਣ ਜਾਏ, ਸਹਾਈ ਬਣ ਜਾਏ। ਹਾਲੇ ਤੱਕ ਨਹੀਂ ਬਣਿਆ, ਹਾਲੇ ਤੱਕ ਸਾਨੂੰ ਆਪਣੇ ਰਿਸ਼ਤੇਦਾਰ ਸਾਖ ਸੈਣ ਉਹਨਾਂ ਤੇ ਬੜਾ ਮਾਣ ਹੈ, ਨਾਮ ਤੇ ਮਾਣ ਨਹੀਂ ਹੈ, ਪਰਮਾਤਮਾ ਤੇ ਮਾਣ ਨਹੀਂ ਹੈ। ਕਿਤੇ ਇਹ ਹੋ ਜਾਵੇ ਕਿ ਗੁਰਮਤ ਨਾਮ ਮੇਰਾ ਪ੍ਰਾਣ ਸਖਾਈ, ਤੇ ਹੋਰ ਪਾਤਸ਼ਾਹ ਕਹਿੰਦੇ ਨੇ, ਹਰ ਕੀਰਤ ਅਮਰੀ ਰਹਿਰਾਸ, ਹਰ ਕੀਰਤ ਅਮਰੀ ਰਹਿਰਾਸ, ਹਰ ਕੀਰਤ। ਇੱਕ ਦਿਨ ਮਨ ਦੇ ਵਿੱਚ ਚਾਨਣ ਹੋਇਆ ਕਿ ਇੱਕ ਸ਼ਬਦ ਹੈ ਕਿਰਤ, ਕੱਕੇ ਨੂੰ ਸਿਆਰੀ, ਦੂਸਰੀ ਸ਼ਬਦ ਹੈ ਕੀਰਤ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਤੋਂ ਬਣਿਆ ਕੀਰਤਨ। ਵਾਹ ਜੀ ਵਾਹ, ਹਰ ਕੀਰਤ, ਹਰੀ ਦੀ ਕੀਰਤੀ ਕਰਨੀ, ਹਰੀ ਦਾ ਨਾਮ ਜਪਣਾ, ਹਰੀ ਦਾ ਸਿਫਤ ਸਲਾਹ ਕਰਨੀ। ਪਾਤਸ਼ਾਹ ਕਹਿੰਦੇ ਨੇ ਹਮਰੀ ਰਹਿ ਰਾਸ, ਪਹਿਲੇ ਦਿਨ ਦੱਸਿਆ ਸੀ ਰਹਿ ਰਾਸ ਦਾ ਕੀ ਮਤਲਬ ਹੈ, ਰਹਿ ਜਮਾ ਰਾਸ, ਰਸਤੇ ਦੀ ਪੂੰਜੀ। ਕਿਤੇ ਜਾਣਾ ਹੈ, ਅਸੀਂ ਦੇਖਦੇ ਹਾਂ ਸਾਡੇ ਕੋਲ ਪੈਸੇ ਕਿੰਨੇ ਨੇ, ਉੱਥੇ ਜਾਣ ਵਾਸਤੇ ਟਿਕਟ ਲੱਗੇਗੀ, ਸਾਡੇ ਕੋਲ ਰਸਤੇ 'ਚ ਖਾਣ ਪੀਣ ਦਾ ਸਮਾਨ ਹੈ ਕਿ ਨਹੀਂ ਹੈ,
ਜਿਵੇਂ ਦੁਨਿਆਵੀ ਇੱਕ ਸਫ਼ਰ ਇੱਕ ਦਿਨ ਦਾ ਇੱਕ ਘੰਟੇ ਦਾ ਚਾਰ ਘੰਟੇ ਦਾ ਸਫ਼ਰ ਹੈ ਤੇ ਅਸੀਂ ਪੂੰਜੀ ਲੈ ਕੇ ਚੱਲਦੇ ਹਾਂ ਉਸ ਸਫ਼ਰ ਦੀ ਤਾਂ ਕਿ ਸਫ਼ਰ ਵਧੀਆ ਬੀਤੇ। ਇਸੇ ਤਰੀਕੇ ਨਾਲ ਇਸ ਜੀਵਨ ਦੇ ਵਿੱਚ ਜਿਹੜੀ ਪੂੰਜੀ ਸਾਡੇ ਕੰਮ ਆਉਣੀ ਹੈ ਉਹ ਹੈ ਪਰਮਾਤਮਾ ਦੇ ਨਾਮ ਦੀ। ਜਿੰਨੀ ਮਰਜ਼ੀ ਸਿਚੁਏਸ਼ਨ ਬਾਹਰ ਭਿਆਨਕ ਬਣੀ ਹੋਈ ਹੈ ਵੀ ਤੇ ਮੀਡੀਆ ਵੀ ਇਹਨੂੰ ਹੋਰ ਜ਼ਿਆਦਾ ਵਧਾ ਕੇ ਵੀ ਦੱਸ ਰਿਹਾ ਹੈ। ਕਦੇ ਕਦੇ ਲੱਗਦਾ ਵੀ ਦੱਸਣਾ ਵੀ ਚਾਹੀਦਾ ਉਹਨੂੰ ਤਾਂ ਕਿ ਲੋਕ ਸੁਚੇਤ ਹੋ ਕੇ ਘਰ ਹੀ ਰਹਿਣ, ਇਹਨੂੰ ਲਾਈਟ ਨਾ ਸਮਝਣ, ਸੌਖਾ ਨਾ ਸਮਝਣ। ਸੱਚੀ ਮੁੱਚੀ ਸਾਰੇ ਹੀ ਸੰਸਾਰ ਦੀ ਸਥਿਤੀ ਭਿਆਨਕ ਹੈ, ਪਰ ਕਿਸੇ ਨੂੰ ਬਹੁਤ ਡਰ ਲੱਗ ਰਿਹਾ ਹੈ, ਕਿਸੇ ਨੂੰ ਘੱਟ ਡਰ ਲੱਗ ਰਿਹਾ ਹੈ, ਕਿਸੇ ਨੂੰ ਬਹੁਤ ਘੱਟ ਲੱਗ ਰਿਹਾ ਹੈ, ਤੇ ਕਿਸੇ ਨੂੰ ਲੱਗ ਹੀ ਨਹੀਂ ਰਿਹਾ। ਆਪਾਂ ਹੁਣ ਕਿਹਨਾਂ ਦੇ ਵਿੱਚ ਸ਼ਾਮਲ? ਜਿਨ੍ਹਾਂ ਕੋਲ ਹਰੀ ਦੇ ਨਾਮ ਦੀ ਪੂੰਜੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਬਿਲਕੁਲ ਡਰ ਨਹੀਂ ਲੱਗ ਰਿਹਾ। ਜਿਨ੍ਹਾਂ ਦੀ ਪੂੰਜੀ ਘੱਟ ਹੈ ਉਹਨਾਂ ਨੂੰ ਥੋੜਾ ਥੋੜਾ ਡਰ ਲੱਗ ਰਿਹਾ, ਤੇ ਜਿਨ੍ਹਾਂ ਕੋਲ ਪੂੰਜੀ ਹੈ ਹੀ ਨਹੀਂ ਉਹਨਾਂ ਨੂੰ ਘਬਰਾਹਟ ਹੋ ਰਹੀ ਹੈ ਕਿਤੇ ਮੈਨੂੰ ਹੋ ਤਾਂ ਨਹੀਂ ਗਿਆ, ਮਾੜੀ ਜਿਹੀ ਖਾਂਸੀ ਆਈ, ਲੱਗਦਾ ਵੀ ਮੇਰੇ ਤੇ ਤਾਂ ਨਹੀਂ ਹੋ ਗਿਆ। ਆਹੋ ਗੁਰੂ ਪਿਆਰਿਓ, ਇਸ ਕਰੋਨਾ ਤੋਂ ਪਹਿਲਾਂ ਤੇ ਅਸੀਂ, ਸੱਚੀ ਗੱਲ ਹੈ, ਅਸੀਂ ਸਾਡੇ ਅੱਖਾਂ ਤੇ ਪੱਟੀ ਬੰਨੀ ਹੋਈ ਸੀ ਕਿ ਦੁਨਿਆਵੀ ਪਦਾਰਥਾਂ, ਦੁਨਿਆਵੀ ਵਡਿਆਈਆਂ, ਦੁਨਿਆਵੀ ਚੀਜ਼ਾਂ ਦੀ ਦੌੜ 'ਚ ਲੱਗੇ ਹੋਏ ਸੀ। ਇਹ ਮਨੁੱਖ ਹੁਣ ਤੇ ਸਮਝ ਆ ਇਹ ਸੱਚ ਨਹੀਂ ਹੈ। ਤੇਰੇ ਰਸਤੇ ਦੀ ਅਸਲ ਪੂੰਜੀ ਹੈ ਹਰ ਕੀਰਤ, ਹਰੀ ਦਾ ਨਾਮ ਜਪਣਾ। ਹਰੀ ਦਾ ਨਾਮ ਜਪਣ ਦਾ ਸਾਇੰਟਿਫਿਕ ਭਾਵ ਵੀ ਹੈ ਕਿ ਜਦੋਂ ਤੁਸੀਂ ਉਹਦਾ ਨਾਮ ਜਪਦੇ ਹੋ ਤੁਹਾਡੇ ਨਾਲ ਜੁੜ ਜਾਂਦਾ ਹੈ। ਵਾਹਿਗੁਰੂ। ਇਹ ਰਹਾਉ ਦਾ ਫੁਰਮਾਨ ਹੈ, ਮੇਰੇ ਮੀਤ ਗੁਰਦੇਵ ਮੁਕ ਰਾਮ ਨਾਮ ਪਰਗਾਸ। ਰਾਸ ਪੂੰਜੀ ਗੱਲ ਲਿਖ ਲਓ ਜੀ, ਲਾਈਫ ਕੈਪੀਟਲ, ਲਾਈਫ ਦੀ ਕੈਪੀਟਲ, ਜੀਵਨ ਦੀ ਪੂੰਜੀ। ਹਾਂਜੀ, ਕਰ ਦੋ, ਆਨ ਹੋ ਗਿਆ ਸੀ ਹੁਣੇ। ਹਾਂ ਬਸ ਠੀਕ ਠੀਕ ਜੀ। ਵਾਹਿਗੁਰੂ। ਬਹੁਤ ਪਿਆਰੇ ਪਿਆਰੇ ਤੁਹਾਡੇ, ਡਰ ਡਰ ਮਰੇ ਜਿਨ ਜਾਣੇ ਆ ਦੂਰ। ਵਾਹ ਜੀ ਵਾਹ, ਜਿਹੜੇ ਪਰਮਾਤਮਾ ਨਾਲ ਜੁੜ ਗਏ ਉਹਨਾਂ ਦੇ ਅੰਦਰ ਡਰ ਨਹੀਂ, ਡਰ ਤੇ ਸੁੱਟ ਦਿੱਤਾ। ਅਭੈ ਦਾਨ, ਅਭੈ ਪਦ, ਅਭੈ ਅਭੈ, ਕੋਈ ਭੈ ਨਹੀਂ। ਵਾਹ ਜੀ। ਅੱਗੇ ਪਾਤਸ਼ਾਹ ਫਰਮਾਨ ਕਰਦੇ ਨੇ, ਹਰ ਜਨ ਕੇ ਇਹ ਹਰ ਜਨ ਕਿਹੜੇ ਹੋਏ ਜੀ? ਜਨ ਮੈਨੇ ਜਣਾ, ਜਣਾ ਮੈਨੇ ਸੇਵਕ, ਮਨੁੱਖ, ਪ੍ਰਾਣੀ, ਜਾਣ ਵਾਲਾ ਜਣਾ, ਜਾਣ ਵਾਲਾ ਜਨ, ਹਰ ਜਨ ਹਰੀ ਦਾ ਸੇਵਕ। ਪਾਤਸ਼ਾਹ ਕਹਿੰਦੇ ਨੇ ਹਰ ਜਨ ਕੇ ਵੱਡ ਭਾਗ ਵਡੇਰੇ। ਵਾਹ ਜੀ ਵਾਹ, ਵੱਡ ਭਾਗ ਹੀ ਆਪਣੇ ਆਪ ਵਿੱਚ ਵੱਡਾ ਸ਼ਬਦ ਹੈ ਕਿ ਬੜਾ ਲੱਕੀ ਹੈ, ਵੈਰੀ ਫਾਰਚੂਨੇਟ। ਪਰ ਪਾਤਸ਼ਾਹ ਕਹਿੰਦੇ ਨੇ ਵਡੇਰੇ, ਹੋਰ ਵੱਡੇ ਉਹਦੇ ਭਾਗ ਨੇ। ਇਹਨਾਂ ਦੇ ਕਿਹੜੇ? ਹਰੀ ਜਨਾਂ ਦੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਸ਼ਰਧਾ ਤੇ ਪਿਆਸ, ਸ਼ਰਧਾ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ। ਜਿਹੜੇ ਗੁਰਬਾਣੀ ਦੇ ਅਰਥ ਵਿਚਾਰਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਬੜਾ ਜ਼ਿਆਦਾ ਸਲਿਪਰੀ ਗਰਾਊਂਡ ਜੇ, ਅਰਥ ਕਰਨ ਨਾਲ ਬੜਾ ਹੰਕਾਰ ਵੀ ਆ ਜਾਂਦਾ ਜੀ। ਇਸ ਕਰਕੇ ਗਿਆਨ ਦੇ ਨਾਲ ਸ਼ਰਧਾ ਬਹੁਤ ਬਹੁਤ ਜ਼ਰੂਰੀ ਜੇ। ਜਿਨ ਹਰ ਹਰ ਸ਼ਰਧਾ ਹਰ ਪਿਆਸ, ਹਰੇ ਦੇ ਨਾਮ ਦੀ ਪਿਆਸ ਲੱਗੀ, ਭੁੱਖ ਲੱਗੀ। ਕੱਲ ਅਸੀਂ ਗੱਲ ਕੀਤਾ ਸੀ, ਭੁੱਖ ਲੱਗਦੀ ਹੈ ਨਾਮ ਦੀ, ਭੁੱਖ ਲੱਗਦੀ ਹੈ ਨਾਮ ਦੀ, ਪਿਆਸ ਲੱਗਦੀ ਹੈ ਹਰੀ ਦੀ, ਪਿਆਸ ਲੱਗਦੀ ਹੈ ਹਰੀ ਰਸ ਦੀ, ਪਿਆਸ ਲੱਗਦੀ ਹੈ। ਪਾਤਸ਼ਾਹ ਕਹਿੰਦੇ ਨੇ ਹਰ ਹਰ ਨਾਮ ਮਿਲੈ ਤ੍ਰਿਪਤਾ ਸੈ। ਹਰ ਹਰ ਨਾਮ ਮਿਲੈ ਤ੍ਰਿਪਤਾ ਸੈ। ਸੰਗਤ ਜੀ ਇੱਕ ਬੇਨਤੀ ਹੈ, ਗਰਮੀਆਂ ਆ ਰਹੀਆਂ ਨੇ, ਪਾਣੀ ਦੀ ਬੜੀ ਪਿਆਸ ਲੱਗਿਆ ਕਰੇਗੀ ਸਾਨੂੰ ਸਾਰਿਆਂ ਨੂੰ, ਤੇ ਆਪਣੇ ਆਪ ਨੂੰ ਮਹਿਸੂਸ ਕਰਨਾ ਪਾਣੀ ਪੀਣ ਤੋਂ ਪਹਿਲਾਂ ਸਾਡੀ ਕੀ ਹਾਲਤ ਹੁੰਦੀ ਹੈ, ਤੇ ਪਾਣੀ ਪੀਣ ਤੋਂ ਬਾਅਦ ਕੀ ਹੁੰਦਾ। ਆਹਾ, ਤ੍ਰਿਪਤ ਹੋ ਗਏ, ਰੱਜ ਗਏ। ਇੰਨਾ ਜ਼ਰੂਰੀ ਹੈ ਪਾਣੀ, ਤੇ ਜਿਵੇਂ ਦੁਨਿਆਵੀ ਪਾਣੀ ਦੀ ਪਿਆਸ ਹੈ, ਪਾਤਸ਼ਾਹ ਕਹਿੰਦੇ ਨੇ ਹਰੀ ਦੇ ਨਾਮ ਦੀ ਪਿਆਸ
ਤੇ ਜਿਨ੍ਹਾਂ ਨੂੰ ਫਿਰ ਨਾਮ ਮਿਲ ਜਾਂਦਾ ਹੈ ਉਹ ਤ੍ਰਿਪਤ ਹੋ ਜਾਂਦੇ ਨੇ, ਰੱਜ ਜਾਂਦੇ ਨੇ। ਹਰੇ ਹਰ ਨਾਮ ਮਿਲੇ ਤ੍ਰਿਪਤਾ। ਅੱਗੇ ਬੜਾ ਹੀ ਕਮਾਲ ਦਾ ਫੁਰਮਾਨ ਹੈ ਜੀ, ਮਿਲ ਸੰਗਤ ਗੁਣ ਪਰਗਾ, ਮਿਲ ਸੰਗਤ ਗੁਣ ਪਰਗਾ, ਮਿਲ ਸੰਗਤ। ਕਿੰਨਾ ਸੁੱਖ ਹੈ ਮਿਲ ਸੰਗਤ, ਸੰਗਤ ਨੂੰ ਮਿਲ ਕੇ ਕੀ ਹੋ ਜਾਏਗਾ, ਗੁਣ ਪਰਗਾ, ਗੁਣ ਪ੍ਰਗਟ ਹੋ ਜਾਣਗੇ। ਮੈਂ ਇੰਗਲਿਸ਼ ਵਿੱਚ ਲਿਖਦਾ ਹੁੰਦਾ ਜੀ, virtues shine in holy company. Ishmanpreet ji likhna ji, virtues shine in holy company. Virtues maine gun, holy company changi company. Jadon changi sangat vich jaane aa sade gun pragat ho jande. Jehde vi bacche school to college vich jande ne ya college to university vich jande ne, ਸ਼ੁਰੂ ਸ਼ੁਰੂ ਤੇ ਉਹਨਾਂ ਨੂੰ ਬੜੀ ਮੁਸ਼ਕਿਲ ਹੁੰਦੀ ਹੈ, ਭੈੜੀ ਸੰਗਤ ਮਿਲਦੀ ਹੈ, ਦੋਸਤ ਮਿੱਤਰ ਸਹੇਲੀਆਂ ਜੇ ਤਾਂ ਭੈੜਿਆਂ ਦੇ ਨਾਲ ਜੁੜ ਗਏ, ਜਿੱਥੇ ਖੜੇ ਨੇ ਉੱਥੋਂ ਪਿੱਛੇ ਚਲੇ ਜਾਣਗੇ, ਕਈ ਤੇ ਖੂਹ 'ਚ ਡਿੱਗ ਜਾਂਦੇ। ਖੂਹ 'ਚ ਡਿੱਗਣਾ ਭਾਵ ਆਪਣੇ ਜੀਵਨ ਨੂੰ ਭੁੱਲ ਜਾਣਾ ਤੇ ਵਿਕਾਰਾਂ ਦੇ ਵਿੱਚ ਗ੍ਰਸਤ ਹੋ ਜਾਣਾ। ਜਿਨ੍ਹਾਂ ਨੂੰ ਚੰਗੀ ਸੰਗਤ ਮਿਲ ਜਾਂਦੀ ਹੈ, ਜਿਹੜੇ ਸੁਚੇਤ ਹੁੰਦੇ ਨੇ, ਉਹ ਬਚ ਜਾਂਦੇ ਨੇ, ਜਿਨ੍ਹਾਂ ਤੇ ਵਾਹਿਗੁਰੂ ਦੀ ਬਖਸ਼ਿਸ਼। ਮਿਲ ਸੰਗਤ ਗੁਣ ਪਰਗਾਸ। ਮੈਂ ਬੇਨਤੀ ਕਰਾਂਗਾ ਸਾਰੇ ਸਟੂਡੈਂਟਸ ਆਪਣੀਆਂ ਕਾਪੀਆਂ ਤੇ, ਹਰ ਜਿਹੜੀ ਨਵੀਂ ਕਲਾਸ ਆਵੇ ਕਾਪੀ ਦੇ ਉੱਤੇ ਕੋਨੇ ਤੇ ਲਿਖ ਲਓ, ਮਿਲ ਸੰਗਤ ਗੁਣ ਪਰਗਾਸ। ਅਸੀਂ ਕਦੇ ਵੀ ਭੈੜੀ ਸੰਗਤ ਵੱਲ ਨਹੀਂ ਜਾਣਾ, ਚੰਗੀ ਸੰਗਤ ਵਿੱਚ ਜਾਵਾਂਗੇ ਸਾਡੇ ਗੁਣ ਪ੍ਰਗਟ ਹੋਣਗੇ। ਤੇ ਸੱਚ ਜਾਣਿਓ ਗੁਰੂ ਪਿਆਰਿਓ, ਸਾਡੇ ਸਾਰਿਆਂ ਦੇ ਅੰਦਰ ਅਸੀਮ ਤਾਕਤਾਂ, ਜੇ ਅਸੀਂ ਉਹਨਾਂ ਤਾਕਤਾਂ ਨੂੰ ਵਰਤ ਹੀ ਨਹੀਂ ਰਹੇ, ਉਹ ਦੱਬੀਆਂ ਹੀ ਪਈਆਂ ਨੇ, ਪਰ ਜਦੋਂ ਚੰਗੀ ਸੰਗਤ ਮਿਲਦੀ ਹੈ ਫਿਰ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਇਸ ਆਨਲਾਈਨ ਕਲਾਸ ਦੇ ਵਿੱਚ ਸਾਡੇ ਬਹੁਤ ਸਾਰੇ ਨੌਜਵਾਨ ਬੱਚੇ, ਜਿਨ੍ਹਾਂ ਨੇ ਪਹਿਲਾਂ ਕਦੇ ਕੋਈ ਸੇਵਾ ਨਹੀਂ ਕੀਤੀ, ਦਿਲ ਨਹੀਂ ਕਰਦਾ ਸੀ, ਹੁਣ ਉਹ ਚਾਅ ਨਾਲ ਕਹਿੰਦੇ ਨੇ ਸਾਨੂੰ ਸੇਵਾ ਦਿਓ, ਤੇ ਜਿਹੜੀ ਸੇਵਾ ਮਿਲਦੀ ਹੈ ਉਹਨੂੰ ਬੜਾ ਵਧੀਆ ਨਿਭਾ ਰਹੇ ਨੇ, ਮੇਰੀ ਆਸ ਤੋਂ ਵਧੀਆ ਨਿਭਾ ਰਹੇ ਨੇ। ਕਿਉਂ? ਕਿਉਂਕਿ ਸੰਗਤ ਮਿਲ ਗਈ। ਅੱਛਾ, ਫਿਜ਼ੀਕਲੀ ਤੇ ਮਿਲੇ ਹੀ ਨਹੀਂ ਆਪਾਂ ਜੀ, ਇਸ ਵੇਲੇ 283 ਪਰਿਵਾਰ ਨੇ ਜੀ, ਫਿਜ਼ੀਕਲੀ ਸ਼ਾਇਦ ਅਸੀਂ ਇੱਕ ਦੂਜੇ ਨੂੰ ਜਾਣਦੇ ਹੀ ਨਹੀਂ ਕਿਸੇ ਨੂੰ। ਕੀ ਇਹ ਸੰਗਤ ਨਹੀਂ ਹੈ? ਇਹ ਸੰਗਤ ਹੈ, ਜਿੱਥੇ ਪ੍ਰਭੂ ਦਾ ਨਾਮ ਵਿਚਾਰਿਆ ਜਾਂਦਾ ਹੈ, ਜਿੱਥੇ ਚੰਗੀਆਂ ਗੱਲਾਂ ਵਿਚਾਰੀਆਂ ਜਾਂਦੀਆਂ ਨੇ, ਇੱਕੋ ਨਾਮ ਦੀ ਇੱਕ ਪ੍ਰਭੂ ਦੀ ਵਿਚਾਰ ਹੁੰਦੀ ਹੈ, ਉਹ ਸੰਗਤ ਹੈ। ਔਰ ਜਿਹੜਾ ਜੁੜਿਆ ਹੁੰਦਾ ਹੈ ਨਾ, ਪਤਾ ਨਹੀਂ ਕਿਹੜੇ ਮਹਾਂਪੁਰਖ ਜੀ ਦੀ ਇੱਕ ਗੱਲ, ਸ਼ਾਇਦ ਬਾਬਾ ਆਨੰਦ ਸਿੰਘ ਜੀ ਦੀ ਸੁਣਦੇ ਸੀ ਜਾਂ ਕਿਸੇ ਹੋਰ ਮਹਾਂਪੁਰਖ ਦੀ ਹੈ, ਕਹਿੰਦੇ ਨੇ ਇੱਕ ਭਾਈ ਸੰਤਰੇ ਵੇਚ ਰਿਹਾ ਸੀ ਤੇ ਉਹ ਇਸ ਤਰ੍ਹਾਂ ਬੋਲ ਰਿਹਾ ਸੀ, ਸੰਗਤਰੇ ਸੰਗਤਰੇ ਸੰਗਤਰੇ। ਕੁਛ ਵੀ ਨਹੀਂ ਹੋਇਆ, ਤੁਸੀਂ ਕਹੋਗੇ ਆ ਕੀ ਕਰੀ ਜਾਂਦੇ ਹੋ ਜੀ, ਤੁਸੀਂ ਸੰਤਰੇ ਵੇਚਣ ਲੱਗ ਪਏ ਹੋ। ਨਹੀਂ, ਜਿਹੜਾ ਕੋਈ ਜੁੜਿਆ ਹੋਇਆ ਸੀ ਨਾ, ਉਹਨੂੰ ਲੱਗਾ ਵੀ ਇਹ ਕਹਿ ਰਿਹਾ ਸੰਗਤਰੇ ਸੰਗ ਤਰੇ, ਵੀ ਜਿਨ੍ਹਾਂ ਨੇ ਸੰਗ ਕਰ ਲਿਆ ਚੰਗਾ ਉਹ ਤਰ ਗਏ, ਤੇ ਜਿਨ੍ਹਾਂ ਨੂੰ ਸੰਗ ਚੰਗਾ ਨਹੀਂ ਮਿਲਿਆ ਉਹ ਡੁੱਬ ਗਏ। ਸਤਸੰਗ ਜੀ ਬਹੁਤ ਜ਼ਰੂਰੀ। ਦੁਨਿਆਵੀ ਡਿਗਰੀਆਂ ਦੇ ਨਾਲ ਜਿਹੜੀ ਸਾਡੀ ਅਧਿਆਤਮਕ ਡਿਗਰੀ ਹੈ, ਅਧਿਆਤਮਕ ਪ੍ਰੋਗਰੈਸ ਹੈ ਆਪਣੀ ਰੂਹਾਨੀਅਤ ਦਾ, ਆਪਣੇ ਖਿੜਾਓ ਦਾ, ਉਸ ਪ੍ਰੋਗਰੈਸ ਵਾਲੇ ਸੁਚੇਤ ਰਹਿਣਾ, ਤੇ ਬਾਣੀ ਅਸਲ ਵਿੱਚ ਸਾਡੀ ਉਹ ਪ੍ਰੋਗਰੈਸ ਕਰਦੀ ਜੇ, ਸਾਡਾ ਉਸ ਗੱਲ ਦਾ ਵਿਕਾਸ ਕਰਦੀ ਜੇ। ਜਿਹੜੇ ਮਾਤਾ ਪਿਤਾ, ਜਿਹੜੇ ਬੱਚੇ ਸੋਚਦੇ ਨੇ ਵੀ ਫਿਜ਼ਿਕਸ ਕੈਮਿਸਟਰੀ ਮੈਥ ਪੜ੍ਹ ਕੇ ਅਸੀਂ ਜੀਵਨ 'ਚ ਸਫਲ ਹੋ ਜਾਵਾਂਗੇ, ਉਹ ਨੰਬਰ ਵੀ ਲੈ ਲੈਣਗੇ, ਸ਼ਾਇਦ ਨੌਕਰੀ ਵੀ ਮਿਲ ਜਾਏ, ਕੋਈ ਕਾਰੋਬਾਰ ਵੀ ਵਧੀਆ ਹੋ ਜਾਏ, ਪਰ ਅਖੀਰ ਤੇ ਜੀਵਨ ਦੀ ਬਾਜੀ ਹੋ ਸਕਦਾ ਹਾਰ ਕੇ ਚਲੇ ਜਾ। ਪਰ ਜਿਹੜੇ ਇਹ ਪੜ੍ਹਾਈ ਦੇ ਨਾਲ ਨਾਲ ਪਰਮਾਤਮਾ ਦੀ ਪੜ੍ਹਾਈ ਵੀ ਕਰਨਗੇ, ਪਰਮਾਤਮਾ ਨੂੰ ਵੀ ਜਾਣਨ ਦੀ ਕੋਸ਼ਿਸ਼ ਕਰਨਗੇ, ਤੇ ਪਰਮਾਤਮਾ ਨੂੰ ਜਾਣਨ ਦਾ ਮਤਲਬ ਹੈ ਆਪਣੇ ਆਪ ਨੂੰ ਜਾਣਨਾ, ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰਨਗੇ, ਆਪਣੇ ਇਨਰ ਦੇ ਨਾਲ ਜੁੜਨਗੇ, ਸੱਚ ਜਾਣਨਾ, ਉਹ ਜ਼ਰੂਰ ਸਫਲ ਹੋਣਗੇ, ਜ਼ਰੂਰ ਆਨੰਦਮਈ ਅਵਸਥਾ ਤੇ ਪਹੁੰਚਣਗੇ। ਆਓ ਅਸੀਂ ਸਾਰੇ ਆਪਣੀ ਸੰਗਤ ਪ੍ਰਤੀ ਸੁਚੇਤ ਹੋਈਏ। ਸਮਾਂ ਬਹੁਤ ਹੋ ਰਿਹਾ, ਮੈਂ ਜਲਦੀ ਕਰਦਾ ਜੀ। ਅੱਗੇ ਪਾਤਸ਼ਾਹ ਫਰਮਾਨ ਕਰਦੇ ਨੇ, ਜਿਨ ਹਰ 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 ਰਸ ਨਾਮ ਨਾ ਪਾਇਆ,
ਦੱਸੋ ਕਿਸੇ ਕੋਲ ਪੁੱਛਣ ਦੀ ਲੋੜ ਹੈ? ਜਿਨ ਜਿਨ੍ਹਾਂ ਨੇ ਹਰ ਹਰ ਹਰੀ ਹਰੀ ਹਰ ਰਸ ਨਾਮ ਨਾ ਪਾਇਆ, ਉਹ ਕੌਣ ਨੇ? ਤੇ ਉਹ ਲੋਕ ਭਾਗਹੀਣ ਜਮ ਪਾਸ, ਭਾਗਹੀਣ ਜਮ ਪਾਸ। ਜਦੋਂ ਮੈਂ ਨਾਮ ਨਹੀਂ ਜਪਦਾ, ਜਦੋਂ ਮੈਂ ਨਿਤਨੇਮ ਨਾਲ ਟੁੱਟ ਜਾਂਦਾ, ਜਦੋਂ ਮੈਂ ਸੰਗਤ ਨਾਲ ਜੁੜ ਜਾਂਦਾ, ਫਿਰ ਮੈਂ ਭਾਗਹੀਣ ਹੋ ਜਾਂਦਾ ਤੇ ਮੈਂ ਜਮਾਂ ਦੇ ਵਸ ਪੈ ਜਾਂਦਾ, ਜਮ ਪਾਸ। ਬਹੁਤ ਪਿਆਰੀ ਗੱਲ ਕਿਸੇ ਬੱਚੇ ਨੇ ਕੱਲ ਪਰਸੋਂ ਦੱਸੀ ਸੀ ਵੀ ਜਮ ਪਾਸ ਜਾਣ ਦਾ ਮਤਲਬ ਕੀ ਹੈ? ਮੇਰੇ ਅੰਦਰ ਗੁੱਸਾ ਆ ਰਿਹਾ ਹੈ, ਮੇਰੇ ਅੰਦਰ ਲੋਭ ਆ ਰਿਹਾ, ਮੇਰੇ ਅੰਦਰ ਲਾਲਚ ਆ ਰਿਹਾ, ਮੈਨੂੰ ਖਿੱਚ ਚੜ ਰਹੀ ਹੈ, ਮੈਨੂੰ ਆਪਣਾ ਆਪ ਹੀ ਚੰਗਾ ਨਹੀਂ ਲੱਗ ਰਿਹਾ, ਮੈਂ ਲੜਾਕਾ ਜਿਹਾ ਹੋਇਆ ਪਿਆ, ਮੈਂ ਨਿਰਾਸ਼ ਜਿਹਾ ਹੋਇਆ ਪਿਆ। ਇਹ ਜਮ ਹੀ ਤਾਂ ਆਏ ਹੋਏ ਨੇ, ਹੋਰ ਕੌਣ ਨੇ? ਫਿਰ ਪਾਤਸ਼ਾਹ ਹੋਰ ਇਸ ਗੱਲ ਤੇ ਕਿੰਨੀ ਸਖਤਾਈ ਕਰਦੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ। ਸੰਗਤ ਜੀ, ਕਿਸੇ ਨੂੰ ਪੁੱਛਣ ਦੀ ਲੋੜ ਹੈ? ਸਿਰਫ ਇਹ ਵੀ ਅਸੀਂ ਜਦੋਂ ਪੜ੍ਹਦੇ ਹਾਂ ਅਸੀਂ ਭੱਜਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਫਟਾਫਟ ਪਾਠ ਪੂਰਾ ਕਰਨਾ। ਨਾ ਕਰਨ ਨਾਲੋਂ ਪੂਰਾ ਕਰਨਾ ਜ਼ਰੂਰੀ ਹੈ, ਸੰਪੂਰਨ ਕਰਨਾ, ਨੇਮ ਕਰਨਾ ਜ਼ਰੂਰੀ ਹੈ, ਪਰ ਜੇ ਤੁਸੀਂ ਜਿਹੜਾ ਪਿਆਰ ਨਾਲ ਕਰੋ ਜੀ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜਿਹੜੇ ਸਤਿਗੁਰੂ ਦੀ ਸ਼ਰਣੀ ਨਹੀਂ ਪਏ, ਜਿਹੜੇ ਸੰਗਤ ਵਿੱਚ ਨਹੀਂ ਆਏ। ਪਾਤਸ਼ਾਹ ਕਹਿੰਦੇ ਨੇ ਤ੍ਰਿਗ ਜੀਵੇ, ਤ੍ਰਿਗ ਜੀਵੇ, ਤ੍ਰਿਗ ਜੀਵਾਸ। ਉਹਨਾਂ ਦੇ ਜੀਵਨ ਨੂੰ, ਉਹਦੇ ਉਹਨਾਂ ਦੇ ਜੀਵਨ ਨੂੰ ਲਾਨਤ ਹੈ, ਫਿਟਕਾਰ ਹੈ। ਇੰਨੀ ਸਖਤ ਭਾਸ਼ਾ ਪਾਤਸ਼ਾਹ ਚੌਥੇ ਪਾਤਸ਼ਾਹ ਨੇ ਵਰਤੀ ਹੈ। ਜਦੋਂ ਨਾਮ ਤੋਂ ਟੁੱਟਦੇ ਹਾਂ, ਸੰਗਤ ਤੋਂ ਟੁੱਟਦੇ ਹਾਂ, ਸੰਗਤ ਵਿੱਚ ਨਹੀਂ ਜਾਂਦੇ, ਸਮਝਿਆ ਕਰੀਏ ਸਾਡੇ ਲਈ ਇਹ ਸ਼ਬਦ ਹੈ, ਤ੍ਰਿਗ ਜੀਵੇ, ਤ੍ਰਿਗ ਜੀਵਾਸ। ਕਿਹੜੇ? ਜਿਹੜੇ ਸਤਿਗੁਰੂ ਦੀ ਸ਼ਰਣੀ ਨਹੀਂ ਆਏ, ਜਿਹੜੇ ਸੰਗਤ ਨਹੀਂ ਕਰਦੇ। ਹੁਣ ਅੱਗੇ ਹੈ ਇਹਦਾ ਉਲਟਾ ਪਾਤਸ਼ਾਹ ਫਰਮਾਨ ਕਰਦੇ ਨੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ। ਪਹਿਲਾਂ ਸੀ ਜਿਹੜੇ ਸੰਗਤ ਵਿੱਚ ਨਹੀਂ ਆਏ, ਹੁਣ ਹੈਗਾ ਜਿਹਨਾਂ ਸੇਵਕਾਂ ਨੇ ਸੰਗਤ ਪਾ ਲਈ। ਸਤਿਗੁਰ ਸੰਗਤ ਪਾਈ, ਸਤਿਗੁਰੂ ਦੀ ਸੰਗਤ ਪਾ ਲਈ। ਪਾਤਸ਼ਾਹ ਕਹਿੰਦੇ ਨੇ ਤਿੰਨ ਤੁਰ ਮਸਤਕ ਲਿਖਿਆ ਲਿਖਾਸ। ਉਹਨਾਂ ਦੇ ਤੁਰ ਤੋਂ ਹੀ ਉਹਨਾਂ ਦੇ ਮਸਤਕ ਦੇ ਉੱਤੇ ਲੇਖ ਲਿਖੇ ਹੋਏ ਸੀ ਜਿਹੜੇ ਉੱਗੜ ਪਏ ਨੇ, ਉਹਨਾਂ ਨੂੰ ਸਤਿਗੁਰੂ ਦੀ ਸੰਗਤ ਮਿਲ ਗਈ। ਤੇ ਪਾਤਸ਼ਾਹ ਕਹਿੰਦੇ ਨੇ ਧੰਨ ਧੰਨ ਸਤ ਸੰਗਤ, ਧੰਨ ਧੰਨ ਸਤ ਸੰਗਤ, ਜਿਤ ਹਰ ਰਸ ਪਾਇਆ। ਆਪ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਵਾਹ ਜੀ ਵਾਹ, 303 ਪਰਿਵਾਰ ਜੁੜ ਗਏ ਜੀ ਅੱਜ, 300 ਦਾ ਨੰਬਰ ਵੀ ਕ੍ਰੋਸ ਹੋ ਗਿਆ ਜੀ ਅੱਜ। ਆਪ ਸਾਰੇ ਨਵੇਂ ਜੁੜਿਆਂ ਨੂੰ ਸਵਾਗਤ। ਆਪ ਦੀ ਕਿਰਪਾ ਦੇ ਨਾਲ ਮੈਂ ਪਾਤਸ਼ਾਹ ਅੱਗੇ ਬਖਸ਼ਿਸ਼ ਕਰਦਾ, ਜੇ ਇਸ ਸੰਗਤ ਨਾਲ ਹੀ ਅਸੀਂ ਹਰ ਰਸ ਪਾ ਲਈਏ ਤੇ ਇਹ ਸੰਗਤ ਧੰਨ ਹੋ ਜਾਏਗੀ। ਧੰਨ ਧੰਨ ਸਤ ਸੰਗਤ, ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਕਾਸ਼। ਪਾਤਸ਼ਾਹ ਕਹਿੰਦੇ ਨੇ ਜਿਹੜੇ ਗੁਰਮੁਖਾਂ ਨੂੰ ਮਿਲ ਕੇ ਪਰਮਾਤਮਾ ਦਾ ਨਾਮ ਪ੍ਰਗਟ ਹੋ ਜਾਂਦਾ ਹੈ, ਆਓ ਆਪਾਂ ਐਸੀ ਸੰਗਤ ਕਰੀਏ, ਐਸਾ ਨਾਮ ਜਪੀਏ, ਐਸੇ ਪਰਮਾਤਮਾ ਦੇ ਗੁਣ ਗਾਈਏ ਕਿ ਸਾਡੇ ਅੰਦਰ ਵੀ ਪਾਤਸ਼ਾਹ ਦੀ ਬਖਸ਼ਿਸ਼ ਹੋ ਜਾਏ। ਇੱਕ ਇੱਕ ਜੀਵੜਾ, ਅਸੀਂ ਕਹਿੰਦੇ ਇੱਕ ਸਾਲ ਮੈਂ ਖੁਸ਼ ਰਿਹਾ, ਇੱਕ ਮਹੀਨਾ ਮੈਂ ਖੁਸ਼ ਰਿਹਾ, ਇੱਕ ਹਫ਼ਤਾ ਖੁਸ਼ ਰਿਹਾ, ਇੱਕ ਦਿਨ ਮੇਰਾ ਵਧੀਆ ਬੀਤਿਆ, ਪਰ ਨਹੀਂ, ਇਹ ਦਿਨਾਂ ਵਾਲੀ ਖੇਡ ਤੇ ਬੜੀ ਪਿੱਛੇ ਰਹਿ ਗਈ। ਪਾਤਸ਼ਾਹ ਨੇ ਕਿਹਾ ਸਵਾਸ ਸਵਾਸ ਤੇਰਾ ਖਿੜਾਓ ਹੈ, ਹਰ ਪਲ ਤੇਰੇ ਅੰਦਰ ਖਿੜਾਓ ਬਣਿਆ ਰਹੇ, ਹਰ ਪਲ ਤੂੰ ਉਹਦੇ ਨਾਲ ਜੁੜਿਆ ਰਹੇ ਤੇ ਜਿਹੜਾ ਜੁੜਿਆ ਰਹੇਗਾ ਉਹ ਖਿੜਿਆ ਰਹੇਗਾ। ਪਾਤਸ਼ਾਹ ਬਖਸ਼ਿਸ਼ ਕਰਨ, ਬਹੁਤ ਪਿਆਰੇ ਤੁਹਾਡੇ ਵਿਚਾਰ ਤੁਸੀਂ ਕਰ ਰਹੇ ਹੋ ਬੜੇ ਚੈਟ ਰਾਹੀਂ। ਸੋ ਇੱਥੇ ਹੀ ਅੱਜ ਦੇ ਰਹਿਰਾਸ ਰਤਨ ਵਿਚਾਰ ਦੀ ਸਮਾਪਤੀ ਹੈ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪਹਿਲਾਂ ਹੁਣ ਥੋੜ੍ਹੀ ਦੇਰ ਲਈ ਸਾਡੇ ਨਾਲ ਕਰਨਾਟਕ ਤੋਂ ਡਾਕਟਰ ਜਸਪ੍ਰੀਤ ਸਿੰਘ ਜੀ ਜੁੜੇ ਹੋਏ ਹਨ, ਹਾਂਜੀ ਮਨੀਪਾਲ ਤੋਂ। ਇੱਥੇ ਬਹੁਤ ਵੱਡਾ ਇੱਕ ਹੋਸਪਿਟਲ ਹੈ, ਬੜਾ ਮੈਡੀਕਲ ਦਾ ਕਾਲਜ ਹੈ, ਬਹੁਤ ਜਿਹੜੇ ਡਾਕਟਰੀ ਪੜ੍ਹਦੇ ਨੇ ਉਹਨਾਂ ਲਈ ਜਿਵੇਂ ਆਈ ਆਈ ਟੀ ਹੈ ਉਸਦੇ
ਬਰਾਬਰ ਤੋਂ ਵੀ ਮੈਂ ਕਹਾਂਗਾ ਵੱਡਾ ਇੰਸਟੀਚਿਊਟ ਮਨੀਪਾਲ ਦਾ ਬੜਾ ਅਸੀਂ ਨਾਮ ਸੁਣਦੇ ਆਏ ਹਾਂ, ਕਦੇ ਹਾਲੇ ਜਾਣ ਦਾ ਮੌਕਾ ਨਹੀਂ ਮਿਲਿਆ। ਉੱਥੇ ਡਾਕਟਰ ਸਾਹਿਬ ਡਾਕਟਰ ਜਸਪ੍ਰੀਤ ਸਿੰਘ ਦਿਲ, ਡਾਕਟਰ ਦਿਲਜੀਤ ਸਿੰਘ ਦਿਲ ਦੇ ਇਸ ਪੁੱਤਰ ਹਨ, ਔਰ ਇਹਨਾਂ ਦੇ ਨਿਊਰੋ ਸਰਜਨ ਨੇ ਵਾਹਿਗੁਰੂ ਜੀ, ਨਿਊਰੋ ਸਰਜਨ, ਕਿੰਨੀ ਇਹਨਾਂ ਨੇ ਪੜ੍ਹਾਈ ਕੀਤੀ ਹੋਏਗੀ ਤੇ ਇਹਨਾਂ ਨੇ ਮਨੁੱਖ ਦਾ ਸਾਡਾ ਸਾਰਿਆਂ ਦਾ ਦਿਮਾਗ ਖੋਲ ਕੇ ਦੇਖਿਆ ਹੋਇਆ ਅੰਦਰ ਕਿਵੇਂ ਕਿਵੇਂ ਕੰਮ ਹੁੰਦਾ ਹੈ। ਔਰ ਨਿਊਰੋ ਸਰਜਨ ਇੰਨੀ ਪੜ੍ਹਾਈ ਦੇ ਬਾਵਜੂਦ ਇਹ ਗੁਰੂ ਨਾਲ, ਪੰਥ ਨਾਲ, ਸਮਾਜ ਨਾਲ ਜੁੜੇ ਹੋਏ ਹਨ। ਪਾਤਸ਼ਾਹ ਦੀ ਐਸੀ ਬਖਸ਼ਿਸ਼ ਹੈ, ਮੈਂ ਤੁਹਾਨੂੰ ਸੱਚੀ ਦੱਸਾਂ, ਪਤਾ ਨੀ ਮੇਰੇ ਨਾਲ ਨਾਰਾਜ਼ ਨਾ ਹੋ ਜਾਣ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆ ਕੇ ਲੁਧਿਆਣੇ ਸੈਟਲ ਹੋਵੋ। ਇਹ ਕਹਿੰਦੇ ਨੇ ਜੀ ਪੰਜਾਬ ਦਾ ਸਿਸਟਮ ਐਸਾ ਹੈ ਵੀ ਇੱਥੇ ਦੇ ਜਿਹੜੇ ਹੋਸਪਿਟਲ ਔਰ ਸਾਰਾ ਸਿਸਟਮ ਇਹ ਬਣ ਗਿਆ ਵੀ ਤੁਸੀਂ ਮਰੀਜ਼ ਵੱਧ ਤੋਂ ਵੱਧ ਲੈ ਕੇ ਆਓ, ਜਿੰਨੇ ਮਰੀਜ਼ ਵੱਧ ਲਿਆਓਗੇ ਉਹਦੇ ਚ ਤੁਹਾਨੂੰ ਕਮਿਸ਼ਨ ਮਿਲੇਗੀ। ਭਾਵ ਜੇ ਮਰੀਜ਼ ਨੂੰ ਨਹੀਂ ਵੀ ਕਿਸੇ ਓਪਰੇਸ਼ਨ ਦੀ ਲੋੜ, ਟੈਸਟ ਦੀ ਲੋੜ, ਲਿਖਾਓ, ਕਰਾਓ ਤੇ ਕਮਿਸ਼ਨ ਲਵੋ। ਕਹਿੰਦੇ ਨੇ ਮੈਂ ਇਹੋ ਜੀ ਕਮਾਈ ਨਹੀਂ ਲੈਣੀ। ਕੈਸੇ ਰੱਜੇ ਹੋਏ ਆ ਡਾਕਟਰ ਸਾਹਿਬ ਨੇ, ਵਾਹਿਗੁਰੂ ਬਖਸ਼ਿਸ਼ ਕਰੇ। ਅਸੀਂ ਇਹਨਾਂ ਲਈ ਵੀ ਅਰਦਾਸ ਕਰੀਏ, ਆਓ ਅੱਜ ਇਹਨਾਂ ਦੇ ਵਿਚਾਰ ਸੁਣੀਏ। ਡਾਕਟਰ ਜਸਪ੍ਰੀਤ ਸਿੰਘ ਜੀ ਸਾਡੇ ਨਾਲ, ਜਿਹੜੀ ਜਾਤ ਪਾਤ ਹੈ ਸਾਡੇ ਚ, ਕਾਸਟਿਜ਼ਮ ਆਇਆ ਹੋਇਆ ਹੈ, ਸਿੱਖੀ ਵਿੱਚ ਨਹੀਂ ਹੈ ਪਰ ਸਿੱਖਾਂ ਵਿੱਚ ਹੈ, ਉਹਨੂੰ ਅਸੀਂ ਕਿਵੇਂ ਦੂਰ ਕਰਨਾ ਹੈ। ਡਾਕਟਰ ਜਸਪ੍ਰੀਤ ਸਿੰਘ, ਇਹਨਾਂ ਦੇ ਨਾਲ ਇਹਨਾਂ ਦੇ ਸਰਦਾਰਨੀ ਸਾਹਿਬਾ ਡਾਕਟਰ ਸੁਮੀਤ ਕੌਰ ਜੀ, ਇਹਨਾਂ ਦੀ ਵਾਹਿਗੁਰੂ ਜੀ ਕੀ ਫਤਿਹ, ਸਵਾਗਤ ਹੈ ਜੀ ਆਪ ਜੀ ਦਾ। ਹਾਂਜੀ ਡਾਕਟਰ ਸਾਹਿਬ, ਸਾਰੇ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦਾ ਵਿਸ਼ਾ ਜਿਹੜਾ ਜਿਹਦੇ ਉੱਤੇ ਬੋਲਣ ਜਾ ਰਿਹਾ ਉਹ ਹੈ ਜੀ ਸਿੱਖਸ ਐਂਡ ਕਾਸਟਿਜ਼ਮ। ਇਹ ਦੋ ਚੀਜ਼ਾਂ ਮੇਰੇ ਦਿਮਾਗ 'ਚ ਕਿਉਂ ਆਈਆਂ ਜੀ, ਕਿਉਂਕਿ ਇੱਕ ਤਾਂ ਆਪਾਂ ਜੇ ਪੰਜਾਬ ਨੂੰ ਛੱਡ ਕੇ, ਜਿਵੇਂ ਮੈਂ ਕਰਨਾਟਕਾ ਦੇ ਵਿੱਚ ਰਹਿੰਦਾ, ਸਾਊਥ ਇੰਡੀਆ ਦੇ ਵਿੱਚ ਕਾਸਟ ਦਾ ਬਹੁਤ ਜ਼ਿਆਦਾ ਜ਼ੋਰ ਹੈ, ਸਾਰੇ ਲੋਕ ਇਹਨੂੰ ਐਕਸੈਪਟ ਕਰਦੇ ਨੇ ਅਤੇ ਇਹ ਉਹਨਾਂ ਦੀ ਪਾਰਟ ਆਫ ਲਾਈਫ ਹੈਗੀ ਹੈ। ਅਤੇ ਜਦੋਂ ਵੀ ਕੋਈ ਕਿਤੇ ਜਾਂਦਾ ਉਹਨੂੰ ਉਹਦੀ ਪਹਿਲੀ, ਮਤਲਬ ਭਾਵੇਂ ਕੋਈ ਹੋਸਪਿਟਲ ਦੇ ਵਿੱਚ ਹੀ ਕੋਈ ਪੇਸ਼ੈਂਟ ਆਉਂਦਾ, ਉਹਦੀ ਕਾਸਟ ਪੁੱਛੀ ਜਾਂਦੀ ਹੈ। ਈਵਨ ਜਿਹੜਾ ਫਾਰਮ ਹੈ ਉਹਦੇ ਉੱਤੇ ਨਾਮ, ਉਮਰ ਅਤੇ ਅਗਲਾ ਕਾਲਮ ਕਾਸਟ ਦਾ ਹੈਗਾ ਜੀ, ਉਹਦੀ ਕਾਸਟ ਲਿਖੀ ਜਾਂਦੀ ਹੈ। ਅਤੇ ਜਦੋਂ ਕੋਈ ਵੀ ਅਸੀਂ ਕਿਤੇ ਫੰਕਸ਼ਨ ਮਿਲਦੇ ਹਾਂ, ਕਿਸੇ ਨੂੰ ਕੋਈ ਨਵਾਂ ਬੰਦਾ ਮਿਲਦਾ ਤਾਂ ਉਹਨੂੰ ਉਹਦੀ ਕਾਸਟ ਪੁੱਛੀ ਜਾਂਦੀ ਹੈ। ਜੇ ਕੋਈ ਜੂਨੀਅਰ ਕਿਸੇ ਕੰਪਨੀ ਦੇ ਵਿੱਚ ਜਾਂ ਕਿਸੇ ਹੋਸਪਿਟਲ ਜਾਂ ਕਿਤੇ ਵੀ ਕੋਈ ਜੁਆਇਨ ਕਰਦਾ, ਉਹਦੀ ਇੰਟਰੋਡਕਸ਼ਨ ਲਈ ਜਾਂਦੀ, ਉਹਦੀ ਕਾਸਟ ਪੁੱਛੀ ਜਾਂਦੀ ਹੈ। ਅਤੇ ਉਹ ਕਾਸਟ ਦੇ ਬੇਸਿਸ 'ਤੇ ਹਰ ਬੰਦਾ ਆਪਣਾ ਇੱਕ ਓਪੀਨੀਅਨ ਬਣਾਉਂਦਾ ਉਸ ਬੰਦੇ ਦੇ ਉੱਤੇ, ਉਹਦੇ ਕੰਮ ਦੇ ਉੱਪਰ। ਇਹ ਤਾਂ ਇੱਥੇ ਹੈਗਾ। ਫਿਰ ਜਦੋਂ ਮੈਂ ਇੱਥੇ, ਇਸ ਤੋਂ ਬਾਅਦ ਜਦੋਂ ਸੋਚਿਆ ਕਿ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਆਪਣੇ ਘਰਾਂ ਦੇ ਵਿੱਚ ਕਿੱਦਾਂ ਸੀਗਾ, ਅਤੇ ਮੈਨੂੰ ਲੱਗਿਆ ਕਿ ਜੇ ਅਸੀਂ ਕਹਿ ਰਹੇ ਹਾਂ ਕਿ ਇਹ ਬਾਕੀ ਲੋਕ ਕਾਸਟਿਜ਼ਮ 'ਚ ਬਿਲੀਵ ਕਰਦੇ ਨੇ, ਅਸੀਂ ਵੀ ਉਨਾ ਹੀ ਬਿਲੀਵ ਕਰਦੇ ਹਾਂ, ਸਿਰਫ ਥੋੜ੍ਹੀ ਜਿਹੀ ਡਿਫਰੈਂਟ ਫੋਰਮ ਦੇ ਵਿੱਚ। ਉਹ ਮੈਂ ਦੱਸਾਂਗਾ ਕਿੱਦਾਂ ਅਤੇ ਕਿਉਂ। ਅਤੇ ਜੇ ਅਸੀਂ ਇਹਨੂੰ ਨਹੀਂ ਮੰਨਦੇ ਤਾਂ ਇਹਦਾ ਮਤਲਬ ਜਾਂ ਤਾਂ ਅਸੀਂ ਅੰਨੇ ਹਾਂ ਅਤੇ ਜਾਂ ਅਸੀਂ ਅੱਖਾਂ ਬੰਦ ਕਰਕੇ ਬੈਠੇ ਹੋਏ ਹਾਂ। ਅਤੇ ਆਈ ਥਿੰਕ ਇਟ ਇਜ਼ ਟਾਈਮ ਕਿ ਅਸੀਂ ਆਪ ਹੀ ਐਕਸੈਪਟ ਕਰੀਏ ਇਸ ਚੀਜ਼ ਨੂੰ, ਅਤੇ ਫਿਰ ਆਪਾਂ ਆਪਣੇ ਨੈਕਸਟ ਜਨਰੇਸ਼ਨ ਨੂੰ, ਬੱਚਿਆਂ ਨੂੰ ਦੱਸ ਸਕੀਏ ਕਿ ਇਹਦੇ ਇਹ ਕਿਉਂ ਮਾੜਾ ਅਤੇ ਇਹਨੂੰ ਇਹਦੇ ਤੋਂ ਕਿੱਦਾਂ ਉੱਪਰ ਉੱਠਿਆ ਜਾ ਸਕਦਾ। ਆਈ ਥਿੰਕ ਇਹ ਬਹੁਤ ਇੰਪੋਰਟੈਂਟ ਵਿਸ਼ੇ। ਅਸੀਂ ਮੈਂ ਹੁਣ ਸ਼ੁਰੂ ਕਰਾਂਗਾ ਜੀ। ਗੁਰੂ ਨਾਨਕ ਦੇਵ ਜੀ ਸਾਡੇ ਸਿੱਖ ਧਰਮ ਦੇ ਬਾਨੀ ਜਦੋਂ ਆਏ ਸੀਗੇ, ਉਸ ਟਾਈਮ 'ਤੇ ਭਾਰਤ ਦੇ ਵਿੱਚ ਜਿਹੜੀ ਬਹੁਤ ਸਾਰੀਆਂ ਬਿਮਾਰੀਆਂ ਸੀਗੀਆਂ, ਉਹ ਸਰੀਰਕ ਬਿਮਾਰੀਆਂ ਨਹੀਂ ਸੀਗੀਆਂ, ਉਹ ਸੋਸ਼ਲ ਬਿਮਾਰੀਆਂ ਸੀਗੀਆਂ। ਮਤਲਬ ਇੱਥੇ ਦੀ ਸੁਸਾਇਟੀ ਦੇ ਵਿੱਚ, ਇੱਥੇ ਦੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਸੀਗੇ ਕਿ ਮਤਲਬ ਲੋਕਾਂ ਦਾ ਬੁਰਾ ਹਾਲ ਸੀਗਾ। ਉਹ ਸਭ ਬਿਮਾਰੀਆਂ ਦੇ ਵਿੱਚੋਂ ਸਭ ਤੋਂ ਜਿਹੜੀ ਵੱਡੀ ਬਿਮਾਰੀ ਸੀਗੀ ਉਸ ਟਾਈਮ 'ਤੇ, ਉਹ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਦੇਖੀ, ਉਹ ਸੀਗੀ ਕਾਸਟ ਸਿਸਟਮ ਦੀ ਬਿਮਾਰੀ। ਅਤੇ ਜਿਹੜਾ ਇੱਕ ਫੰਡਾਮੈਂਟਲ ਬੇਸਿਸ ਹੈ ਕਾਸਟ ਸਿਸਟਮ ਦਾ, ਉਹ ਇਹ ਹੈਗਾ ਕਿ ਜਿਹੜੇ ਆਲ ਮੈਨ ਆਰ ਨੋਟ ਇਕੁਅਲ, ਇਹਦਾ ਮਤਲਬ ਸਾਰੇ ਇਨਸਾਨ ਇੱਕ ਬਰਾਬਰ ਨਹੀਂ ਹੈਗੇ। ਕਾਸਟਿਜ਼ਮ ਦਾ ਬੇਸਿਕ ਫੰਡਾਮੈਂਟਲ ਇਹਦੇ ਉੱਤੇ ਖੜੀ ਹੈ ਕਾਸਟ ਸਿਸਟਮ, ਕਿ ਸਾਰੇ ਬੰਦੇ ਇੱਕ ਬਰਾਬਰ ਨਹੀਂ ਨੇ। ਅਤੇ ਇਹ ਕਾਸਟ ਕਿਹਨੇ ਬਣਾਈ ਹੈ, ਇਹ ਕਹਿੰਦੇ ਕਿ ਰੱਬ ਨੇ ਬਣਾਈ ਹੈ। ਗੋਡ ਇਜ਼ ਦਾ ਆਥਰ ਆਫ ਦਿਸ ਇਨਇਕੁਐਲਿਟੀ। ਇਹ ਹਿੰਦੂ ਧਰਮ ਦਾ ਮੰਨਣਾ ਕਿ ਰੱਬ ਨੇ ਜਾਂ ਜੋ ਵੀ ਉਹਨਾਂ ਦਾ ਜਿਹਨੂੰ ਉਹ ਮੰਨਦੇ ਨੇ, ਬ੍ਰਹਮਾ ਨੇ, ਉਹਨੇ ਹੀ ਕਾਸਟ ਸਿਸਟਮ ਬਣਾਈ ਹੈ ਅਤੇ ਸਾਰੇ ਬੰਦੇ ਉਹਨੇ ਬਰਾਬਰ ਨਹੀਂ ਬਣਾਏ। ਹੁਣ ਗੁਰੂ ਨਾਨਕ ਦੇਵ ਜੀ ਨੇ ਇਸ ਨੂੰ ਬਿਲਕੁਲ ਨਕਾਰ ਦਿੱਤਾ। ਅਤੇ ਅੱਜ ਜਦੋਂ ਆਪਾਂ ਦੇਖਦੇ ਹਾਂ, ਹਾਲੇ ਵੀ ਉਹ ਬੋਲਬਾਲਾ ਹੈਗਾ ਸਿੱਖਾਂ ਦੇ ਵਿੱਚ ਵੀ। ਹੁਣ ਜੋ ਮੈਂ ਅੱਗੇ ਬੋਲਾਂਗਾ ਉਹਦੇ ਬਾਰੇ, ਮੇ ਬੀ ਕਈ ਲੋਕਾਂ ਨੂੰ ਮੇਰੀ ਗੱਲ ਥੋੜ੍ਹੀ ਬੁਰੀ ਵੀ ਲੱਗੇ, ਉਹਦੇ ਲਈ ਮੈਂ ਹੁਣੇ ਹੀ ਪਹਿਲਾਂ ਹੀ ਖਿਮਾ ਚਾਹੁੰਦਾ ਜੀ। ਪਰ ਹੁਣ ਮੈਂ ਜੋ ਵੀ ਬੋਲਾਂਗਾ ਉਹਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਉਦਾਹਰਣਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਨੇ ਅਤੇ ਦਸਮ ਗ੍ਰੰਥ ਵਿੱਚੋਂ ਹੀ ਲੈ ਕੇ ਮੈਂ ਬੋਲਾਂਗਾ ਜੀ। ਅਤੇ
ਮੈਂ ਮੇਰੀ ਰਿਕੁਐਸਟ ਹੈਗੀ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਅਸੀਂ ਕਾਸਟ ਸਿਸਟਮ ਬਾਰੇ ਜਾਣੂ ਕਰਾਈਏ, ਉਹਨਾਂ ਨੂੰ ਦੱਸੀਏ, ਤਾਂ ਹੀ ਉਹ ਇਸ ਤੋਂ ਬਚ ਸਕਦੇ ਨੇ। ਜੇ ਅਸੀਂ ਚੁੱਪ ਰਵਾਂਗੇ ਤੇ ਫਿਰ ਉਹ ਅਸੀਂ ਇਸ ਚ ਬਚ ਨਹੀਂ ਸਕਦੇ। ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ, ਵਟ ਇਜ਼ ਕਾਸਟ? ਇਹ ਕਾਸਟ ਹੈ ਕੀ? ਇਹ ਇੱਕ ਫਾਰਮ ਆਫ ਸੋਸ਼ਲ ਡਿਵੀਜ਼ਨ ਆਫ ਸੋਸਾਇਟੀ ਹੈ, ਵਿਚ ਇਜ਼ ਬੇਸਡ ਔਨ ਪਿਊਰਿਟੀ ਤੇ ਪੋਲਿਊਸ਼ਨ, ਮਤਲਬ ਚੰਗਾਈ ਤੇ ਬੁਰਾਈ ਦੇ ਹਿਸਾਬ ਦੇ ਨਾਲ ਉਹਨਾਂ ਨੇ ਸੋਸਾਇਟੀ ਨੂੰ ਡਿਵਾਈਡ ਕੀਤਾ ਵੀ ਚੰਗੇ ਲੋਕ ਤੇ ਸਾਫ਼ ਲੋਕ ਤੇ ਪਿਓਰ ਲੋਕ ਕਿਹੜੇ ਨੇ ਤੇ ਗੰਦੇ ਲੋਕ ਤੇ ਪੋਲੂਟਿਡ ਲੋਕ ਕਿਹੜੇ ਨੇ। ਉਸ ਬੇਸਿਸ ਦੇ ਉੱਤੇ ਜਿਹੜੀ ਡਿਵੀਜ਼ਨ ਹੈ ਸੋਸਾਇਟੀ ਦੀ, ਉਹਨੂੰ ਅਸੀਂ ਕਾਸਟ ਕਹਿੰਦੇ ਹਾਂ। ਇਹ ਕਾਸਟ ਚਾਰ ਵਰਣਾਂ ਦੇ ਵਿੱਚ ਡਿਵਾਈਡਡ ਹੈ ਜੀ। ਇਹਦੇ ਵਿੱਚ ਬ੍ਰਾਹਮਣ ਨੇ ਜਿਹੜੇ ਕਿ ਟੀਚਰ ਹੁੰਦੇ ਸੀਗੇ, ਟੀਚਰਸ ਨੇ, ਤੇ ਪ੍ਰੀਸਟ ਨੇ ਮੰਦਰਾਂ ਦੇ ਜਾਂ ਜਿਹੜੇ ਵੀ ਸਥਾਨਾਂ ਦੇ ਜਿਹੜੇ ਪੁਜਾਰੀ ਨੇ। ਨੰਬਰ ਦੋ ਤੇ ਆਉਂਦੇ ਨੇ ਜੀ ਖੱਤਰੀ ਜਾਂ ਕਸ਼ਤਰੀਏ, ਜਿਹੜੇ ਰਾਜੇ ਸੀਗੇ ਜਾਂ ਰੂਲਰ ਸੀਗੇ ਜਾਂ ਪਿੰਡਾਂ ਦੇ ਮੁਖੀ ਸੀਗੇ ਜਾਂ ਸ਼ਹਿਰਾਂ ਦੇ ਜਿਹੜੇ ਸੀਗੇ ਹਾਈ ਰੈਂਕਿੰਗ ਬੰਦੇ ਉਹ, ਪਲੱਸ ਜਿਹੜੇ ਵਾਰੀਅਰ ਜਿਹੜੇ ਜੰਗਾਂ ਲੜਾਈਆਂ ਲੜਦੇ ਸੀ ਉਹ ਖੱਤਰੀ ਸੀਗੇ। ਤੀਜੇ ਨੰਬਰ 'ਤੇ ਜੀ ਵੈਸ਼ ਨੇ, ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਸੀ, ਬਿਜ਼ਨਸ ਦਾ ਕੰਮ ਕਰਦੇ ਸੀ, ਦੁਕਾਨਾਂ ਚਲਾਉਂਦੇ ਸੀ, ਜਿੰਨੇ ਵੀ ਬਿਜ਼ਨਸ ਵਾਲੇ ਸੀ ਉਹ ਵੈਸ਼ ਸੀਗੇ। ਤੇ ਸ਼ੂਦਰ ਸੀ ਜਿਹੜੇ ਲੇਬਰ ਦਾ ਕੰਮ ਕਰਦੇ ਸੀ, ਜਿਹੜੇ ਇਹਨਾਂ ਤਿੰਨਾਂ ਦੇ ਜਿਹੜੇ ਅੰਡਰ ਜਿਹੜੇ ਕੰਮ ਕਰਦੇ ਸੀ ਉਹ ਸ਼ੂਦਰ ਸੀਗੇ। ਇੱਕ ਪੰਜਵੀਂ ਕਾਸਟ ਸੀਗੀ, ਉਹਨੂੰ ਕਾਸਟ ਸਿਸਟਮ ਤੋਂ ਬਾਹਰ ਰੱਖਿਆ ਗਿਆ ਸੀ, ਉਹਨਾਂ ਨੂੰ ਕਹਿੰਦੇ ਸੀ ਆਊਟ ਕਾਸਟ, ਮਤਲਬ ਅਛੂਤ। ਜਿਹੜੇ ਸਾਡੇ ਟੋਇਲਟ ਤੇ ਲੈਟਰੀਨ ਸਾਫ਼ ਕਰਨ ਵਾਲੇ, ਉਹਨਾਂ ਦੀ ਕੋਈ ਕਾਸਟ ਨਹੀਂ ਹੈ, ਮਤਲਬ ਉਹ ਕਹਿੰਦੇ ਵੀ ਇਨਸਾਨ ਛੱਡੋ, ਜਾਨਵਰਾਂ ਤੋਂ ਵੀ ਉਹ ਥੱਲੇ ਨੇ, ਉਹਨਾਂ ਨੂੰ ਬਾਹਰ ਹੀ ਰਹਿਣਾ ਚਾਹੀਦਾ, ਉਹ ਟੱਟੀਆਂ ਸਾਫ਼ ਕਰਨ ਵਾਲੇ। ਹੁਣ ਇਹ ਚਾਰਾਂ ਵੱਡੀਆਂ ਵਰਨਾਂ ਨੂੰ ਤਾਂ ਉਹਨਾਂ ਨੇ 3000 ਕਾਸਟ ਤੇ 25,000 ਸਬ ਕਾਸਟ ਚ ਡਿਵਾਈਡ ਕਰਤਾ, ਬੇਸਡ ਔਨ ਦੇਅਰ ਸਪੈਸਿਫਿਕ ਓਕੂਪੇਸ਼ਨ, ਮਤਲਬ ਕਿਹੜਾ ਕਿਹੜਾ ਛੋਟਾ ਛੋਟਾ ਕੰਮ ਦੇ ਹਿਸਾਬ ਨਾਲ ਵੀ ਉਹਨਾਂ ਦੀ ਡਿਵਾਈਡ ਕਰ ਦਿੱਤਾ। ਇਹ ਉਹਨਾਂ ਨੇ ਕਿਉਂ ਡਿਵਾਈਡ ਕੀਤਾ? ਇਹਦੇ ਵਿੱਚ ਸਿਰਫ ਰਿਸਟ੍ਰਿਕਸ਼ਨ ਸੀਗੀ ਕਿ ਕਿਹੜੇ ਬੰਦੇ ਕਿਹੜੀ ਕਿਹੜੀ ਕਿੱਤਾ, ਕਿਹੜਾ ਕਿਹੜਾ ਓਕੂਪੇਸ਼ਨ ਉਹ ਕਰ ਸਕਦੇ ਨੇ, ਤੇ ਉਹਦੇ ਨਾਲ ਨਾਲ ਕਿਹੜੇ ਬੰਦੇ ਕਿਹੜਾ ਕਿੱਤਾ ਨਹੀਂ ਵੀ ਕਰ ਸਕਦੇ। ਜਿਵੇਂ ਕਿ ਜਿਹੜਾ ਆਚਾਰਿਆ ਕਾਸਟ ਹੈ ਉਹ ਹੈ ਕਿ ਲੱਕੜ ਦਾ ਕੰਮ, ਮਿਸਤਰੀ ਦਾ ਕੰਮ, ਜਿਹਨੂੰ ਆਪਾਂ ਰਾਮਗੜੀਏ ਕਹਿੰਦੇ ਹਾਂ, ਤਰਖਾਣ, ਉਹ ਕਰਦੇ ਸੀਗੇ, ਉਹ ਕਾਸਟ ਸੀਗੀ। ਪਰ ਉਹ ਬੰਦੇ ਮੰਦਰ ਦੇ ਪ੍ਰੀਸਟ ਨਹੀਂ ਵੀ ਬਣ ਸਕਦੇ, ਮੰਦਰ ਦੇ ਪੁਜਾਰੀ ਨਹੀਂ ਵੀ ਬਣ ਸਕਦੇ। ਇਹ ਦੋਨੋਂ ਹੈ, ਕੀ ਕਰ ਸਕਦੇ ਆ ਤੇ ਕੀ ਨਹੀਂ ਕਰ ਸਕਦੇ, ਦੋਨੋਂ ਕਾਸਟ ਉਹਦੇ ਉੱਤੇ ਬੇਸ ਸੀਗਾ। ਹੁਣ ਇਹਦਾ ਇਫੈਕਟ ਕੀ ਹੋਇਆ ਜੀ ਸੋਸਾਇਟੀ ਦੇ ਉੱਤੇ? ਇਹਦੇ ਵਿੱਚ ਹੋਇਆ ਕਿ ਜਿਹੜੀ ਅਪਰ ਕਾਸਟ ਤੇ ਲੋਅਰ ਕਾਸਟ ਸੀਗੀਆਂ, ਜਿਹੜੇ ਉੱਚੀ ਜਾਤੀ ਤੇ ਨੀਵੀਂ ਜਾਤੀ ਵਾਲੇ, ਉਹ ਵੱਖਰੇ ਰਹਿਣ ਲੱਗ ਪਏ। ਉਹ ਇਕੱਠੇ ਨਹੀਂ ਰਹਿੰਦੇ ਸੀ, ਉਹਨਾਂ ਦੀ ਕਮਿਊਨਿਟੀ ਵੱਖਰੇ, ਉਹਨਾਂ ਦੇ ਘਰ ਵੱਖਰੇ ਸੀ, ਉਹਨਾਂ ਦਾ ਸਾਰਾ ਕੁਛ ਵੱਖਰਾ ਸੀ। ਇੱਥੋਂ ਤੱਕ ਕਿ ਉਹਨਾਂ ਦੇ ਪਾਣੀ ਦੇ ਖੂਹ ਵੀ ਵੱਖਰੇ ਹੋ ਗਏ, ਪਾਣੀ ਦਾ ਉਹੀ ਧਰਤੀ ਚੋਂ ਨਿਕਲ ਰਿਹਾ ਪਰ ਉਹ ਖੂਹ ਵੱਖਰੇ ਵੱਖਰੇ ਖੂਹਾਂ ਚੋਂ ਪਾਣੀ ਪੀਣ ਲੱਗ ਪਏ। ਜਿਹੜੇ ਬ੍ਰਾਹਮਣ ਸੀਗੇ, ਜਿਹੜੇ ਹਾਇਰ ਕਾਸਟ ਆਪਣੇ ਨੂੰ ਮੰਨਦੇ ਸੀਗੇ, ਉਹ ਨੀਵੀਂ ਜਾਤ ਵਾਲੇ ਕੋਲੋਂ ਖਾਣਾ ਜਾਂ ਪਾਣੀ ਲੈਂਦੇ ਵੀ ਨਹੀਂ ਸੀ, ਐਕਸੈਪਟ ਵੀ ਨਹੀਂ ਕਰਦੇ ਸੀਗੇ। ਜਿਹੜੇ ਵਿਆਹ ਹੁੰਦੇ ਸੀ ਉਹ ਸਿਰਫ ਆਪਣੀ ਕਾਸਟ ਵਿੱਚ ਹੀ ਹੁੰਦੇ ਸੀਗੇ। ਤੇ ਜਿਹੜੇ ਇਹ ਇੱਕ ਹੋਰ ਰੀਜ਼ਨ ਬਣ ਗਿਆ, ਜਿਹੜੀ ਅਪਰ ਕਾਸਟ ਨੂੰ ਕੁਛ ਪ੍ਰਿਵਿਲੇਜ ਮਿਲ ਗਏ, ਕੋਈ ਅੱਛੀਆਂ ਚੀਜ਼ਾਂ ਮਿਲ ਗਈਆਂ ਲਾਈਫ ਦੇ ਵਿੱਚ, ਤੇ ਜਿਹੜੀਆਂ ਲੋਅਰ ਕਾਸਟ ਨੂੰ ਰਿਪਰੈਸ ਕੀਤਾ ਗਿਆ, ਉਹਨਾਂ ਨੂੰ ਇੱਕ ਦਬਾਉਣ ਦਾ ਸਾਧਨ ਬਣ ਗਿਆ ਇਹ ਕਾਸਟ ਸਿਸਟਮ। ਇਹ ਹੈਗਾ ਜੀ ਨਟਸ਼ੈਲ ਕਿ ਆਪਾਂ ਕਿਸ ਕਾਸਟ ਸਿਸਟਮ ਤੇ ਬੈਠੇ। ਹੁਣ ਇੱਥੋਂ ਅਸੀਂ ਸੋਚ ਸਕਦੇ ਹਾਂ ਕਿ ਅੱਜ ਇਹਦੇ ਵਿੱਚ ਕੀ ਸੱਚਾਈ ਹੱਲੇ ਵੀ ਹੈਗੀ ਹੈ, ਤੇ ਬਹੁਤ ਸਾਰੀਆਂ, ਜੇ ਤੁਸੀਂ ਬੈਠ ਕੇ ਸੋਚੋਗੇ ਤੇ ਹੁਣ ਵੀ ਉਹ ਬੜੀਆਂ ਸਾਰੀਆਂ ਚੀਜ਼ਾਂ ਸੱਚ ਹੈਗੀਆਂ। 550 ਸਾਲ ਪਹਿਲਾਂ ਗੁਰੂ ਨਾਨਕ ਗੁਰੂ ਸਾਹਿਬ ਨੇ ਕੀ ਕਿਹਾ ਸੀਗਾ ਜੀ? ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਬੋ। ਇਹਦਾ ਮਤਲਬ ਕੀ ਹੈ ਕਿ ਜਿਹੜੀ ਮਨੁੱਖ ਦੀ ਜਿਹੜੀ ਜਾਤ ਹੈ ਉਹਨੂੰ ਉਹ ਇੱਕੋ ਹੀ ਹੈ। ਇਹ ਸਭ ਪਤਾ ਹੋਣ ਤੋਂ ਬਾਅਦ ਵੀ ਸਿੱਖ ਧਰਮ ਦੇ ਵਿੱਚ ਸਿਰਫ ਇੱਕ ਵਾਹਿਗੁਰੂ ਜਾਂ ਇੱਕ ਰੱਬ ਬਾਰੇ ਆਪਾਂ ਜਿਹੜੀ ਗੱਲ ਕਰਦੇ ਹਾਂ, ਉਹ ਕਰਨ ਤੋਂ ਬਾਅਦ ਵੀ, ਸਭ ਨੂੰ ਇੱਕੋ ਜਿਹਾ ਸਮਝਣ ਤੋਂ ਬਾਅਦ ਵੀ ਅਸੀਂ ਵਿਤਕਰਾ ਕਰਦੇ ਹਾਂ, ਅਸੀਂ ਮੰਨੀਏ ਜਾਂ ਨਾ ਮੰਨੀਏ। ਪਰ ਅਸੀਂ ਦੇਖ ਸਕਦੇ ਹਾਂ ਕਿ ਸਾਡਾ ਸਿੱਖ ਧਰਮ ਤੇ ਸਾਡੀ ਸਿੱਖ ਸੁਸਾਇਟੀ ਕਿੱਦਾਂ ਡਿਵਾਈਡਿਡ ਹੈਗੀ ਹੈ। ਅਸੀਂ ਆਪਣੇ ਆਲੇ ਦੁਆਲੇ ਦੇਖੀਏ, ਕਾਸਟ ਸਪੈਸਿਫਿਕ ਗੁਰਦੁਆਰੇ ਤੁਹਾਨੂੰ ਮਿਲਣਗੇ ਜੀ। ਇਹ ਰਾਮਗੜੀਆਂ ਦਾ ਗੁਰਦੁਆਰਾ ਜੀ, ਇਹ ਰਵਿਦਾਸੀਆਂ ਦਾ ਗੁਰਦੁਆਰਾ ਜੀ, ਇਹ ਇਹਨਾਂ ਦਾ ਗੁਰਦੁਆਰਾ। ਗੁਰਦੁਆਰੇ ਦੇ ਵਿੱਚ ਗੁਰੂ ਰਾਮ ਵੱਖਰੇ ਵੱਖਰੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਉਹੀ ਹੈ, ਤੇ ਫਿਰ ਅਸੀਂ ਕਿੱਦਾਂ ਕਹਿ ਦਿੱਤਾ ਵੀ ਇਹ ਇਸ ਕਾਸਟ ਦਾ ਗੁਰਦੁਆਰਾ? ਅਸੀਂ ਜੇ ਅਸੀਂ ਰਵਿਦਾਸੀ ਨਹੀਂ ਹੈਗੇ ਤਾਂ ਅਸੀਂ ਕਦੀ ਰਵਿਦਾਸੀ ਦੇ ਗੁਰਦੁਆਰੇ 'ਚ ਗਏ ਹਾਂ? ਨਹੀਂ ਗਏ। ਸ਼ਮਸ਼ਾਨ ਘਾਟ ਵੀ ਫਰਕ ਨੇ ਜੀ, ਜੇ ਆਪਾਂ ਜਰਾ ਧਿਆਨ ਨਾਲ ਦੇਖੀਏ ਪਿੰਡਾਂ ਦੇ ਵਿੱਚ ਜਾਂ ਅੰਦਰ ਜਾ ਕੇ ਕਿੱਥੇ ਕਿੱਥੇ ਸੰਸਕਾਰ ਹੁੰਦੇ ਨੇ ਜੀ, ਉਹ ਵੀ ਜਾਤ ਦੇ ਹਿਸਾਬ ਨਾਲ ਉਸ ਸ਼ਮਸ਼ਾਨ ਘਾਟ ਹੈ ਉਸ ਜਗ੍ਹਾ ਦੇ ਉੱਤੇ ਸੰਸਕਾਰ ਹੁੰਦਾ, ਸਭ ਦਾ ਸੰਸਕਾਰ ਇੱਕੋ ਜਗ੍ਹਾ ਤੇ ਵੀ ਨਹੀਂ ਹੋ ਸਕਦਾ। ਕਮਿਊਨਿਟੀ ਹਾਲ ਤੇ ਮੈਰਿਜ ਪੈਲਸ ਵੀ ਅੱਡ ਨੇ ਜੀ ਜਾਤਾਂ ਦੇ ਹਿਸਾਬ ਨਾਲ।
ਇਹ ਜੀ ਇਹ ਵਾਲੀ ਕਾਸਟ ਦਾ ਹਾਲ ਹੈ, ਇਹਨਾਂ ਦੇ ਜਿਹੜੇ ਫੰਕਸ਼ਨਸ ਨੇ ਜਾਂ ਇਹਨਾਂ ਦੇ ਜਿਹੜੇ ਮੀਟਿੰਗਸ ਨੇ ਜਾਂ ਇਹਨਾਂ ਦੇ ਵਿਆਹ ਨੇ ਜਾਂ ਜੋ ਵੀ ਨੇ, ਉਹ ਵੱਖਰੇ ਵੱਖਰੇ ਹਾਲ 'ਚ ਹੁੰਦੇ ਨੇ। ਇਹ ਸਿਰਫ ਪੰਜਾਬ 'ਚ ਹੀ ਨਹੀਂ ਹੈ, ਪੰਜਾਬ ਤੋਂ ਬਾਹਰ ਜਿਹੜੇ ਜਿੱਥੇ ਜ਼ਿਆਦਾ ਸਿੱਖਾਂ ਦੀ ਆਬਾਦੀ ਹੈਗੀ ਹੈ ਉੱਥੇ ਵੀ ਸਿੱਖਾਂ ਨੇ ਕਮਿਊਨਿਟੀ ਹਾਲ ਵੱਖਰੇ ਵੱਖਰੇ ਜਾਤ ਦੇ ਹਿਸਾਬ ਨਾਲ ਬਣਾਏ ਹੋਏ ਨੇ। ਜਦੋਂ ਕੀਰਤਨ ਕਰਨ ਲਈ ਆਪਾਂ ਰਾਗੀ ਬੁਲਾਉਂਦੇ ਹਾਂ, ਲੋਕੀ ਜਿਹੜੀ ਕਾਸਟ ਦੇ ਨੇ ਉਹ ਉਸ ਕਾਸਟ ਦੇ ਰਾਗੀ ਨੂੰ ਬੁਲਾਉਂਦੇ ਨੇ ਕੀਰਤਨ ਕਰਨ ਵਾਸਤੇ। ਇਹ ਸਾਨੂੰ ਪਤਾ ਪਰ ਅਸੀਂ ਬੋਲਦੇ ਨਹੀਂ ਇਹਦੇ ਬਾਰੇ ਕੁਛ। ਜਦੋਂ ਗੁਰਦੁਆਰਿਆਂ ਦੇ ਵਿੱਚ ਰਾਗੀਆਂ ਦੀ ਨਿਯੁਕਤੀ ਹੁੰਦੀ ਹੈ ਉੱਥੇ ਉਹਨਾਂ ਦੀ ਜਾਤ ਦੇਖੀ ਜਾਂਦੀ ਹੈ। ਗੁਰਦੁਆਰਿਆਂ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ ਜਾਂ ਈਵਨ ਸਾਡੇ ਵੈਸੇ ਪਿੰਡਾਂ ਦੀ ਇਲੈਕਸ਼ਨਾਂ, ਸ਼ਹਿਰ ਦੀ ਇਲੈਕਸ਼ਨਾਂ, ਸਟੇਟ ਦੀ ਇਲੈਕਸ਼ਨਾਂ, ਐਮ ਐਲ ਏ ਵਾਲੀਆਂ ਇਲੈਕਸ਼ਨਾਂ, ਉੱਥੇ ਟਿਕਟਾਂ ਮਿਲਦੀਆਂ ਨੇ ਜਾਂ ਜੋ ਵੀ ਕੈਂਡੀਡੇਟ ਚੁਣੇ ਜਾਂਦੇ ਨੇ ਉਹ ਆਪਣੀ ਜਾਤ ਦੇ ਆਧਾਰ 'ਤੇ ਚੁਣੇ ਜਾਂਦੇ। ਇਹ ਜਦੋਂ ਸਾਰਾ ਕੁਛ ਹੁਣ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਤੇ ਹੁਣ ਸਾਡੇ 'ਚੋਂ ਕੋਈ ਵੀ ਨਹੀਂ ਕਹਿ ਸਕਦਾ ਕਿ ਜੀ ਸਿੱਖ ਧਰਮ ਦੇ ਵਿੱਚ ਜਾਤ ਪਾਤ ਨਹੀਂ ਹੈਗੀ। ਸਿੱਖ ਧਰਮ ਦੇ ਵਿੱਚ ਜਾਤ ਪਾਤ ਉਨੀ ਹੀ ਇੰਟਰੈਂਚਡ ਹੈ ਜਿੰਨੀ ਕਿ ਹਿੰਦੂ ਧਰਮ ਦੇ ਵਿੱਚ ਸੀਗੀ ਜਾਂ ਹੁਣ ਵੀ ਹੈਗੀ। ਹੁਣ ਮੈਂ ਕੁਛ ਪੁਆਇੰਟਸ ਰੱਖਾਂਗਾ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ ਇਸ ਦੇ ਬਾਰੇ ਕੀ ਕਹਿੰਦੇ ਨੇ। ਮੈਂ ਤੁਹਾਨੂੰ ਇੱਕ ਸਕਰੀਨ ਸ਼ੇਅਰ ਕਰਾਂਗਾ ਜੀ, ਤੇ ਮੇਰੀ ਪਲੀਜ਼ ਸਕਰੀਨ ਸ਼ੇਅਰਿੰਗ ਤੁਹਾਨੂੰ ਇਨੇਬਲ ਕਰਨੀ ਪਏਗੀ। ਅਲਾਓ ਕਰਨਾ ਬੇਟਾ ਜਸਜੋਤ ਜੀ। ਹਾਂਜੀ, ਇਹ ਤੁਹਾਨੂੰ ਸਭ ਦੇ ਸਾਹਮਣੇ ਸਕਰੀਨ ਆ ਗਈ ਹੈ ਜੀ। ਵੀਰ ਜੀ ਪਲੀਜ਼ ਦੱਸੋ ਜੀ, ਤੁਹਾਨੂੰ ਸਕਰੀਨ ਨਜ਼ਰ ਆ ਰਹੀ ਹੈ ਜੀ, ਸਕਰੀਨ ਸ਼ੇਅਰ ਜਿਹੜੀ ਮੈਂ ਕੀਤੀ ਹੈ। ਹਾਂਜੀ ਹਾਂਜੀ ਆ ਰਹੀ ਹੈ ਜੀ, ਬਿਲਕੁਲ। ਸਭ ਤੋਂ ਪਹਿਲਾ ਪੁਆਇੰਟ ਮੈਂ ਲਿਖਿਆ ਜੀ ਪ੍ਰਾਈਡ ਆਫ ਕਾਸਟ। ਇਹ ਕਾਸਟ ਦੇ ਵਿੱਚ ਜਿਹੜੇ ਲੋਕਾਂ ਨੂੰ ਜਿਹੜੇ ਹਾਇਰ ਕਾਸਟ ਸੀਗੇ ਉਹਨਾਂ ਨੂੰ ਕੀ ਮਿਲ ਗਿਆ, ਉਹਨਾਂ ਨੂੰ ਇੱਕ ਮਿਲ ਗਿਆ ਕਿ ਜੇ ਮੈਂ ਉੱਚੀ ਕਾਸਟ ਦਾ ਉਹਨਾਂ 'ਚ ਹਉਮੈ ਆ ਗਈ, ਉਹਨਾਂ 'ਚ ਮੈਂ ਆ ਗਈ। ਪਹਿਲੀ ਗੱਲ ਤਾਂ ਜਿੱਥੇ ਮੈਂ ਆ ਗਈ ਉੱਥੇ ਸਿੱਖੀ ਖਤਮ ਹੋ ਜਾਂਦੀ ਹੈ, ਮੈਂ ਖਤਮ ਹੋਣ ਤੋਂ ਬਾਅਦ ਹੀ ਸਿੱਖੀ ਸ਼ੁਰੂ ਹੁੰਦੀ ਹੈ। ਇਹ ਸਾਨੂੰ ਆਪਾਂ ਇੰਨੇ ਦਿਨ ਤੋਂ ਕਲਾਸਾਂ ਅਟੈਂਡ ਕਰ ਰਹੇ ਹਾਂ, ਗੱਲ ਮੈਨੂੰ ਵੀ ਸਮਝ ਆਈ ਹੈ ਜੀ। ਤੇ ਪ੍ਰਾਈਡ ਆਫ ਕਾਸਟ ਬਾਰੇ ਗੁਰੂ ਸਾਹਿਬ ਨੇ ਕੀ ਕਿਹਾ ਜੀ, ਉਹਨਾਂ ਨੇ ਕਿਹਾ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਵਿਕਾਰਾ ਰਹਾਓ। ਇਹਦਾ ਮਤਲਬ ਵੀ ਮੂਰਖਾ ਜਾਤ ਦਾ ਗਰਬ ਨਾ ਕਰ, ਇਹ ਨਾ ਕਰਕੇ ਮੇਰੀ ਵੱਡੀ ਜਾਤ ਹੈ ਤੇ ਮੈਂ ਬੜਾ ਵੱਡਾ ਕੋਈ ਤੀਰ ਮਾਰ ਲਿਆ, ਕਿਉਂਕਿ ਇਸ ਗਰਬ ਇਹਦੇ ਉੱਤੇ ਹੀ ਬਹੁਤ ਸਾਰੇ ਤੈਨੂੰ ਵਿਕਾਰ ਮਿਲਣ ਵਾਲੇ ਹੈ। ਚਾਰੇ ਵਰਣ ਆਖੇ ਸਭ ਕੋਈ, ਬ੍ਰਹਮ ਬਿੰਦ ਤੇ ਸਭ ਉਪਤ ਹੋਈ। ਜਿਹੜੇ ਹਿੰਦੂ ਲੋਕ ਨੇ ਉਹ ਮੰਨਦੇ ਨੇ ਕਿ ਇਹ ਬ੍ਰਹਮ ਦੇ ਇੱਕ ਬਿੰਦੂ ਹੈ, ਉਹਦੇ ਵਿੱਚੋਂ ਚਾਰ ਬ੍ਰਹਮਾ ਜੀ ਜਿਹੜੇ ਉਹਨਾਂ ਦੇ ਗੋਡ ਨੇ, ਉਹਨਾਂ ਦੇ ਉਹਦੀ ਬਿੰਦੂ ਦੇ ਵਿੱਚੋਂ ਚਾਰ ਵਰਣ ਉਪਜੇ ਨੇ, ਤੇ ਜਿਹੜੇ ਉਹਦਾ ਸਭ ਤੋਂ ਉੱਚਲਾ ਵਰਣ ਸੀਗਾ ਉਹ ਬ੍ਰਾਹਮਣ ਸੀ ਤੇ ਉਹਦੇ ਥੱਲੇ ਥੱਲੇ ਕਰਦੇ ਉਹਨਾਂ ਸ਼ੂਦਰ ਆ ਜਾਂਦੇ, ਏਦਾਂ ਚਾਰ ਵਰਣ ਆਏ। ਗੁਰੂ ਸਾਹਿਬ ਕਹਿੰਦੇ ਏਦਾਂ ਨਹੀਂ ਹੈਗਾ, ਮਾਟੀ ਏਕ ਸਗਲ ਸੰਸਾਰਾ ਬਹੁ ਵਿਧ ਭਾਂਡੇ ਘੜੇ ਘੁਮਿਆਰਾ। ਜਿਵੇਂ ਮਾਟੀ ਤੋਂ ਭਾਂਡਾ ਘੁਮਿਆਰ ਭਾਂਡੇ ਬਣਾ ਰਿਹਾ, ਪੰਚ ਤੱਤ ਮਿਲ ਦੇਹੀ ਦਾ ਦੇਹੀ ਕਾ ਆਕਾਰਾ, ਘੱਟ ਵੱਧ ਕੋ ਕਰੇ ਵਿਚਾਰਾ। ਜਦੋਂ ਭਾਂਡਾ ਬਣ ਗਿਆ, ਕੁਮਾਰ ਨੇ ਬਣਾ ਲਿਆ, ਫਿਰ ਪਤਾ ਚੱਲਦਾ ਵੀ ਕਿਹੜੀ ਚੀਜ਼ ਉਹਦੇ ਵਿੱਚ ਵੱਧ ਸੀ ਤੇ ਕਿਹੜੀ ਘੱਟ ਸੀ, ਕੋਈ ਵੇਖਦਾ। ਇਹ ਉੱਦਾਂ ਇਹ ਜਾਤੀਆਂ ਏਦਾਂ ਨਹੀਂ ਨੇ ਵੀ ਵੱਖਰੀਆਂ ਵੱਖਰੀਆਂ ਨੇ, ਇਹ ਘੁਮਿਆਰ ਦੇ ਜੋ ਆਪਾਂ ਸਾਰੇ ਜਿੰਨੇ ਮਨ ਹੈਗੇ ਨੇ ਮਨੁੱਖ, ਉਹ ਸਭ ਉੱਦਾਂ ਮਿੱਟੀ ਤੇ ਪਾਣੀ ਆ, ਉਹਨੇ ਜੋ ਵੀ ਚੀਜ਼ਾਂ ਪਾਈਆਂ ਭਾਂਡੇ ਦੇ ਵਿੱਚ ਉਵੇਂ ਆ, ਕਿਹੜੀ ਵੱਧ ਹੈ ਕਿਹੜੀ ਘੱਟ ਹੈ ਸਾਨੂੰ ਨਹੀਂ ਪਤਾ। ਸੈਕਿੰਡ ਪੁਆਇੰਟ ਹੈ ਜੀ, ਡਜ਼ ਗੋਡ ਹੈਵ ਕਾਸਟ, ਕੀ ਵਾਹਿਗੁਰੂ ਜਾਂ ਰੱਬ ਦੀ ਵੀ ਕੋਈ ਜਾਤ ਹੈਗੀ ਸੀ, ਉਹਦੇ ਬਾਰੇ ਗੁਰੂ ਸਾਹਿਬ ਨੇ ਕੀ ਕਿਹਾ ਜੀ। ਵਰਣ ਜਾਤ ਚਿਹਨ ਨਹੀਂ ਕੋਈ, ਸਭ ਹੁਕਮੇ ਸ੍ਰਿਸ਼ਟ ਉਪਾਏ ਦਾ। ਮਤਲਬ ਰੱਬ ਦਾ ਕੋਈ ਰੰਗ ਨਹੀਂ ਹੈ, ਕੋਈ ਜਾਤ ਨਹੀਂ ਹੈ, ਕੋਈ ਉਹਦੇ ਮੱਥੇ ਤੇ ਕੋਈ ਨਿਸ਼ਾਨ ਨਹੀਂ ਲਾਇਆ। ਇੱਕ ਹੋਰ ਚੀਜ਼ ਜਿਹੜੀ ਆਪਾਂ ਨੂੰ ਪੰਜਾਬ 'ਚ ਨਹੀਂ ਦੇਖਣ ਨੂੰ ਮਿਲਦੀ ਪਰ ਇੱਥੇ ਸਾਊਥ ਵਿੱਚ ਬਹੁਤ ਜ਼ਿਆਦਾ ਜੀ, ਉਹ ਆਪਣੇ ਮੱਥੇ ਤੇ ਕੁਛ ਲਾਈਨਾਂ ਲਾਉਂਦੇ ਨੇ। ਪਹਿਲਾਂ ਮੈਂ ਸੋਚਦਾ ਸੀ ਵੀ ਐਵੇਂ ਹੀ ਲਾਈਨਾਂ ਲਾਉਂਦੇ ਨੇ, ਕੁਛ ਸਾਲਾਂ ਬਾਅਦ ਮੈਨੂੰ ਪਤਾ ਚੱਲਿਆ ਵੀ ਉਹ ਲਾਈਨ ਲਾਉਣ ਦਾ ਪੈਟਰਨ ਤੇ ਵੀ ਡਿਪੈਂਡ ਕਰਦਾ ਵੀ ਉਹਦੀ ਕਾਸਟ ਕੀ ਹੈ। ਉਹ ਦੂਰੋਂ ਆਉਂਦੇ ਬੰਦੇ ਨੇ ਉਹਨੇ ਤਿੰਨ ਲਾਈਨਾਂ ਲਾਈਆਂ ਕਿ ਦੋ ਲਾਈਆਂ ਕਿ ਉਹਨੇ ਐਵੇਂ ਲਾਈ ਹੈ ਕਿ ਇੱਕ ਯੂ ਬਣਾਇਆ, ਉਹਦੇ ਨਾਲ ਬਾਕੀਆਂ ਨੂੰ ਪਤਾ ਚੱਲ ਜਾਂਦਾ ਸੀ ਕਿ ਉਹਦੀ ਕਾਸਟ ਕੀ ਹੈ। ਮਤਲਬ ਬ੍ਰਾਹਮਣਾਂ ਦੇ ਵਿੱਚ ਵੀ ਉਹਨਾਂ ਦੀ ਸਭ ਕਾਸਟ ਨੇ ਉਹ ਲਾਈਨਾਂ ਦੀ ਲੈਂਥ ਤੇ ਥਿਕਨੈਸ ਤੇ ਕਿਹੜੇ ਰੰਗ ਦੀ ਲਾਈਨ ਹੈ ਤੇ ਕਿਹੜੀ ਡਾਇਰੈਕਸ਼ਨ ਦੇ ਵਿੱਚ ਲਾਈ ਹੈ, ਉਹਦੇ ਨਾਲ ਜੀ ਉਹ ਮੱਥੇ ਤੇ ਲਾਈਨਾਂ ਲਾ ਕੇ ਬੰਦੇ ਇੱਥੇ ਤੁਰੇ ਫਿਰਦੇ ਨੇ। ਆਮ ਮਤਲਬ ਪੜ੍ਹੇ ਲਿਖੇ ਡਾਕਟਰਸ ਵੀ ਮੱਥੇ ਤੇ ਲਾਈਨਾਂ ਲਾ ਕੇ ਆਉਂਦੇ ਨੇ ਹੋਸਪਿਟਲ 'ਚ, ਕਈ ਸਾਨੂੰ ਨੀ ਸਮਝ ਆਉਂਦੀ ਪਰ ਉਹਨਾਂ ਨੂੰ ਸਮਝ ਆਉਂਦੀ ਵੀ ਕਿਹੜੀ ਕਾਸਟ ਦਾ ਡਾਕਟਰ ਹੈਗਾ ਪਰਟੀਕੁਲਰ, ਜਿਹੜਾ ਵੀ ਬੰਦਾ ਕਿਹੜੀ ਕਾਸਟ ਦਾ ਉਹ ਜਿਹੜਾ। ਤੇ ਇਹ ਆਪਾਂ ਹੁਣ ਸੋਚ ਕੇ ਹੈਰਾਨ ਹੋ ਰਹੇ ਵੀ ਅੱਛਾ ਏਦਾਂ ਵੀ ਹੁੰਦਾ। ਇਹ ਗੁਰੂ ਸਾਹਿਬ ਨੂੰ ਪਤਾ ਸੀ ਤੇ ਉਹਨਾਂ ਨੇ ਉਦੋਂ ਹੀ ਲਿਖ ਦਿੱਤਾ ਜੀ ਕਿ ਉਹਦੇ ਨਾ ਹੀ ਕੋਈ ਰੱਬ ਦਾ ਕੋਈ ਰੰਗ ਹੈ, ਨਾ ਹੀ ਜਾਤ ਹੈ, ਨਾ ਹੀ ਉਹਦੇ ਮੱਥੇ ਤੇ ਕੋਈ ਮਾਰਕ ਲੱਗੇ ਨੇ, ਕੋਈ ਲਾਈਨਾਂ ਲੱਗੀਆਂ ਦੱਸਣ ਲਈ ਵੀ ਉਹ ਕਿਹੜੀ ਜਾਤ ਹੈ। ਉਹ ਆਪਣੇ ਹੁਕਮ ਦੇ ਨਾਲ
ਜਿਹੜਾ ਹੈਗਾ ਉਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ ਤੇ ਉਹ ਕੰਟਰੋਲ ਕਰਦਾ। ਤੀਜਾ ਪੁਆਇੰਟ ਹੈ ਜੀ ਇੱਥੇ ਲਿਖਿਆ ਜਿਹੜੀ ਆਤਮਾ ਹੈ, ਜੇ ਰੱਬ ਦੀ ਤਾਂ ਚਲੋ ਜਾਤ ਨਹੀਂ ਹੈ, ਸਾਡੀ ਜਾਤ ਹੈ, ਅਸੀਂ ਕੌਣ ਆ, ਅਸੀਂ ਆਤਮਾ, ਹਰ ਇਨਸਾਨ ਦੇ ਅੰਦਰ ਇੱਕ ਆਤਮਾ ਹੈਗੀ ਹੈ, ਇਸ ਆਤਮਾ ਦੀ ਵੀ ਕੋਈ ਕਾਸਟ ਹੈ, ਸੋਲ ਦੀ ਵੀ ਕੋਈ ਕਾਸਟ ਹੈ। ਗੁਰੂ ਸਾਹਿਬ ਕਹਿੰਦੇ ਨੇ ਜੀ ਆਤਮ ਰਾਮ, ਰਾਮ ਹੈ ਆਤਮ, ਹਰ ਪਾਈਏ ਸ਼ਬਦ ਵਿਚਾਰਾ ਹੈ। ਮਤਲਬ ਆਤਮਾ ਹੀ ਰੱਬ ਹੈ ਤੇ ਰੱਬ ਹੀ ਆਤਮਾ ਹੈ। ਆਤਮ ਰਾਮ, ਰਾਮ ਹੈ ਆਤਮ ਤੇ ਹਰ ਪਾਈਏ ਸ਼ਬਦ ਵਿਚਾਰਾ ਹੈ, ਮਤਲਬ ਸ਼ਬਦ ਦੀ ਵਿਚਾਰ ਕਰਕੇ ਹੀ ਹਰੀ ਦੀ ਪ੍ਰਾਪਤੀ ਹੋ ਸਕਦੀ ਹੈ, ਰੱਬ ਦੀ ਪ੍ਰਾਪਤੀ ਹੋ ਜਾਣੀ ਹੈ। ਇਹਦੇ ਵਿੱਚ ਕੋਈ ਜਾਤ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਜਾਤ ਦੀ ਕੋਈ ਕਾਸਟ, ਸਾਡੀ ਸੋਲ ਦੀ ਕੋਈ, ਆਤਮਾ ਦੀ ਕੋਈ ਕਾਸਟ ਨਹੀਂ ਹੈ। ਇਹ ਸ਼ਬਦ ਵਿਚਾਰ ਦੇ ਨਾਲ ਹੀ ਰੱਬ ਮਿਲਣਾ ਹੈ, ਕਾਸਟ ਦੇ ਨਾਲ ਨਹੀਂ ਮਿਲਣਾ। ਇਹ ਮੌਤ ਤੋਂ ਬਾਅਦ ਸਾਨੂੰ ਕਾਸਟ ਕਿਤੇ ਲੈ ਕੇ ਜਾਂਦੀ ਹੈ ਜੀ? ਚੌਥਾ ਪੁਆਇੰਟ ਜੇ ਨੋਟ ਕਰੀਏ, ਮਰਨ ਤੋਂ ਬਾਅਦ ਸਾਨੂੰ ਜਾਤ ਕਿਤੇ ਲੈ ਕੇ ਜਾ ਰਹੀ ਹੈ ਜੀ? ਕਿਉਂਕਿ ਅਸੀਂ ਕਹਿੰਦੇ ਹਾਂ ਜੀ ਇਹ ਜਾਤ ਵਾਲੇ ਦਾ ਸੰਸਕਾਰ ਇੱਥੇ ਹੋਣਾ, ਇਹ ਜਾਤ ਵਾਲੇ ਨੂੰ ਇੱਥੇ ਦੱਬਿਆ ਜਾਣਾ, ਤੇ ਇਹ ਜਾਤ ਵਾਲੇ ਦਾ ਜਿਹੜੇ ਕਿਰਿਆਕ੍ਰਮ ਦੇ ਤਰੀਕੇ ਨੇ, ਜਿਹੜੀ ਕਿਸੇ ਦੇ ਤੀਜੀ ਕਰਦੇ ਆ, ਕਿਸੇ ਦੀ ਪੰਜਵੀਂ ਕਰਦੇ ਆ, ਕੋਈ ਕਾਸਟ ਵਾਲਾ ਤੇਰਵੀਂ ਕਰਦਾ, ਕੋਈ ਦਸਵੀਂ ਕਰਦਾ, ਮਤਲਬ ਜਿਹੜਾ ਅਸੀਂ ਜਿਹੜਾ ਅੰਤਮ ਭੋ ਜਾਂ ਜੋ ਵੀ ਇਹ ਕਰਦੇ ਨੇ, ਉਹ ਵੱਖਰੇ ਵੱਖਰੇ ਦਿਨਾਂ ਤੇ ਹੁੰਦਾ ਹੈ, ਵੱਖਰੀ ਵੱਖਰੀ ਕਾਸਟ ਦੇ ਮੁਤਾਬਿਕ। ਇਹਦਾ ਮਤਲਬ ਮਰਨ ਤੋਂ ਬਾਅਦ ਵੀ ਸਾਨੂੰ ਕਾਸਟ ਕਿਤੇ ਲੈ ਕੇ ਜਾਂਦੀ ਹੈ? ਗੁਰੂ ਸਾਹਿਬ ਕਹਿੰਦੇ ਨੇ ਜੀ ਦੇਹੀ ਜਾਤ ਨਾ ਆਗੇ ਜਾਏ, ਜਿੱਥੇ ਲੇਖਾ ਮੰਗੀਏ ਤਿੱਥੇ ਛੂਟੇ ਸੱਚ ਕਮਾਏ। ਇਹ ਜਿਹੜੀ ਸਾਡੀ ਜਾਤ ਹੈ ਮਨੁੱਖ ਦੀ, ਉਹ ਸਾਨੂੰ ਅੱਗੇ ਕਿਤੇ ਲੈ ਕੇ ਜਾਣ ਵਾਲੀ ਨਹੀਂ ਹੈ। ਜਿੱਥੇ ਵੀ ਸਾਡਾ ਲੇਖਾ ਜਾ ਕੇ ਮੰਗਿਆ ਜਾਣਾ, ਉਹ ਜਿਹੜੀ ਵੀ ਜਗ੍ਹਾ ਜਿੱਥੇ ਸਾਡਾ ਲੇਖਾ ਮੰਗਿਆ ਜਾਣਾ, ਉੱਥੇ ਜਿਹੜੀ ਹੈ ਉਹ ਸੱਚ ਦੀ ਅਸੀਂ ਕਮਾਈ ਕੀ ਕੀਤੀ ਹੈ ਉਹਦਾ ਹੀ ਹਿਸਾਬ ਹੋਣਾ। ਜਿੱਥੇ ਲੇਖਾ ਮੰਗੀਏ, ਜਿੱਥੇ ਵੀ ਉੱਪਰ ਜਾ ਕੇ ਲੇਖਾ ਮੰਗਿਆ ਜਾਣਾ, ਉੱਥੇ ਜਿਹੜਾ ਕਿੱਥੇ ਛੁੱਟ ਹੈ ਸੱਚ ਕਮਾਏ, ਉੱਥੇ ਜਿਹੜਾ ਛੁਟਕਾਰਾ ਹੋਣਾ ਸੱਚ ਦੀ ਕਮਾਈ ਨਾਲ ਹੋਣਾ, ਕਿਹੜੀ ਜਾਤ ਤੋਂ ਆਏ ਉਹਦੇ ਨਾਲ ਨਹੀਂ ਹੋਣਾ। ਪੰਜਵਾਂ ਪੁਆਇੰਟ ਹੈ ਜੀ ਗੁਰਮੁਖ ਦੀ ਜਾਤ। ਗੁਰਮੁਖ ਦੀ ਕੀ ਜਾਤ ਹੈ ਜੀ, ਉਹਦੇ ਬਾਰੇ ਗੁਰੂ ਸਾਹਿਬ ਨੇ ਕੀ ਕਿਹਾ? ਹਮਰੀ ਪਤ ਸੱਚ ਨਾਉ, ਕਿ ਜਿਹੜੀ ਮੇਰੀ ਜਾਤ ਹੈ ਉਹ ਸੱਚਾ ਨਾਮ ਹੀ ਹੈ। ਨਾਮ ਜਾਤ, ਨਾਮ ਮੇਰੀ ਪਤ ਹੈ, ਨਾਮ ਮੇਰਾ ਪਰਿਵਾਰ ਹੈ। ਨਾਮ ਹੀ ਮੇਰੀ ਜਾਤ ਹੈ, ਨਾਮ ਹੀ ਮੇਰੀ ਪਤ ਹੈ, ਤੇ ਨਾਮ ਹੀ ਮੇਰੀ ਫੈਮਿਲੀ ਹੈ। ਕਿਉਂਕਿ ਜਿਹੜੀ ਜਾਤ ਹੈ ਉਹ ਫੈਮਿਲੀ ਦੇ ਨਾਲ ਚੱਲਦੀ ਹੈ। ਅਸੀਂ ਆਪਣੀ ਜਾਤ ਹਿੰਦੂ ਦੇ ਹਿਸਾਬ ਨਾਲ ਆਪਾਂ ਜਾਤ ਬਦਲ ਨਹੀਂ ਸਕਦੇ। ਜਿਹੜੀ ਸਾਡੀ ਜਾਤ ਸਾਨੂੰ ਫੈਮਿਲੀ 'ਚ ਮਿਲ ਗਈ, ਜਨਮ ਤੋਂ ਮਰਨ ਤੱਕ ਸਾਡੀ ਉਹੀ ਰਹਿਣੀ ਹੈ, ਤੇ ਜਿਹੜੇ ਸਾਡੇ ਬੱਚੇ ਵੀ ਹੋਣੇ ਉਹ ਵੀ ਜਾਤ ਬਦਲ ਨਹੀਂ ਸਕਦੇ, ਜਿਹੜੇ ਹੁਣ ਨਾ ਹਾਲੇ ਹੋਏ ਵੀ ਨਹੀਂ ਬੱਚੇ, ਉਹਨਾਂ ਨੇ ਵੀ ਉਸੇ ਜਾਤ ਵਿੱਚ ਰਹਿਣਾ। ਉਹਦੇ ਬਾਰੇ ਕਿਹਾ ਗੁਰੂ ਸਾਹਿਬ ਨੇ, ਜਿਹੜੇ ਗੁਰਮੁਖ ਨੇ, ਨਾਮ ਹੀ ਮੇਰੀ ਜਾਤ ਹੈ ਤੇ ਜਿਹੜੀ ਮੇਰੀ ਫੈਮਿਲੀ ਹੈ ਉਹ ਵੀ ਨਾਮ ਹੀ ਹੈ, ਕੋਈ ਹੋਰ ਜਾਤ ਦੇ ਹਿਸਾਬ ਨਾਲ ਮੇਰੀ ਫੈਮਿਲੀ ਨਹੀਂ ਹੈਗੀ। ਵਾਹਿਗੁਰੂ ਜੀ, ਬਹੁਤ ਵਧੀਆ ਵੀਰ ਜੀ। ਦੋ ਤਿੰਨ ਪੁਆਇੰਟ ਹੋਰ ਨੇ ਜੀ ਬਸ, ਤੇ ਛੇਵਾਂ ਪੁਆਇੰਟ ਜੇ ਪੜੋਗੇ ਜੀ ਤੇ ਮਨਮੁਖ ਦੀ ਜਾਤ ਕੀ ਹੈ? ਅੰਦੁਲਾ ਨੀਚ ਜਾਤ ਪਰਦੇਸੀ, ਖਿਨ ਆਵੇ ਤਿਲ ਜਾਵੇ। ਜਿਹੜਾ ਸਪਿਰਿਚੁਅਲੀ ਜਿਹੜਾ ਅੰਨਾ ਹੈਗਾ, ਜਿਹੜਾ ਮਨ ਕਰਕੇ ਅੰਨਾ ਹੈਗਾ, ਐਕਚੁਲੀ ਉਹੀ ਨੀਵੀਂ ਜਾਤ ਦਾ, ਉਹ ਇੱਧਰ ਉੱਧਰ ਧੱਕੇ ਖਾਂਦਾ, ਘੁੰਮਦਾ ਰਹਿੰਦਾ, ਖਿੰਨ ਵਿੱਚ ਆਉਂਦਾ ਤੇ ਚਲਾ ਜਾਂਦਾ, ਉਹਦਾ ਕੋਈ ਅੱਗੇ ਪਿੱਛੇ ਨਹੀਂ ਹੈ, ਉਹਨੂੰ ਕੋਈ ਪੁੱਛਦਾ ਨਹੀਂ ਹੈ। ਮਨਮੁਖ ਦਾ ਉਹ ਹਾਲ ਹੈ। ਤੇ ਫਿਰ ਜੇ ਆਪਾਂ ਇੰਨਾ ਕੁਛ ਪਤਾ ਕਰ ਲਿਆ ਤੇ ਫਿਰ ਅਸਲੀ ਜਾਤ ਕਿਹਦੀ ਹੈ? ਉਹਦੇ ਬਾਰੇ ਗੁਰੂ ਸਾਹਿਬ ਨੇ ਕਿਹਾ ਜੀ ਬਸਤਾ ਟੂਟੀ ਚੰਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਉਦਿਆਨ ਪਰ ਮਿੰਨਾ। ਜਿਹੜਾ ਟੁੱਟੀ ਝੋਂਪੜੀ 'ਚ ਬੈਠਾ, ਫਟੇ ਕੱਪੜੇ ਪਾ ਕੇ, ਉਹਦੀ ਕੋਈ ਉੱਚੀ ਜਾਤ ਨਹੀਂ ਹੈ, ਉਹਦੀ ਕੋਈ ਇੱਜ਼ਤ ਨਹੀਂ ਹੈ, ਇੱਧਰ ਉੱਧਰ ਭਰਮਦਾ ਪਿਆ, ਧੱਕੇ ਖਾ ਰਿਹਾ, ਖਾਣ ਪੀਣ ਨਹੀਂ ਲੱਭ ਰਿਹਾ। ਮਿੱਤਰ ਨਾ ਇੱਠ ਧਨ ਰੂਪਹੀਣ, ਕਿਛ ਸਾਕ ਨਾ ਸਿੰਨਾ, ਉਹਦਾ ਕੋਈ ਅੱਗੇ ਪਿੱਛੇ ਨਹੀਂ ਹੈ, ਉਹਦਾ ਕੋਈ ਦੋਸਤ ਨਹੀਂ ਹੈ, ਉਹਦਾ ਕੋਈ ਰਿਸ਼ਤੇਦਾਰ ਨਹੀਂ ਹੈ। ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ, ਪ੍ਰਭ ਹੋਏ ਸੁਪ੍ਰਸੰਨਾ। ਅਸਲੀ ਜਿਹੜਾ ਉਹ ਬੰਦਾ, ਉਹੀ ਦੁਨੀਆਂ ਦਾ ਰਾਜਾ ਹੈ ਜਿਹਦੇ ਮਨ ਦੇ ਵਿੱਚ ਨਾਮ ਹੈ, ਤੇ ਗੁਰੂ ਸਾਹਿਬ ਕਹਿੰਦੇ ਨੇ ਉਸਦੇ ਪੈਰਾਂ ਦੀ ਧੂੜ ਜਿਹਨੂੰ ਮਿਲ ਜਾਵੇ ਉਹਦੇ ਨਾਲ ਹੀ ਪ੍ਰਭ ਹੋਏ ਸੁਪ੍ਰਸੰਨਾ, ਜਿਹੜਾ ਪ੍ਰਭੂ ਹੈ ਉਹਦੇ ਨਾਲ ਹੀ ਪ੍ਰਸੰਨ ਹੁੰਦਾ ਹੈ। ਤੇ ਆਖਰੀ ਪੁਆਇੰਟ ਜੀ ਜਿਹੜਾ ਮੈਂ ਕਹਿਣਾ ਚਾਹਾਂਗਾ ਉਹ ਹੈਗਾ ਜੀ ਇਹਦੀ, ਇਹਦਾ ਇਲਾਜ ਕੀ ਹੈ, ਕਿਉਰ ਫਰੋਮ ਜਾਤ ਪਾਤ। ਇਹਦਾ ਅਸੀਂ ਹੁਣ ਆਪਣੇ ਬੱਚਿਆਂ ਨੂੰ ਕੀ ਇਲਾਜ ਦੱਸੀਏ? ਇਹਦਾ ਇਲਾਜ ਹੈ ਜੀ, ਗੁਰੂ ਸਾਹਿਬ ਨੇ ਉਹ ਵੀ ਦੱਸਿਆ ਹੈ,
ਜੋ ਦਿਸੈ ਸੋ ਤੇਰਾ ਰੂਪ ਜੋ ਵੀ ਮੈਨੂੰ ਦਿਸਦਾ ਹੈ ਉਹ ਤੇਰਾ ਹੀ ਰੂਪ ਹੈ ਇਹਦਾ ਮਤਲਬ ਜਿੰਨਾ ਵੀ ਆਪਾਂ ਇਨਸਾਨਾਂ ਨੂੰ ਦੇਖ ਰਹੇ ਹਾਂ ਉਹ ਕਿਸੇ ਧਰਮ ਦਾ ਹੋਵੇ ਕਿਸੇ ਜਾਤ ਦਾ ਹੋਵੇ ਉਹ ਸਭ ਸਾਨੂੰ ਉਸੇ ਦਾ ਰੂਪ ਉਹਦੇ ਵਿੱਚ ਦਿਖਣਾ ਚਾਹੀਦਾ ਕੋਈ ਹੋਰ ਜਾਤ ਜਾਂ ਕਿਸੇ ਹੋਰ ਚੀਜ਼ ਨਾਲ ਅਸੀਂ ਉਹਨੂੰ ਆਈਡੈਂਟੀਫਾਈ ਨਾ ਕਰੀਏ ਤੇ ਲਾਸਟ ਪੁਆਇੰਟ ਹੈ ਜੀ ਹਿੰਦੂ ਤੁਰਕ ਇਹ ਦਸਮ ਗ੍ਰੰਥ ਦੀ ਬਾਣੀ ਚੋਂ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਹਿੰਦੂ ਤੁਰਕ ਕੋਈ ਕੋ ਰਾਫ ਜੀ ਇਮਾਮ ਸਾਫ਼ੀ ਇਹ ਵੱਖਰੇ ਵੱਖਰੇ ਦੱਸੇ ਨੇ ਹਿੰਦੂ ਤੁਰਕ ਜਿਹੜੇ ਮੁਗਲ ਸੀਗੇ ਉਹਨਾਂ ਨੂੰ ਤੁਰਕ ਕਹਿੰਦੇ ਸੀ ਉਦੋਂ ਤੇ ਰਾਫ ਜੀ ਨੇ ਇਮਾਮ ਸਾਫ਼ੀ ਇਹ ਸਭ ਜਿਹੜੇ ਸ਼ੀਆ ਤੇ ਸੁੰਨੀ ਜਿਹੜੇ ਮੁਸਲਮਾਨਾਂ ਦੇ ਵੱਖਰੇ ਵੱਖਰੇ ਗਰੁੱਪਸ ਨੇ ਉਹ ਨੇ ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਵੋ ਇਹ ਜਿੰਨੇ ਵੀ ਹਿੰਦੂ ਨੇ ਮੁਗਲ ਨੇ ਮੁਸਲਮਾਨ ਨੇ ਸੁੰਨੀ ਨੇ ਤੇ ਸ਼ੀਆ ਨੇ ਉਹਨਾਂ ਸਭ ਨੂੰ ਅਸੀਂ ਇੱਕ ਮਾਨਵਤਾ ਇੱਕ ਮੈਨਕਾਇੰਡ ਸਮਝ ਕੇ ਚੱਲੀਏ ਗੁਰੂ ਸਾਹਿਬ ਕਹਿ ਰਹੇ ਨੇ ਕਿ ਮੈਂ ਉਹਨਾਂ ਸਾਰਿਆਂ ਨੂੰ ਇੱਕੋ ਮੈਨਕਾਇੰਡ ਇੱਕੋ ਮਨੁੱਖਤਾ ਵਾਂਗੂ ਸਭ ਨੂੰ ਸਮਝਦਾ ਹਾਂ ਤੇ ਸਾਡੀ ਵੀ ਇਹੀ ਡਿਊਟੀ ਹੈ ਕਿ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਅਸੀਂ ਸਾਰਿਆਂ ਨੂੰ ਬਿਨਾਂ ਕਿਸੇ ਦੁਆਸ਼ ਤੋਂ ਸਭ ਨੂੰ ਅਸੀਂ ਇੱਕ ਕੇ ਚੱਲੀਏ ਇਸ ਇੰਨੀ ਸੇਵਾ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੁਨਿਹਾਲ ਸ੍ਰੀ ਅਕਾਲ ਬੋਲੇ ਸੁਨਿਹਾਲ ਤਿੰਨ ਜਕਾਰੇ ਅਸੀਂ ਸਮਾਗਮ ਤੋਂ ਬਾਅਦ ਸਾਰੇ ਆਪਣੇ ਘਰਾਂ ਚ ਹੋਰ ਕੇ ਜਾਵਾਂਗੇ ਜੀ ਇਹਨਾਂ ਦੇ ਮਾਤਾ ਜੀ ਵੀ ਨਾਲ ਆ ਗਏ ਨੇ ਜੀ ਮਾਤਾ ਹਰਬੰਸ ਕੌਰ ਜੀ ਬਹੁਤ ਹੀ ਪਿਆਰੀ ਵਿਚਾਰ ਬਹੁਤ ਸੰਗਤਾਂ ਨੇ ਚੈਟ ਦੇ ਵਿੱਚ ਬੜੀ ਅਸੀਸ ਦਿੱਤੀ ਹੈ ਖਾਸ ਕਰਕੇ ਵੀਰ ਹਰਜੀਤ ਸਿੰਘ ਜੀ ਅੱਜ ਸਾਡੇ ਨਾਲ ਜੁੜੇ ਹੋਏ ਨੇ ਨਿਊਯਾਰਕ ਤੋਂ ਸਿੱਖ ਫੁਲਵਾੜੀ ਮੈਗਜ਼ੀਨ ਦੇ ਸੰਪਾਦਕ ਬੜੀ ਮਹਾਨ ਰੂਹ ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿਸੇ ਦਿਨ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ ਪਰ ਸੰਗਤ ਜੀ ਮੈਂ ਦੋ ਬੇਨਤੀਆਂ ਤੁਹਾਨੂੰ ਕਰਨਾ ਚਾਹਾਂਗਾ ਨੰਬਰ ਪਹਿਲੀ ਗੱਲ ਪਾਤਸ਼ਾਹ ਬਾਣੀ ਚ ਕਹਿੰਦੇ ਨੇ ਜਾਣੋ ਜੋਤ ਨਾ ਪੁੱਛੋ ਜਾਤੀ ਅਸੀਂ ਸਾਰੇ ਪ੍ਰਣ ਕਰ ਲਈਏ ਨਾ ਪੁੱਛੋ ਜਾਤੀ ਕਦੇ ਕਿਸੇ ਦੀ ਜਾਤ ਨਹੀਂ ਪੁੱਛਣੀ ਤੇ ਪੁੱਛਣੀ ਨਹੀਂ ਸੁੰਘਣੀ ਵੀ ਨਹੀਂ ਸੁੰਘਣੀ ਹੁੰਦਾ ਵੀ ਪੁੱਛ ਮੂੰਹ ਤੋਂ ਤਾਂ ਪੁੱਛ ਨਹੀਂ ਰਹੇ ਆਪਣੇ ਵੱਲੋਂ ਪਤਾ ਕਰਦੇ ਫਿਰਦੇ ਆ ਅੰਦਾਜ਼ਾ ਲਾਉਂਦੇ ਫਿਰਦੇ ਆ ਵੀ ਇਹ ਫਲਾਣੀ ਜਾਤ ਦਾ ਹੋਏਗਾ ਇਹ ਐਵੇਂ ਦੀਆਂ ਗੱਲਾਂ ਕਰ ਰਿਹਾ ਦਾ ਰੰਗ ਐਵੇਂ ਦਾ ਇਹ ਕੰਮ ਅਸੀਂ ਨਾ ਕਰੀਏ ਜੀ ਪਹਿਲੀ ਗੱਲ ਹੁਕਮ ਹੈ ਜਾਣੋ ਜੋਤ ਉਹਦੀ ਜੋਤ ਦੇਖੀਏ ਉਹਦੇ ਵਿਚਾਰ ਦੇਖੀਏ ਉਹਦਾ ਸੁਭਾਅ ਦੇਖੀਏ ਉਹਦੀ ਆਈਡੀਓਲੋਜੀ ਦੇਖੀਏ ਉਹਦਾ ਗੁਰੂ ਨਾਲ ਜੁੜਨਾ ਦੇਖੀਏ ਤੇ ਅਸੀਂ ਪਰਸੋਂ ਵਿਚਾਰਿਆ ਸੀ ਖਸਮ ਵਿਸਾਰੇ ਤੇ ਦੋ ਹੀ ਜਾਤਾਂ ਨੇ ਜੀ ਇੱਕ ਪਰਮਾਤਮਾ ਨਾਲ ਜੁੜੀ ਹੋਏ ਲੋਕਾਂ ਦੀ ਤੇ ਇੱਕ ਜਿਹੜੇ ਪਰਮਾਤਮਾ ਤੋਂ ਟੁੱਟੇ ਹੋਏ ਲੋਕਾਂ ਦੀ ਦੂਸਰੀ ਬੇਨਤੀ ਇਹ ਬਹੁਤ ਸਾਰੇ ਬੱਚੇ ਵੀ ਟੀਚਰਸ ਵੀ ਜੁੜੇ ਹੋਏ ਨੇ ਮੈਂ ਇੱਕ ਸੱਚੀ ਘਟਨਾ ਸੁਣਾਉਣਾ ਚਾਹੁੰਦਾ ਸਮਾਂ ਹੋਣ ਵਾਲਾ ਬੜੀ ਸੰਖੇਪ ਦੇ ਵਿੱਚ ਸੰਗਤ ਜੀ ਮੈਂ 7ਵੀਂ ਕਲਾਸ ਪੜ੍ਹਦਾ ਸੀ ਦਿੱਲੀ ਵਿੱਚ ਤੇ ਮੈਂ ਆਪਣੇ ਨਾਮ ਨਾਲ ਜਾਤ ਲਿਖਦਾ ਹੁੰਦਾ ਸੀ ਮੇਰੀ ਸਕੂਲ ਦੀਆਂ ਸਾਰੀਆਂ ਕਾਪੀਆਂ ਤੇ ਜਾਤ ਲਿਖੀ ਹੋਈ ਸੀ ਕਿਤਾਬਾਂ ਦੇ ਉੱਤੇ ਜਾਤ ਲਿਖੀ ਹੋਈ ਸੀ ਮੇਰਾ ਇੱਕ ਦੋਸਤ ਜਿਹੜਾ ਸਿੱਖ ਨਹੀਂ ਸੀ ਮੈਂ ਉਹਦੇ ਘਰ ਜਾ ਕੇ ਬਹੁਤ ਜ਼ਿਆਦਾ ਬੈਠਦਾ ਸੀ ਇਕੱਠੇ ਪੜ੍ਹਦੇ ਹੁੰਦੇ ਸੀ ਉਹਦੀ ਸਿਸਟਰ ਉਸ ਤੋਂ 2 ਸਾਲ ਵੱਡੀ ਸੀ ਹਿੰਦੀ ਬੋਲਦੇ ਸੀ ਇੱਕ ਦਿਨ ਉਹ ਮੈਨੂੰ ਕਹਿੰਦੀ ਹੈ ਭਈਆ ਆਪ ਗੁਰੂ ਗੋਬਿੰਦ ਸਿੰਘ ਜੀ ਕੇ ਸਿੱਖ ਹੋ ਮੈਂ ਬੜਾ ਹੈਰਾਨ ਹੋਇਆ ਮੈਂ ਕਿਹਾ ਵੀ ਉਹਨੂੰ ਪੁੱਛਣ ਦੀ ਕੀ ਲੋੜ ਹੈ ਮੇਰੇ ਜੂੜੇ ਤੋਂ ਮੇਰੀ ਦਸਤਾਰ ਤੋਂ ਪਤਾ ਹੀ ਲੱਗਦਾ ਤੇ ਮੈਂ ਕਿਹਾ ਹਾਂ ਹਾਂ ਤੇ ਕਹਿੰਦੇ ਵੀ ਨਹੀਂ ਮੇਰੀ ਕਲਾਸ ਮੇ ਮੇਰੀ ਇੱਕ ਫਰੈਂਡ ਪੜ੍ਹਤੀ ਹੈ ਉਹ ਨਾ ਆਪਣੇ ਨਾਮ ਕੇ ਸਾਥ ਕਾਸਟ ਨਹੀਂ ਲਿਖਤੀ ਉਹ ਕਹਿਤੀ ਹੈ ਹਮ ਗੁਰੂ ਗੋਬਿੰਦ ਸਿੰਘ ਜੀ ਕੇ ਸਿੱਖ ਹੈ ਹਮ ਆਪਣੇ ਨਾਮ ਕੇ ਸਾਥ ਕਾਸਟ ਨਹੀਂ ਲਿਖਤੇ ਤੋ ਆਪਨੇ ਤੋ ਲਿਖੀ ਹੋਈ ਹੈ ਸੰਗਤ ਜੀ ਸੱਚੀ ਜਾਨਣਾ ਮੈਨੂੰ ਇੰਨੀ ਸ਼ਰਮ ਆਈ ਇੰਨੀ ਸ਼ਰਮ ਆਈ ਮੇਰੇ ਕੋਲ ਕੋਈ ਜਵਾਬ ਹੀ ਨਹੀਂ ਸੀ ਮੈਂ ਘਰ ਆ ਕੇ ਸਾਰੀਆਂ ਕਾਪੀਆਂ ਤੇ ਜਿੱਥੇ ਮੇਰੀ ਨਾਮ ਦੇ ਨਾਲ ਸਰਬਜੀਤ ਸਿੰਘ ਅੱਗੇ ਜਿਹੜਾ ਲਿਖਿਆ ਸੀ ਨਾ ਮੈਂ ਜ਼ੋਰ ਜ਼ੋਰ ਦੀ ਉਹਨੂੰ ਮਿਟਾ ਦਿੱਤਾ ਪਰ ਮੇਰੇ ਸਰਟੀਫਿਕੇਟਾਂ ਤੇ ਲਿਖਿਆ ਹੋਇਆ ਸੀ ਮੈਂ ਉਸ ਵੇਲੇ ਉੱਦਮ ਨਹੀਂ ਕਰ ਸਕਿਆ ਉਹ ਚੱਲਦਾ ਰਿਹਾ ਮੈਂ ਅੱਜ ਮਹਿਸੂਸ ਕਰਦਾ ਕਿ ਅਸੀਂ ਸਾਰੇ ਮਾਤਾ ਪਿਤਾ ਵੀ ਸੁਚੇਤ ਹੋਈਏ ਤੇ ਬੱਚੇ ਵੀ ਸੁਚੇਤ ਹੋਈਏ ਕਿ ਅਸੀਂ ਆਪਣੇ ਨਾਵਾਂ ਨਾਲ ਜਾਤ ਨਹੀਂ ਲਿਖਣੀ ਇਹ ਪਹਿਲੀ ਗੱਲ ਹੈ
ਅੱਛਾ ਇਹ ਵੀ ਗਲਤ ਹੈ ਵੀ ਨਾਵਾਂ ਨਾਲ ਨਾ ਲਿਖੀਏ ਮਾਣ ਕਰਦੇ ਰਹੀਏ ਉਹ ਵੀ ਉਹ ਹੋਰ ਜ਼ਿਆਦਾ ਗਲਤ ਹੋ ਜਾਏਗੀ ਪਰ ਪਹਿਲੀ ਸਟੇਜ ਤੇ ਦੇਖੀਏ ਨਾ ਗੁਰੂ ਸਾਹਿਬ ਦੇ ਪੀਰੀਅਡ ਤੇ ਸਾਨੂੰ ਗੁਰੂ ਸਾਹਿਬ ਦੀਆਂ ਵੀ ਜਾਤਾਂ ਸਨ ਉਸ ਹਿਸਾਬ ਦੇ ਨਾਲ ਉਹਦਾ ਕਿਤੇ ਕਿਤੇ ਰੈਫਰੈਂਸ ਮਿਲਦਾ ਪਰ ਕੋਈ ਵੀ ਆਪਣੇ ਨਾਮ ਨਾਲ ਲਿਖਦਾ ਨਹੀਂ ਸੀ ਸੋ ਪਹਿਲੀ ਸਟੇਜ ਅਸੀਂ ਇਹ ਸ਼ੁਰੂ ਕਰੀਏ ਆਪਣੇ ਨਾਵਾਂ ਨਾਲ ਜਾਤ ਲਿਖਣੀ ਬੰਦ ਕਰੀਏ ਜਦੋਂ ਇਹ ਬੰਦ ਕਰਾਂਗੇ ਦੂਜਿਆਂ ਦੀ ਜਾਤ ਪੁੱਛਣੀ ਅੰਦਾਜ਼ਾ ਲਾਣਾ ਬੰਦ ਕਰਾਂਗੇ ਤੇ ਮੇਰੇ ਖਿਆਲ ਨਾਲ ਬਹੁਤ ਵੱਡੀ ਬਖਸ਼ਿਸ਼ ਹੋ ਜਾਏਗੀ ਇੱਕ ਗੱਲ ਮੈਨੂੰ ਹੋਰ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਤੇ ਆਪਾਂ ਮਨਾਇਆ ਹੈ ਉਦੋਂ ਇੱਕ ਵਿਚਾਰ ਆਈ ਸੀ ਕਿ ਗੁਰੂ ਨਾਨਕ ਸਾਹਿਬ ਬਾਰੇ ਭਾਈ ਗੁਰਦਾਸ ਜੀ ਵੀ ਲਿਖਦੇ ਨੇ ਹੋਰ ਵੀ ਬਾਣੀ ਵਿੱਚ ਵੀ ਆਉਂਦਾ ਹੈ ਬੜਾ ਕਮਾਲ ਦਾ ਸ਼ਬਦ ਜੇ ਫਟਾਫਟ ਲਿਖ ਲਓ ਜੀ ਆਪੋ ਆਪਣੀ ਗਿਆਨ ਗੋਲਕ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਸਾਰੀਆਂ ਗੱਲਾਂ ਜੀ ਪੇਪਰ ਦੇ ਹਿਸਾਬ ਨਾਲ ਵੀ ਮੈਂ ਹਿੰਟ ਦੇ ਰਿਹਾ ਪੇਪਰ ਲੀਕ ਕਰ ਰਿਹਾ ਜੀ ਚਾਰ ਵਰਨ ਇੱਕ ਵਰਨ ਕਰਾਇਆ ਸਾਰੇ ਬੋਲੋ ਜੀ ਘਰ ਬੈਠੇ ਵੀ ਲਿਖਦੇ ਲਿਖਦੇ ਚਾਰ ਵਰਨ ਇੱਕ ਵਰਨ ਕਰਾਇਆ ਡਾਕਟਰ ਜਸਪ੍ਰੀਤ ਸਿੰਘ ਜੀ ਨੇ ਦੱਸਿਆ ਬ੍ਰਾਹਮਣ ਖੱਤਰੀ ਵੈਸ਼ ਤੇ ਸ਼ੂਦਰ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ ਚਾਰਾਂ ਨੂੰ ਇੱਕ ਕਰ ਦਿੱਤਾ ਮੈਂ ਸੋਚਦਾ ਸੀ ਚਾਰਾਂ ਨੂੰ ਇੱਕ ਕਿਵੇਂ ਕਰਤਾ ਅੱਜ ਵੀ ਇਹ ਚਾਰ ਹੈਗੇ ਨੇ ਨਹੀਂ ਨਹੀਂ ਉਹਨਾਂ ਨੇ ਜਿਹੜੇ ਸਿੱਖ ਬਣਾਏ ਜਿਹੜੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਪਾਤਸ਼ਾਹ ਕਹਿੰਦੇ ਨੇ ਤੂੰ ਦਿਮਾਗ ਵੱਲੋਂ ਇੰਨਾ ਸੁਚੇਤ ਹੋ ਇੰਨਾ ਇੰਟੈਲੀਜੈਂਟ ਹੋ ਜਿੰਨਾ ਬ੍ਰਾਹਮਣ ਹੈ ਖੱਤਰੀ ਵਰਗਾ ਤੂੰ ਇੰਨਾ ਜ਼ਿਆਦਾ ਸਟਰੋਂਗ ਹੋ ਸਿਪਾਹੀ ਬਣ ਤੇਰੇ ਅੰਦਰ ਸਰੀਰਕ ਸ਼ਕਤੀ ਹੋਵੇ ਤੂੰ ਜੰਗ ਲੜ ਸਿਪਾਹੀ ਬਣ ਤੇ ਵੈਸ਼ ਵਾਂਗ ਤੂੰ ਵਪਾਰੀ ਬਣ ਇਹ ਬਹੁਤ ਇੰਪੋਰਟੈਂਟ ਹੈ ਅਸੀਂ ਕਹਿੰਦੇ ਹਾਂ ਵੀ ਗੁਜਰਾਤੀ ਤੇ ਮਾਰਵਾੜੀ ਬੜੇ ਵਧੀਆ ਵਪਾਰੀ ਨੇ ਸਿੱਖ ਇੰਨੇ ਵਧੀਆ ਵਪਾਰੀ ਨਹੀਂ ਸਿੱਖਾਂ ਬਾਰੇ ਕਹਿੰਦੇ ਨੇ ਟਰੱਕ ਡਰਾਈਵਰ ਨੇ ਤੇ ਟੈਕਸੀ ਡਰਾਈਵਰ ਨੇ ਡਾਕਟਰ ਇੰਦਰਜੀਤ ਸਿੰਘ ਨੇ ਪੰਜਾਬ ਐਂਡ ਸਿੰਧ ਬੈਂਕ ਬਣਾਇਆ ਤੇ ਫਿਰ ਲੋਕਾਂ ਨੂੰ ਪਤਾ ਲੱਗਿਆ ਵੀ ਨਹੀਂ ਇਹ ਤਾਂ ਬੜੇ ਤਗੜੇ ਬੈਂਕਰ ਵੀ ਨੇ ਡਾਕਟਰ ਮਨਮੋਹਨ ਸਿੰਘ ਨੇ ਸਾਡਾ ਸਿਰ ਉੱਚਾ ਕੀਤਾ ਵੀ ਇਹ ਤਾਂ ਬੜੇ ਤਗੜੇ ਸਟੇਟਸਮੈਨ ਨੇ ਇਹ ਤੇ ਬਿਨਾਂ ਪੋਲੀਟੀਸ਼ੀਅਨ ਹੁੰਦੇ ਵੀ ਪ੍ਰਾਈਮ ਮਿਨਿਸਟਰ ਬਣ ਗਏ ਦੋ ਵਾਰੀ ਇੰਨੇ ਟੁੱਟੇ ਹੋਏ ਦੇਸ਼ ਦੇ ਵਿੱਚ ਜਿਹੜੇ ਦੇਸ਼ ਵਿੱਚ ਸਿੱਖਾਂ ਨੂੰ ਅੱਤਵਾਦੀ ਕਹਿੰਦੇ ਸੀ ਉਹਨਾਂ ਦਾ ਸਿੱਖ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣ ਗਿਆ ਹਾਲਾਤ ਐਸੇ ਬਣ ਗਏ ਵੀ ਇੰਨਾ ਉਹ ਇੰਟੈਲੀਜੈਂਟ ਸੀ ਸੋ ਅਸੀਂ ਸਾਰੇ ਅੱਛਾ ਚੌਥੀ ਗੱਲ ਕਿ ਸਿੱਖ ਸ਼ੂਦਰ ਵਾਂਗ ਸੇਵਾ ਵੀ ਕਰੇ ਸੰਗਤ ਜੀ ਬੜੀ ਬਖਸ਼ਿਸ਼ ਜੇ ਬੜੀ ਬਖਸ਼ਿਸ਼ ਜੇ ਮੈਨੂੰ ਫਿਰ ਗੱਲ ਯਾਦ ਆ ਗਈ ਮੇਰਾ ਇੱਕ ਦੋਸਤ ਮੈਂ 10th-11th ਪੜ੍ਹਦਾ ਸੀ ਉਹ ਦੋਸਤ ਬੰਗਲਾ ਸਾਹਿਬ ਗੁਰਦੁਆਰੇ ਗਿਆ ਤੇ ਅਗਲੇ ਦਿਨ ਆ ਕੇ ਕਲਾਸ ਕਹਿਣ ਲੱਗਾ ਓਹੇ ਸਰਬਜੀਤ ਮੈਂ ਕੱਲ ਗੁਰਦੁਆਰਾ ਮੈਂ ਗਿਆ ਹਾਂ ਇੱਕ ਸਰਦਾਰ ਜੀ ਬੜਾ ਅੱਛਾ ਕੋਟ ਪੈਂਟ ਪਹਿਨਾ ਹੁਆ ਉਹਨੇ ਮੇਰਾ ਜੁੱਤਾ ਉਠਾ ਕੇ ਰੱਖਾ ਮੇਰੇ ਸੇ ਪੈਸੇ ਵੀ ਨਹੀਂ ਲੀਏ ਟੋਕਨ ਦੇ ਦਿਆ ਵਾਪਿਸ ਮੈਂ ਆਇਆ ਮੇਰੇ ਜੁੱਤੇ ਕੋ ਸਿਰ ਪੇ ਲਗਾ ਕੇ ਮੇਰੇ ਕੋ ਦਿਆ ਜੁੱਤਾ ਸਿੱਖ ਇੰਨੀ ਨਿਮਰਤਾ ਜਾਂ ਵੀ ਪੜ੍ਹਿਆ ਲਿਖਿਆ ਅਮੀਰ ਸਿੱਖ ਵੀ ਕਿਸੇ ਦੇ ਜੋੜੇ ਝਾੜਦਾ ਹੈ ਲੰਗਰ ਦੇ ਭਾਂਡੇ ਮਾਂਜਦੇ ਹਾਂ ਯਾਦ ਰੱਖੀਏ ਅਸੀਂ ਬ੍ਰਾਹਮਣ ਵਰਗਾ ਇੰਟੈਲੀਜੈਂਟ ਹੋਣਾ ਅਸੀਂ ਖੱਤਰੀ ਵਰਗਾ ਸਿਪਾਹੀ ਹੋਣਾ ਵੈਸ਼ ਵਰਗਾ ਬੜਾ ਵਧੀਆ ਵਪਾਰੀ ਹੋਣਾ ਤੇ ਸ਼ੂਦਰ ਵਾਂਗ ਬੜੀ ਵਧੀਆ ਸੇਵਾ ਕਰਨੀ ਹੈ ਦੁਨੀਆਂ ਦੀ ਇਹ ਹੈ ਚਾਰ ਵਰਨ ਇੱਕ ਵਰਨ ਕਰਾਇਆ ਇੱਕ ਬੜੀ ਪਿਆਰੀ ਮੂਵੀ ਆਈ ਪਰ ਉਹਨੂੰ ਬੈਨ ਕਰ ਦਿੱਤਾ ਗਿਆ ਪਿੱਛੇ ਪਰ ਤੁਹਾਨੂੰ ਯੂਟਿਊਬ ਤੇ ਥੋੜਾ ਜਿਹਾ ਉਹਦਾ ਕੋਈ ਨਾ ਕੋਈ ਸੀਨ ਜਾਂ ਉਹਦਾ ਟ੍ਰੇਲਰ ਮਿਲ ਜਾਏਗਾ ਉਹ ਮੂਵੀ ਦਾ ਨਾਮ ਜੇ ਸ਼ੂਦਰ ਤੋਂ ਖਾਲਸਾ ਸ਼ੂਦਰ ਟੂ ਖਾਲਸਾ ਸ਼ਾਇਦ ਟੂ ਹੈ ਸ਼ੂਦਰ ਟੂ ਖਾਲਸਾ ਇਹਨੂੰ ਲੱਭਣ ਦੀ ਕੋਸ਼ਿਸ਼ ਕਰਨਾ ਇਹਨਾਂ ਦੇ ਇੱਕ ਵੀਰ ਮੈਨੂੰ ਪਿਛਲੇ ਦਿਨੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਇੱਕ ਭਗਤ ਰਵਿਦਾਸ ਜੀ ਤੇ ਉੱਤੇ ਸਮਾਗਮ ਕੀਤਾ ਸੀ ਉੱਥੇ ਮਿਲੇ ਤੇ ਮੈਨੂੰ ਲੱਗਾ ਵੀ FOG ਮੂਵੀਜ਼ ਸੱਚੀ ਮੁੱਚੀ ਇਟ ਵਾਜ਼ ਏ ਸੋਸ਼ਲ ਰੈਵੋਲੂਸ਼ਨ ਡਾਕਟਰ ਜਸਪ੍ਰੀਤ ਸਿੰਘ ਜੀ ਨੇ ਸ਼ੁਰੂਆਤ ਵਿੱਚ ਹੀ ਗੱਲ ਕਹੀ ਕਿ ਕੱਲੀਆਂ ਸਪਿਰਚੁਅਲ ਨਹੀਂ ਗੁਰੂ ਸਾਹਿਬ ਨੇ ਸੋਸ਼ਲ ਬਿਮਾਰੀਆਂ ਦਾ ਵੀ ਇਲਾਜ ਕੀਤਾ ਇਹ ਕਾਸਟ ਸਿਸਟਮ ਸਾਡੇ ਸਮਾਜ ਦੀ ਬਿਮਾਰੀ ਹੈ ਅਸੀਂ ਘੱਟੋ ਘੱਟ ਪਹਿਲਾਂ ਆਪਣੀ ਕੌਮ ਵਿੱਚੋਂ ਕੱਢੀਏ ਫਿਰ ਹੌਲੀ ਹੌਲੀ ਸਾਰੇ ਸਮਾਜ ਵਿੱਚ ਸਾਨੂੰ ਇਹ ਸਫਾਈ ਕਰਨ ਦੀ ਲੋੜ ਹੈ ਜੀ ਬਹੁਤ ਬਹੁਤ ਧੰਨਵਾਦ ਡਾਕਟਰ ਜਸਪ੍ਰੀਤ ਸਿੰਘ ਜੀ ਸਤਿਗੁਰੂ ਜੀ ਆਪ ਜੀ ਤੇ ਅਪਾਰ ਬਖਸ਼ਿਸ਼ ਕਰਨ ਕਿਸੇ ਨੇ ਲਿਖਿਆ ਸੀ ਕਿ ਡਾਕਟਰ ਸਾਹਿਬ ਇੰਨੇ ਵੱਡੇ ਡਾਕਟਰ ਹੁੰਦੇ ਨਾਲ ਇੰਨਾ ਸਮਾਂ ਕੱਢ ਰਹੇ ਨੇ ਮੈਂ ਬੇਨਤੀ ਕਰਾਂਗਾ ਆਪਾਂ ਸਾਰੇ ਵੀ ਪ੍ਰਣ ਕਰੀਏ ਖਾਸ ਕਰਕੇ ਜਿੰਨੇ ਤੁਸੀਂ ਟੀਚਰ ਸਾਹਿਬਾਨ ਜੁੜੇ ਹੋ ਨਾ ਮੈਂ ਬੇਨਤੀ ਕਰਾਂਗਾ ਸਾਰੇ ਆਪਣੀਆਂ ਕਲਾਸਾਂ ਵਿੱਚ ਬੱਚਿਆਂ ਨੂੰ ਬਹੁਤ ਮਿਹਨਤ ਨਾਲ ਪੜ੍ਹਾਈਏ
ਬਹੁਤ ਵਧੀਆ ਅਸੀਂ ਆਪਣੀ ਕੌਮ ਦੀ ਤਿਆਰੀ ਕਰੀਏ, ਸਮਾਜ ਔਰ ਸਾਰੇ ਸੰਸਾਰ ਦੇ ਵਿੱਚ ਅਸੀਂ ਇਹ ਸੱਚ ਦਾ ਇਹ ਪ੍ਰਚਾਰ ਜਿਹੜਾ ਹੈ ਇਹ ਕਰਨਾ ਹੈ। ਸੋ ਬਹੁਤ ਬਹੁਤ ਧੰਨਵਾਦ। ਹਾਂਜੀ, ਟ੍ਰੇਲਰ ਹੀ ਹੈ ਜੀ ਸਿਰਫ ਇਸ ਮੂਵੀ ਦਾ, ਦਲਜੀਤ ਸਿੰਘ ਜੀ ਚਮਕੌਰ ਸਾਹਿਬ ਤੋਂ ਲਿਖ ਰਹੇ ਨੇ, ਇਸ ਮੂਵੀ ਦਾ ਟ੍ਰੇਲਰ ਹੈ ਉਹੀ ਦੇਖ ਲਈਏ ਜੀ। ਹਾਂਜੀ, ਜਸਪ੍ਰੀਤ ਸਿੰਘ ਜੀ ਕੁਛ ਕਹਿਣਾ ਚਾਹੁੰਦੇ ਨੇ ਜੀ, ਪਲੀਜ਼ ਆਓ ਜੀ। ਹਾਂਜੀ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਪੋਇਮ ਬੋਲਣਾ ਚਾਹੁੰਦਾ ਵਾਹਿਗੁਰੂ ਜੀ ਦੇ ਬਾਰੇ। ਵਾਹ ਜੀ ਵਾਹ, ਜੂਨੀਅਰ ਡਾਕਟਰ ਸਾਹਿਬ ਜੀ। ਹਾਂਜੀ। ਇੱਕ ਦੋ ਅੰਮ੍ਰਿਤ ਵੇਲੇ ਉੱਠ ਖਲੋ, ਤਿੰਨ ਚਾਰ ਵਾਹਿਗੁਰੂ ਜੀ ਦੀ ਫਤਿਹ ਉਚਾਰ, ਪੰਜ ਛੇ ਨਾਮ ਹਰੀ ਦਾ ਸਦਾ ਲੈ, ਸੱਤ ਅੱਠ ਕਰੀ ਨਾ ਮੁੱਲੋ ਤਿਲ ਮਟ, ਨੌ ਦਸ ਸਿਮਰਨ ਕਰਕੇ ਸੁਖੀ ਵਸ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਹਾਂਜੀ ਨੈਕਸਟ ਜੀ, ਨੈਕਸਟ ਪਲੀਜ਼। ਹਾਂਜੀ, ਪ੍ਰਿਤਪਾਲ ਸਿੰਘ ਬਰਗਾੜੀ ਤੋਂ, ਹਾਂਜੀ ਬੋਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਅੱਜ ਪਹਿਲੀ ਵਾਰੀ ਕਲਾਸ ਅਟੈਂਡ ਕੀਤੀ ਹੈ ਜੀ, ਸਵੇਰੇ ਵੀ ਕੀਤੀ ਤੇ ਹੁਣ ਵੀ ਜੀ, ਤੇ ਬੜਾ ਚੰਗਾ ਲੱਗਿਆ, ਮਨ ਨੂੰ ਖੁਸ਼ੀ ਹੋਈ ਜੀ। ਤੇ ਸਾਰੇ ਆਪਣਾ ਜਿਹੜੇ ਸਵੇਰੇ ਵੀ ਵਿਸ਼ਾ ਚੱਲਿਆ ਸੀ ਤੇ ਹੁਣ ਵੀ, ਜਿਹੜਾ ਇਹ ਸਭ ਤੋਂ ਵੱਡਾ ਰੋਗ ਹੈ ਜੀ, ਤੇ ਇਸ ਤੋਂ ਵੀ ਵੱਡਾ ਜਿਹੜਾ ਰੋਗ ਲੱਗਿਆ ਵਾ ਜੀ ਸਵੇਰੇ, ਜਿੱਦਾਂ ਕੋਰੋਨਾ ਵਾਇਰਸ ਦੀ ਗੱਲ ਚੱਲਦੀ ਸੀਗੀ, ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਜੀ, ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸਾਰਿਆ, ਜਿਹੜਾ ਸਾਨੂੰ ਮਰਨਾ ਯਾਦ ਆਊਗਾ, ਮਰਨਾ ਯਾਦ ਕਰਾਂਗੇ ਤੇ ਜੇ ਸਾਡੇ ਦੁਨੀਆਂ ਦੇ ਰੋਗ ਆ, ਦੁਨਿਆਵੀ ਰੋਗ ਆ, ਸਾਰੇ ਛੋਟੇ ਨੇ ਉਸ ਤੋਂ ਜੀ। ਬਹੁਤ ਧੰਨਵਾਦ, ਸਾਰੇ ਬੜੇ ਵਧਾਈ ਦੇ ਪਾਤਰ ਹੋ ਜੀ, ਸਾਰਿਆਂ ਦਾ ਫੇਰ ਤੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ। ਹਾਂਜੀ, ਹਰਜੋਤ ਸਿੰਘ ਜੀ ਪਟਿਆਲੇ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ ਸੀਗਾ ਜੀ ਅੰਕਲ। ਹਾਂਜੀ ਹਾਂਜੀ, ਜ਼ਰੂਰ ਪੁੱਛੋ ਜੀ। ਹਾਂਜੀ, ਅੱਜ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ, ਇੱਕ ਤੁੱਕ ਆਈ ਸੀਗੀ, ਸਾਧ ਸੰਗ ਦੁਸ਼ਮਣ ਸਭ ਮੀਤ। ਹਾਂਜੀ, ਤੇ ਸਿੰਘ ਤਾਂ ਜਿਵੇਂ ਸਭ ਤੋਂ ਵੱਧ ਸੰਗਤ ਕਰਦੇ ਨੇ, ਫਿਰ ਆਪਣੀ ਜਿਵੇਂ ਦੁਸ਼ਮਣੀ ਸਾਰੇ ਕੋਈ ਸਾਡੇ ਨਾਲ ਕਰਦੇ ਨੇ ਦੁਸ਼ਮਣ। ਬਹੁਤ ਵਧੀਆ ਬੇਟਾ ਜੀ, ਬਹੁਤ। ਹਰਜੋਤ ਸਿੰਘ ਜੀ, ਕੱਲ ਸਵੇਰੇ ਆਪਾਂ ਵਿਚਾਰ ਕਰਾਂਗੇ ਜੀ, ਹੈ ਠੀਕ ਹੈ ਜੀ। ਵਾਹ ਜੀ ਵਾਹ, ਧੰਨਵਾਦ ਜੀ, ਮੈਂ ਨੋਟ ਕਰ ਲਿਆ ਤੁਹਾਡਾ ਸਵਾਲ। ਹਾਂਜੀ, ਬਹੁਤ ਧੰਨਵਾਦ ਜੀ। ਹਾਂਜੀ ਨੈਕਸਟ ਜੀ, ਰੁਪਿੰਦਰ ਸਿੰਘ ਜੀ। ਮੈਂ ਜੀ, ਇਹ ਜੇ ਡਾਕਟਰ ਸਾਹਿਬ ਨੇ ਦੱਸਿਆ ਨਾ ਕਾਸਟ ਸਿਸਟਮ ਦਾ, ਸੋ ਮੈਂ ਇਹ ਦੱਸਣਾ ਚਾਹਾਂਗਾ, ਇੱਥੇ ਰਾਜਸਥਾਨ ਚ ਵੀ ਤੁਸੀਂ ਕੋਈ ਵੀ ਫਾਰਮ ਭਰਦੇ ਹੋ ਨਾ ਜਦੋਂ, ਬਾਇਓਡਾਟਾ ਹੁੰਦਾ ਤੁਹਾਡਾ, ਉਹਦੇ ਚ ਜਾਤੀ ਕਾਲਮ ਹੁੰਦਾ, ਤੇ ਰਾਦਰ ਮੈਨੂੰ ਲੱਗਦਾ ਪੰਜਾਬ ਤੋਂ ਬਾਅਦ ਸਭ ਜਗ੍ਹਾ ਇਹੀ ਕੁਛ ਹੈਗਾ। ਤੇ ਇਹਦੇ ਚ ਨਾ ਇੱਕ ਜਿਹੜੀ ਬੜੀ ਅੱਛੀ ਆਬਜ਼ਰਵੇਸ਼ਨ ਇਹ ਹੋਈ ਕਿ ਅਸੀਂ ਜਦੋਂ ਮੇਰੀ ਨੌਕਰੀ ਲੱਗੀ ਤੇ ਮੈਂ ਰਾਜਸਥਾਨ ਚ ਆਇਆ, ਤੇ ਅਸੀਂ ਇਹ ਦੇਖਿਆ ਇੱਥੇ ਆ ਕੇ ਕਿ ਅਸੀਂ ਆਪਣੀ ਆਦਤ ਅਨੁਸਾਰ ਜਾਤ ਪਾਤ ਨਹੀਂ ਸੀ ਪੁੱਛਦੇ, ਤੇ ਪੁਲਿਸ ਡਿਪਾਰਟਮੈਂਟ ਚ ਕੀ ਹੁੰਦਾ, ਬਹੁਤ ਸਾਰਾ ਸਟਾਫ ਜਿਹੜਾ ਹੁੰਦਾ ਉਹ ਮਿਕਸ ਜਾਤਾਂ ਦਾ ਹੁੰਦਾ, ਸਾਰੀਆਂ ਜਾਤਾਂ ਹੁੰਦੀਆਂ ਉਹਦੇ ਵਿੱਚ, ਤੇ ਰਾਜਸਥਾਨ ਕਿਉਂਕਿ ਇੱਥੇ ਟ੍ਰਾਈਬਲ ਏਰੀਆ ਵੀ ਹੈਗੇ ਨੇ ਕਈ, ਤੇ ਉੱਥੋਂ ਦੇ ਲੋਕ ਵੀ ਹੁੰਦੇ ਸੀ, ਤੇ ਉਹ ਮੈਨੂੰ ਆਪਣੀ ਨੌਕਰੀ ਚ ਉਹਨਾਂ ਦਾ ਬਹੁਤ ਪਿਆਰ ਤੇ ਸਾਥ ਮਿਲਿਆ, ਜਿਹਦੇ ਨਾਲ ਮੈਂ ਬਹੁਤ ਅੱਛੇ ਕੰਮ ਕਰ ਪਾਇਆ, ਜਸਟ ਬਿਕੋਜ਼ ਆਫ ਦਿਸ ਰੀਜ਼ਨ ਕਿ ਅਸੀਂ ਜਾਤ ਪਾਤ ਨਾ ਪੁੱਛਦੇ ਸੀ, ਨਾ ਅਸੀਂ ਉਹਨਾਂ ਨਾਲ ਕੁਛ ਇਹੋ ਜਿਹਾ ਡਿਸਕ੍ਰਿਮੀਨੇਟ ਕਰਦੇ ਸੀ। ਤੇ ਈਵਨ ਘਰ ਵਿੱਚ ਵੀ ਜਦੋਂ ਸਾਡੀ ਟ੍ਰਾਂਸਫਰ ਹੁੰਦੀ ਸੀ ਤਾਂ ਉਦੋਂ ਸਾਡਾ ਸਟਾਫ ਦੱਸਦਾ ਸੀਗਾ ਕਿ ਜੀ ਮੈਡਮ ਸਾਨੂੰ ਨਾ ਸਾਡਾ ਵਿਤਕਰਾ ਨੀ ਕਰਦੇ, ਭਾਂਡੇ ਸਾਡੇ ਅਲੱਗ ਨੀ ਰੱਖਦੇ, ਤੇ ਸਾਨੂੰ ਉਦੋਂ ਪਤਾ ਚੱਲਿਆ ਵੀ ਇੱਥੇ ਜਿਹੜਾ ਸੋ ਕਾਲਡ ਸ਼ੂਦਰ ਜਾਂ ਲੋ ਕਾਸਟ ਸਟਾਫ ਹੁੰਦਾ ਹੈ, ਉਹਨਾਂ ਦੇ ਭਾਂਡੇ ਤੱਕ ਅਲੱਗ ਹੁੰਦੇ ਨੇ, ਤੇ ਉਹਨਾਂ ਨੂੰ ਘਰ ਦੇ ਡਰਾਇੰਗ ਰੂਮ ਜਾਂ ਮੇਨ ਰੂਮ ਵਿੱਚ ਵੜਨ ਦੀ ਆਗਿਆ ਨੀ ਹੁੰਦੀ। ਤੇ ਇੱਕ ਵਾਰ ਕਿਸੇ ਜਗ੍ਹਾ ਦਾ ਮੈਨੂੰ ਯਾਦ ਹੈ ਸਾਡੇ ਘਰ, ਕਿਉਂਕਿ ਬਾਬਾ ਜੀ ਦਾ ਕਮਰਾ ਸੀ, ਤੇ ਉਹਦੀ ਸਫਾਈ ਵਾਸਤੇ ਜਦੋਂ ਮੈਂ ਇੱਕ ਮੁੰਡੇ ਨੂੰ ਬੁਲਾਇਆ ਵੀ ਚੱਲ ਮੇਰੀ ਹੈਲਪ ਕਰਾ ਅੰਦਰ ਆ ਕੇ ਸਫਾਈ ਦੀ, ਤੇ ਉਹ ਅੰਦਰ ਆਵੇ ਨਾ, ਤੇ ਮੈਂ ਕਿਹਾ ਕਿਆ ਬਾਤ ਹੈ ਅੰਦਰ ਕਿਉਂ ਨੀ ਆ ਰੱਖਿਆ, ਤਾਂ ਜੀ ਇਹ ਤੋਂ ਆਪਕੇ ਪੂਜਾ ਕਾ ਕਮਰਾ ਨਾ, ਹਮ ਕੈਸੇ ਅੰਦਰ ਆਏਂਗੇ ਇਸਮੇ। ਤੇ ਮੈਂ ਕਿਹਾ ਨੀ ਤੂੰ ਆ ਵੀ ਮੈਂ ਤੈਨੂੰ ਆਪਣੇ ਨਾਲ ਰੱਖ ਕੇ ਤੂੰ ਮੇਰੀ ਹੈਲਪ ਕਰਾ, ਵੀ ਦਰੀ ਚੁੱਕਣੀ ਹੈ, ਬਾਬਾ ਜੀ ਦਾ ਪਲੰਗ ਚੁੱਕਣਾ, ਤੇ ਤੂੰ ਮੇਰੀ ਹੈਲਪ ਕਰਾ, ਇੱਕ ਪਾਸਿਓਂ ਮੈਂ ਚੁੱਕਾਂ। ਤੇ ਉਹ ਕਰਕੇ ਉਸ ਤੋਂ ਬਾਅਦ ਉਹਨੇ ਬਹੁਤ ਜ਼ਿਆਦਾ ਇਸ ਗੱਲ ਦਾ ਬਹੁਤ ਸਾਰੇ ਲੋਕਾਂ ਨੂੰ ਦੱਸਿਆ ਕਿ ਮੈਂ ਸਾਹਿਬ ਦੇ ਪੂਜਾ ਦੇ ਕਮਰੇ ਦੀ ਜਾ ਕੇ ਸੇਵਾ ਕੀਤੀ ਹੈ। ਸੋ ਇਹ ਇੱਕ ਪਾਸੇ ਜਿੱਥੇ ਅਸੀਂ ਇਸ ਜਾਤ
ਆਪਣੇ ਗਲੋਂ ਲਾਣਾ ਹੈ, ਦੂਸਰੇ ਪਾਸੇ ਅਸੀਂ ਇਸਦਾ ਪ੍ਰਚਾਰ ਵੀ ਕਰਨਾ ਹੈ ਕਿ ਅਸੀਂ ਬਤੌਰ ਸਿੱਖ ਇਸ ਵਿੱਚ ਨਹੀਂ ਵਿਸ਼ਵਾਸ ਕਰਾਂਗੇ ਤੇ ਅਸੀਂ ਇਹਦਾ ਮਾਹੌਲ ਵੀ ਕ੍ਰੀਏਟ ਕਰਨਾ ਹੈ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਧੰਨਵਾਦ ਜੀ ਵਾਹਿਗੁਰੂ ਜੀ, ਬਹੁਤ ਅੱਛਾ ਜੀ। ਹਾਂਜੀ ਮਨਜੀਤ ਕੌਰ ਜੀ ਗੁਰਦਾਸਪੁਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਵਟ ਆਪ ਤੇਵਟ ਤੇਰੀ ਦਾਤ, ਇਹਦੇ ਤੋਂ ਇੱਕ ਸਟੋਰੀ ਹੈ। ਇੱਕ ਬੱਚਾ ਤੇ ਉਹਦੇ ਨਾਲ ਇੱਕ ਮਦਰ ਸ਼ੋਪ ਤੇ ਜਾਂਦੀ ਹੈ। ਉਹ ਬੱਚਾ ਬੜਾ ਹੀ ਸੋਹਣਾ ਹੁੰਦਾ। ਉਹ ਉੱਥੇ ਦੁਕਾਨ ਵਾਲਾ ਕਹਿੰਦਾ ਬੱਚੇ ਟੋਫੀ ਲੈ ਲਾ, ਉਹ ਨਹੀਂ ਲੈਂਦਾ। ਉਹ ਕਹਿੰਦਾ ਲੈ ਲਾ, ਉਹ ਬੜੀ ਕੋਸ਼ਿਸ਼ ਲੈਂਦਾ ਪਰ ਉਹ ਨਹੀਂ ਲੈਂਦਾ। ਫਿਰ ਉਹ ਕਹਿੰਦਾ ਤੁਸੀਂ ਦੇ ਦੋ। ਫਿਰ ਅੰਕਲ ਉਹਨੂੰ ਟੋਫੀਆਂ ਦੇ ਦਿੰਦੇ ਆ। ਘਰ ਆ ਕੇ ਉਹਦੀ ਮਾਂ ਉਹਨੂੰ ਕਹਿੰਦੀ ਆ ਕਿ ਤੂੰ ਖੁਦ ਟੋਫੀ ਕਿਉਂ ਨੀ ਲਈਆਂ। ਉਹ ਕਹਿੰਦਾ ਵਾ ਜੇ ਮੈਂ ਲੈਂਦਾ ਤੇ ਇੱਕ ਦੋ ਟੋਫੀਆਂ ਆਣੀਆਂ ਸੀ, ਤੇ ਜੇ ਅੰਕਲ ਦੇ ਹੁੰਦੇ ਤੇ ਕਿੰਨੀਆਂ ਸਾਰੀਆਂ ਆ ਜਾਂਦੀਆਂ। ਵਾਹ ਜੀ ਵਾਹ, ਵਲੇ ਸੁਨੇਹਾ। ਵਾਹਿਗੁਰੂ ਜੀ, ਵੱਡੇ ਜਿੰਨੇ ਆ ਓਨੀ ਉਹਨਾਂ ਦੀ ਵੱਡੀ ਬਖਸ਼ਿਸ਼ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਬੇਟੀ ਨੇ ਜੇਵਟ ਆਪ ਤੇਵਟ ਤੇਰੀ ਦਾਤ, ਸੱਚੀ ਅਸੀਂ ਛੋਟੀਆਂ ਚੀਜ਼ਾਂ ਮੰਗਦੇ ਹਾਂ ਪਰਮਾਤਮਾ ਤੋਂ, ਪਰਮਾਤਮਾ ਸਾਨੂੰ ਉਹ ਵੀ ਦੇ ਦਿੰਦਾ ਜੋ ਅਸੀਂ ਸੋਚਿਆ ਨਹੀਂ ਹੁੰਦਾ। ਸੋ ਉਹਦੇ ਤੇ ਭਰੋਸਾ ਰੱਖੀਏ, ਆਪੇ ਜਾਣਾ ਆਪੇ ਦੇ, ਉਹ ਆਪ ਹੀ ਜਾਣਦਾ ਹੈ ਤੇ ਆਪ ਹੀ ਸਾਨੂੰ ਦਿੰਦਾ ਹੈ। ਸੋ ਅੱਜ ਦੇ ਅਸੀਂ ਕਲਾਸ ਦੀ ਸਮਾਪਤੀ ਅਸੀਂ ਇੱਥੇ ਕਰਦੇ ਹਾਂ। ਅਟੈਂਡੈਂਸ ਲੈਣੀ ਸੀ ਜੀ, ਫਟਾਫਟ ਲਿਖ ਦਿਓ ਜੀ। ਸਤਨਾਮ ਟਰੱਸਟ ਵਾਲੇ ਐਸ ਟੀ, ਮਲਟੀਵਰਸਿਟੀ ਵਾਲੇ ਜੀ ਐਨ ਐਮ, ਟੀਚਰਸ ਪੀ, ਪਹਿਲਾਂ ਸਾਰੇ ਲਿਖ ਦਿਓ ਜੀ। ਹਾਲੇ ਵੀ ਬੜਿਆਂ ਨੇ ਆਪਣੇ ਫੋਨ ਦਾ ਨਾਮ ਬਦਲੇ ਨਹੀਂ, ਮੈਂ ਵਾਰ ਵਾਰ ਬੇਨਤੀ ਕਰ ਰਿਹਾ ਇਹ ਜ਼ਰੂਰ ਸਾਰੇ ਸਿੱਖ ਲਵੋ ਤਾਂ ਜੋ ਬਾਅਦ ਚੋਂ ਇਹ ਪ੍ਰੋਬਲਮ ਨਾ ਆਵੇ। ਜਿਹੜੇ ਬਾਕੀ ਰਹਿ ਗਏ ਸਾਰੇ ਸੰਗਤ ਵਾਲੇ ਉਹ ਐਸ ਐਨ ਲਿਖ ਦੇਣ, ਸੰਗਤ ਐਸ ਐਨ। ਵਾਹਿਗੁਰੂ ਜੀ ਬਹੁਤ ਅੱਛਾ। ਇੱਕ ਬੱਚੇ ਨੇ ਸਵਾਲ ਵੀ ਪੁੱਛਿਆ, ਇਹ ਅਸੀਂ ਕੱਲ ਸ਼ਾਮ ਦੇ ਦੀਵਾਨ ਦੇ ਵਿੱਚ ਅਸੀਂ ਇਹ ਡਿਸਕਸ ਕਰਾਂਗੇ। ਔਰ ਕੱਲ ਸਵੇਰੇ ਸਾਡੇ ਨਾਲ ਇਸ ਦੀਵਾਨ ਦੇ ਵਿੱਚ ਪ੍ਰਿੰਸੀਪਲ ਜਸਪ੍ਰੀਤ ਕੌਰ ਜੀ ਸ਼ਾਮਿਲ ਹੋਣਗੇ। ਅਤੇ ਜਿਹੜਾ ਕੱਲ ਦਾ ਸ਼ਡਿਊਲ ਹੈ ਉਹ ਵੀ ਸਾਡੇ ਕੋਲ, ਕੱਲ ਇੱਕ ਮੈਜਿਕ ਵੀ ਹੈ, ਏਕਤਾ ਬੇਟੀ ਕਰਾਣਗੇ, ਗੁਰਜੋਤ ਸਿੰਘ ਅਖਾਣ ਕਰਾਣਗੇ, ਤੇ ਇਸ ਤੋਂ ਬਿਨਾਂ ਜਿਹੜੇ ਹੋਰ ਕੋਈ ਸਪੀਕਰ ਨੇ ਉਹ ਵੀ ਜਸਪ੍ਰੀਤ ਜੀ ਤੁਹਾਨੂੰ ਸਾਰਾ ਇਹ ਕੱਲ ਦਾ ਸਵੇਰ ਦਾ ਦੀਵਾਨ ਇਹ ਹੋਵੇਗਾ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਬੇਨਤੀ ਕਰਾਂਗਾ, ਸਵੇਰੇ ਵੀ ਮੈਂ ਕਹੀ ਸੀ ਕਿ ਸਾਰੇ ਜਣੇ ਜਿਹੜਾ ਸਾਡਾ ਇੱਕ ਗਰੁੱਪ ਬਣਿਆ ਵਟਸਐਪ ਗਰੁੱਪ ਔਨਲਾਈਨ ਗੁਰਮਤਿ ਕਲਾਸ ਦਾ, ਉਹਦਾ ਇੱਕ ਗਰੁੱਪ 256 ਮੈਂਬਰ ਪੂਰੇ ਹੋ ਗਏ ਸੀ, ਅਸੀਂ ਉਹਦਾ ਗਰੁੱਪ 2 ਸ਼ੁਰੂ ਕਰ ਦਿੱਤਾ ਹੈ। ਸੋ ਜਿਹੜੇ ਵੀ ਟੀਚਰ ਸਾਹਿਬਾਨ ਉਸ ਗਰੁੱਪ ਵਿੱਚ ਜਾਂ ਕੋਈ ਵੀ ਸੰਗਤ ਜਿਹੜੇ ਵੀ ਇੱਥੇ ਜੁੜੇ ਹੋਏ ਹੋ, ਤੁਹਾਨੂੰ ਕੋਈ ਸੂਚਨਾ ਭੇਜਣੀ ਹੋਵੇ ਅਸੀਂ ਕਿਸੇ ਹੋਰ ਤਰੀਕੇ ਰਾਹੀਂ ਭੇਜਾਂਗੇ, ਉਹ ਲੇਟ ਪਹੁੰਚੇਗੀ ਜਾਂ ਕਿਤੇ ਰਹਿ ਵੀ ਸਕਦੀ ਹੈ। ਖਾਲੀ ਤੇ ਸਾਡਾ ਇੱਕੋ ਹੀ ਕੋਡ ਚੱਲਦਾ ਆ ਰਿਹਾ, ਜਿਹੜਾ ਨੰਬਰ ਤੁਸੀਂ ਭਰਦੇ ਹੋ, ਕਿਸੇ ਵੇਲੇ ਉਹ ਚੇਂਜ ਕਰਨਾ ਪੈ ਸਕਦਾ ਹੈ। ਸੋ ਇਹ ਜ਼ਰੂਰੀ ਹੈ ਕਿ ਅਸੀਂ ਸਾਰੇ ਪਰਿਵਾਰ ਜਿਹੜੇ ਹਾਂ ਉਹ ਉਸ ਗਰੁੱਪ ਦੇ ਵਿੱਚ, ਜਿਹੜੇ ਹਾਲੇ ਤੱਕ ਨਹੀਂ ਹੋ ਔਨਲਾਈਨ ਗਰੁੱਪ ਵਟਸਐਪ ਗਰੁੱਪ ਦੇ ਵਿੱਚ ਕਲਾਸ ਦੇ ਵਿੱਚ, ਮੇਰੀ ਸਾਰਿਆਂ ਨੂੰ ਬੇਨਤੀ ਹੈ ਧਿਆਨ ਨਾਲ ਨੋਟ ਕਰੋ ਆਪਣਾ ਨਾਮ, ਜਗ੍ਹਾ ਤੇ ਫੋਨ ਨੰਬਰ, ਇਹ ਤੁਸੀਂ ਲਿਖ ਕੇ ਭੇਜਣਾ ਹੈ। ਕਿਹੜੇ ਨੰਬਰ ਤੇ? 978-133-98-98। ਜਿਹੜਾ ਤੁਸੀਂ ਇੱਥੇ ਲਿਖ ਕੇ ਭੇਜ ਰਹੇ ਹੋ ਇਹ ਮੁਸ਼ਕਿਲ ਹੋ ਜਾਏਗੀ, ਸ਼ਾਇਦ ਨਹੀਂ ਹੋ ਪਾਏਗਾ, ਚੈਟ ਸਾਰੀ ਉਸ ਤਰ੍ਹਾਂ ਸੇਵ ਨਹੀਂ ਹੁੰਦੀ। ਤੁਸੀਂ ਜਿਹੜੇ ਹੈ 978-133-98-98 ਇਹ ਨੰਬਰ ਜਿਹੜਾ ਹੈ ਭੈਣ ਜੀ ਪਰਮਿੰਦਰ ਕੌਰ ਜੀ ਦਾ ਨੰਬਰ ਹੈ। ਬਹੁਤ ਸਾਰਿਆਂ ਦੇ ਉਹਨਾਂ ਨੂੰ ਆ ਵੀ ਰਹੇ ਨੇ ਫੋਨ, ਪਰ ਜਿਹੜੇ ਤੁਸੀਂ ਰਹਿ ਗਏ ਹੋ ਉਹ ਵੀ ਕਿਰਪਾ ਕਰਕੇ ਸਾਰੇ ਜ਼ਰੂਰ ਆਪਣਾ ਇੱਥੇ ਆਪਣਾ ਭੇਜੋ, ਨਾਮ, ਜਗ੍ਹਾ ਤੇ ਫੋਨ ਨੰਬਰ, ਉਹ ਤੁਹਾਨੂੰ ਗਰੁੱਪ ਵਿੱਚ ਐਡ ਕਰ ਦੇਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ ਗਰੁੱਪ ਦੇ ਵਿੱਚੋਂ ਇਹ ਮਿਲਦੀ ਰਹੇਗੀ। ਸੋ ਇੰਨੇ ਅੱਖਰਾਂ ਨਾਲ ਜਿਮਾ ਦੇ ਜਾਚਕ ਹਾਂ, ਫਤਿਹ ਪ੍ਰਵਾਨ ਕਰਨੀ ਜੀ, ਸਤਿਗੁਰੂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।